ਘਰ ਦਾ ਵੱਡਾ ਪ੍ਰਾਹੁਣਾ ਸਮੇਂ ਦੇ ਨਾਲ ਵੱਡਾ ਫੁੱਫੜ ਬਣ ਜਾਂਦਾ, ਉਦੋਂ ਬਾਅਦ ਛੋਟੇ ਪ੍ਰਾਹੁਣੇ ਆ ਜਾਂਦੇ ਆ, ਇਹ ਤਾਂ ਚੇਂਜ ਆ, ਇਹ ਤਾਂ ਰਹਿਣੀ ਰਹਿਣੀ ਆ ਰਿਸ਼ਤੇ। ਸਾਡੀਆਂ ਜਿਹੜਾ ਸਾਡੀ ਭਾਸ਼ਾ ਆ, ਸਾਡੀ ਭਾਸ਼ਾ ਆ, ਅਸੀਂ ਘਰਾਂ ਦੇ ਵਿੱਚ ਅੰਗਰੇਜ਼ੀ ਬੋਲਾਂਗੇ ਤਾਂ ਜੜਾਂ ਤਾਂ ਉੱਥੇ ਵੀ ਨਹੀਂ ਰਹਿਣੀਆਂ, ਜੜਾਂ ਇੱਥੇ ਵੀ ਨਹੀਂ ਰਹਿਣੀਆਂ ਗੀਆਂ। ਇੱਕ ਪਾਸੇ ਤਾਂ ਅਸੀਂ ਮਤਲਬ ਕਲਾਕਾਰਾਂ ਨੂੰ ਪਸੰਦ ਕਰਦੇ ਹਾਂ, ਕਲਾਕਾਰਾਂ ਦੀਆਂ ਫਿਲਮਾਂ ਵੇਖਦੇ ਹਾਂ, ਪਰ ਆ ਜਿਹੜੀ ਤੁਸੀਂ LGBTQ ਦੀ ਗੱਲ, ਇਹ ਤਾਂ ਪੰਜਾਬ 'ਚ ਵੀ ਵੜ ਗਿਆ ਜਿਹੜੀਆਂ, ਕਿਉਂਕਿ ਕਬੱਡੀ ਦੇ ਵਿੱਚ ਗੈਂਗ ਵਾਰ ਜ਼ਿਆਦਾ ਆ ਗਈ ਆ, ਇਹ ਲੈ ਕੇ ਵੀ ਕਬੱਡੀ ਵਾਲੀ ਆਈ ਆ, ਹੈ ਨਾ, ਸਾਰਿਆਂ ਨੂੰ ਪਤਾ ਹੀ ਆ, ਜੋ ਉਹਨਾਂ ਵੱਲ ਦੇਖ ਕੇ ਵੀ ਆਉਂਦਾ, ਉਹ ਬੁੱਢੇ ਬਜ਼ੁਰਗਾਂ ਦੇ ਜਿਹੜੇ ਪੈਨਸ਼ਨ ਦੀਆਂ ਕਾਪੀਆਂ ਲੈ ਕੇ ਬੈਂਕ ਜਾ ਰਹੇ ਨੇ, ਉਹਨਾਂ ਦੇ ਗੇੜੇ ਮਰਵਾਏ ਜਾ ਰਹੇ ਨੇ, ਹਾਂਜੀ, ਕੋਈ ਤਾਂ ਜਵਾਬਦੇਹੀ ਕਿਸੇ ਦੀ ਤਾਂ ਹੋਊ। ਗੈਂਗਵਾਰਾਂ ਵਾ ਜਿਹੜੀਆਂ ਉਹ ਸਾਰੀਆਂ ਕੰਟਰੀਆਂ ਦੇ ਵਿੱਚ ਹੀ ਹੁੰਦੀਆਂ ਵਾ, ਹੈ ਨਾ। ਤੁਸੀਂ ਖੇਡਣ ਜਾਂਦੇ ਹੋ, ਖੇਡ ਗਰਾਊਂਡ ਦੇ ਵਿੱਚ ਵੀ ਤੁਸੀਂ ਸੇਫ ਨਹੀਂ ਹੈਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਅੰਮ੍ਰਿਤਪਾਲ ਸਿੰਘ ਤੁਹਾਡਾ ਸਵਾਗਤ ਕਰਦਾ ਸਾਡੇ ਚੈਨਲ 10X ਪੰਜਾਬੀ 'ਤੇ। ਅਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਸਾਡੇ ਰਿਵਰਸ ਮਾਈਗ੍ਰੇਸ਼ਨ 'ਤੇ ਪੋਡਕਾਸਟ ਆਉਂਦੇ ਰਹਿੰਦੇ ਆ, ਪਰ ਅੱਜ ਦਾ ਜਿਹੜਾ ਪੋਡਕਾਸਟ ਆ ਇਹ ਪਹਿਲਾਂ ਵਾਲੇ ਨਾਲੋਂ ਵੱਖਰਾ ਹੋਣ ਵਾਲਾ, ਕਿਉਂਕਿ ਇਹਦੇ 'ਚ ਸਾਡੇ ਕੋਲ ਦੋਨੇ ਧਿਰ ਹੀ ਨੇ, ਇੱਕ ਧਿਰ ਆ ਜਿਹੜੀ ਕਿ ਰਿਵਰਸ ਮਾਈਗ੍ਰੇਸ਼ਨ ਦੇ ਹੱਕ 'ਚ ਹੈ, ਅਤੇ ਇੱਕ ਧਿਰ ਕਹਿ ਰਹੀ ਹੈ ਕਿ ਰਿਵਰਸ ਮਾਈਗ੍ਰੇਸ਼ਨ ਸਾਨੂੰ ਨਹੀਂ ਕਰਨੀ ਚਾਹੀਦੀ। ਅਤੇ ਅੱਜ ਇਹਨਾਂ ਦੇ ਵਿਚਾਰ ਜਾਣਦੇ ਹਾਂ। ਬਾਈ ਜੀ ਸਵਾਗਤ ਆ ਤੁਹਾਡੇ ਦੋਨਾਂ ਦਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਹੋਰ ਬਾਈ ਠੀਕ ਠਾਕ ਹੋ? ਵਧੀਆ ਬਾਈ, ਤੁਸੀਂ ਸੁਣਾਓ? ਠੀਕ ਠਾਕ ਹੋ? ਵਧੀਆ ਜੀ, ਚੜ੍ਹਦੀ ਕਲਾ। ਤੁਹਾਨੂੰ ਲੱਗਦਾ ਵੀ ਜਿਹੜੀ ਤੁਸੀਂ ਨਹੀਂ ਕਰਨੀ ਚਾਹੁੰਦੇ ਬਾਈ ਜੀ, ਰਿਵਰਸ ਮਾਈਗ੍ਰੇਸ਼ਨ ਦਾ ਨਾ ਇੱਕ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਇੱਕ ਮੁੱਦਾ ਹੀ ਆ। ਅਸਲ ਦੇ ਵਿੱਚ ਰਿਵਰਸ ਮਾਈਗ੍ਰੇਸ਼ਨ ਇਟ ਸੈਲਫ ਕੋਈ ਚੀਜ਼ ਨਹੀਂ ਹੈਗੀ, ਠੀਕ ਆ, ਅਤੇ ਨਾ ਹੀ ਕਿਸੇ ਨੇ ਕਰਨੀ ਹੈਗੀ ਰਿਵਰਸ ਮਾਈਗ੍ਰੇਸ਼ਨ। ਇਹ ਗੱਲਾਂ ਬਾਤਾਂ ਸੋਸ਼ਲ ਮੀਡੀਆ 'ਤੇ ਇੱਕ ਭਖਿਆ ਮੁੱਦਾ ਹੀ ਰਹਿਣਾ ਆ। ਅੱਛਾ ਜੀ, ਠੀਕ ਆ ਜੀ। ਵਿਊ ਆ ਰਹੇ ਨੇ ਲੋਕਾਂ ਦੇ, ਹਾਂਜੀ, ਸਟੇਟਮੈਂਟਾਂ ਵੀ ਉਹ ਲੋਕ ਦੇ ਰਹੇ ਨੇ ਜਿਨ੍ਹਾਂ ਨੇ ਆਪ ਮਾਈਗ੍ਰੇਸ਼ਨਾਂ ਕਰਵਾਈਆਂ ਨੇ, ਹੁਣ ਰਿਵਰਸ ਮਾਈਗ੍ਰੇਸ਼ਨ ਦੀਆਂ ਗੱਲਾਂ ਕਰ ਰਹੇ ਨੇ। ਨਹੀਂ ਠੀਕ ਹੈ, ਬੜੇ ਬੰਦੇ ਨੇ ਉਹ, ਤੁਹਾਡੀ ਗੱਲ ਵੈਲਿਡ ਹੈ, ਪਰ ਆਪਾਂ ਤੁਹਾਡੀ ਤਾਂ ਤੁਸੀਂ, ਮੈਂ ਆਪਣੀ ਕਰਦਾ ਹਾਂ ਬਾਈ ਜੀ। ਦੇਖੋ, ਇੱਕ ਤਾਂ ਜਿਹੜਾ ਇੰਡੀਆ ਦਾ ਸਿਸਟਮ ਆ, ਹਾਂਜੀ, ਜਾਂ ਐਡਮਿਨਿਸਟ੍ਰੇਸ਼ਨ ਆ, ਜਾਂ ਜਿਹੜਾ ਪਬਲਿਕ ਬਿਹੇਵੀਅਰ ਆ, ਭਾਵੇਂ ਆਪਾਂ ਉਹਦੇ 'ਚੋਂ ਹੀ ਆਏ ਹਾਂ, ਪਰ ਆਉਣ ਤੋਂ ਬਾਅਦ ਹੁਣ ਆਪਣਾ ਆਪਾਂ ਇੰਨਾ ਅਰਸਾ ਬਾਹਰ ਰਹਿ ਗਏ ਹਾਂ ਕਿ ਆਪਾਂ ਹੁਣ ਉਹ ਸਿਸਟਮ ਦੇ ਵਿੱਚ ਦੁਬਾਰਾ ਫਿੱਟ ਨਹੀਂ ਹੋ ਸਕਦੇ। ਅੱਛਾ ਜੀ, ਤਾਂ ਇਸ ਕਰਕੇ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਰਿਵਰਸ ਮਾਈਗ੍ਰੇਸ਼ਨ ਨੂੰ ਸਪੋਰਟ ਨਹੀਂ ਕਰ ਸਕਦਾ ਹੈਗਾ, ਕਿਉਂਕਿ ਉਹਦੀ ਵਜ੍ਹਾ ਸਿਰਫ ਇਹੀ ਆ ਕਿ ਮਤਲਬ ਉਹ ਚੀਜ਼ਾਂ 'ਚ ਆਪਾਂ ਫਿੱਟ ਨਹੀਂ ਹੁੰਦੇ। ਪਲੇਟਫਾਰਮ ਆ, ਇੱਥੇ ਲੋਕਾਂ ਨੂੰ ਜਾਗਰੂਕਤਾ ਹੁੰਦੀ ਆ, ਬਾਹਰ ਆਉਣ ਵਾਲੇ ਵੀ ਇਹਦੇ ਤੋਂ ਲੋਕਾਂ ਨੇ ਸਿੱਖਿਆ, ਹੈ ਨਾ, ਜਾਂ ਕੋਈ ਵੀ ਕੰਮ ਆ, ਜੇ ਜਿਹੜੇ ਬੰਦੇ ਨੇ ਨਹੀਂ ਮੁੜ ਕੇ ਜਾਣਾ ਹੁੰਦਾ ਉਹਨੂੰ ਉਦਾਂ ਦੇ ਬੰਦੇ ਦੇਖਦੇ ਹੁੰਦੇ ਆ ਵੀ ਕੋਈ ਕਿਸੇ ਨੇ ਨਹੀਂ ਜਾਣਾ, ਪਰ ਅਸੀਂ ਇਹਦੇ ਥੋੜ੍ਹਾ ਥੋਰੋਲੀ ਸਟੱਡੀ ਕਰ ਰਹੇ ਹਾਂ, ਉੱਥੇ ਜਾ ਕੇ ਮਿਲਿਆ ਬਈ ਇਹ ਚੀਜ਼ ਨੇ ਇੱਕ ਵਾਰੀ ਲੋਕਾਂ ਨੂੰ ਦਿਮਾਗ 'ਚ ਸੋਚਣ ਦਾ ਮੌਕਾ ਦਿੱਤਾ ਵੀ ਆਪਾਂ ਪੋਸੀਬਲੀ ਜਾ ਸਕਦੇ ਹਾਂ, ਕਿਉਂਕਿ ਜਦੋਂ ਤੁਸੀਂ ਲਾਈਫ ਨੂੰ ਕੰਪੇਅਰ ਕਰਦੇ ਹੋ, ਕਈ ਬੰਦਿਆਂ ਨੂੰ ਹੁੰਦਾ ਹੱਥ ਪੈ ਗਈ, ਜਿਵੇਂ ਕਹਿੰਦਾ ਤੁਸੀਂ ਆ ਗਏ ਵੀ 20 ਸਾਲ ਹੋ ਗਏ ਰਹਿੰਦੇ ਨੂੰ ਨਾ ਇੱਥੇ, ਬਈ ਉੱਥੋਂ ਆ ਕੇ ਇੱਥੇ ਵਾਲੇ ਸਿਸਟਮ 'ਚ ਫਿੱਟ ਹੋ ਗਏ, ਪਰ ਕਈ ਬੰਦੇ ਅੜਕ ਚੱਲ ਰਹੇ ਆ, ਫਿੱਟ ਨਹੀਂ ਹੋ ਰਹੇ। ਸਹੀ ਆ, ਉਹਨਾਂ ਕੋਲ ਟਾਈਮ ਹੁੰਦਾ ਸੋਚਣ ਦਾ ਵੀ ਜੇ ਅਸੀਂ ਮੁੜ ਕੇ ਜਾਣਾ। ਨੋ ਡਾਊਟ ਲੋਕਾਂ ਨੇ ਇਹ ਚੀਜ਼ਾਂ ਤੋਂ ਪੈਸੇ ਬਣਾ ਰਹੇ ਆ, ਹੈ ਨਾ, ਉਹ ਕਿੱਤਾ ਬਣ ਗਿਆ ਕਿਸੇ ਲਈ, ਪਰ ਉਹਦੇ ਉੱਤੇ ਤੁਸੀਂ ਦੇਖੋਗੇ ਬੰਦੇ ਮੁੜ ਕੇ ਆਏ ਵੀ ਹੋਏ ਆ। ਬਹੁਤ ਸਾਰੇ ਬੰਦੇ ਇੱਦਾਂ ਦੇ ਵੀ ਆ ਵੀਰੇ ਜਿਹੜੇ ਆ ਕੇ ਸੋਸ਼ਲ ਮੀਡੀਆ 'ਤੇ ਆਉਂਦੇ ਨਹੀਂ, ਹੈ ਨਾ, ਪਰ ਉਹ ਗਰਾਊਂਡ ਦੇ ਉੱਤੇ ਤੁਹਾਨੂੰ ਆਪਾਂ ਨੂੰ ਪਿੰਡਾਂ 'ਚ ਪਤਾ ਹੁੰਦਾ ਵੀ ਆਹ ਵੀ ਬੰਦਾ ਆ ਗਿਆ, ਆਹ ਵੀ ਆ ਗਿਆ, ਇਹ ਇੱਦਾਂ ਦੀਆਂ ਗੱਲਾਂ ਬਾਤਾਂ ਵਾ। ਠੀਕ ਆ ਜੀ, ਹਾਂਜੀ। ਅਤੇ ਹੁਣ ਮੈਂ ਤੁਹਾਡੀ ਗੱਲ ਐਡਮਿਨਿਸਟ੍ਰੇਸ਼ਨ ਵਾਲੀ 'ਤੇ ਆ ਜਾਣਾ, ਹੈ ਨਾ, ਉਹ ਬਾਈ ਜੀ ਇੱਦਾਂ ਆ ਵੀ ਮੁੜ ਕੇ ਜਾਣਾ ਜਾਂ ਨਾ ਜਾਣਾ ਹੈ ਤਾਂ ਬੰਦੇ ਦਾ ਨਿੱਜੀ ਫੈਸਲਾ ਹੀ ਆ। ਜ਼ਰੂਰ ਆ, ਠੀਕ ਆ ਜੀ, ਠੀਕ ਆ ਜੀ। ਹੁਣ ਜੇ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰਦੇ ਹੈਗੇ ਆ, ਲੋਕਾਂ ਦੇ ਨਿੱਜੀ ਫੈਸਲੇ ਉਹ ਜਾ ਰਹੇ ਆ ਤਾਂ ਜਾ ਰਹੇ ਆ, ਅਤੇ ਮੇਰਾ ਨਿੱਜੀ ਫੈਸਲਾ ਮੈਂ ਨਹੀਂ ਜਾਂਦਾ, ਕਿਉਂਕਿ ਇੱਕ ਨਿੱਕੀ ਐਗਜ਼ਾਮਪਲ ਦਿੰਦਾ ਤੁਹਾਨੂੰ। ਹਾਂਜੀ, ਹੁਣ ਪ੍ਰਾਈਵੇਟਾਈਜੇਸ਼ਨ ਹੋ ਗਈ ਆ ਬੈਂਕਾਂ ਦੇ ਵਿੱਚ, ਹਾਂਜੀ, ਹੁਣ ਚਾਹੇ ICICI ਬੈਂਕ ਜਾਂ HDFC ਬੈਂਕਾਂ ਆ ਗਈਆਂ, ਸਿਸਟਮ ਬਹੁਤ ਚੇਂਜ ਹੋ ਗਿਆ। ਹਾਂਜੀ, ਪਰ ਜਦੋਂ ਅਸੀਂ ਆਏ ਸੀਗੇ, ਹਾਂਜੀ, ਅਤੇ ਸ਼ਾਇਦ ਅਜੇ ਵੀ ਉੱਦਾਂ ਹੀ ਚੱਲਦਾ ਉਹ ਸਿਸਟਮ, ਪੰਜਾਬ ਨੈਸ਼ਨਲ ਬੈਂਕ, ਹਾਂਜੀ, SBI ਚੱਲ ਜਾਓ, ਜਾਂ ਕਿਹੜੀਆਂ ਵੀ ਆ ਜਿਹੜੀਆਂ ਪਬਲਿਕ ਸੈਕਟਰ ਦੀਆਂ ਬੈਂਕਾਂ ਸੀਗੀਆਂ, ਬਾਈ ਜੀ ਤੁਸੀਂ ਉਹਨਾਂ ਦੇ ਕਿਸੇ ਮੁਲਾਜ਼ਮ ਨੂੰ ਛੇੜ ਲੈਣ ਦਾ ਮਤਲਬ ਸਿੱਧਾ ਸਿੱਧਾ ਇਹ ਆ ਵੀ ਤੁਸੀਂ ਸੁੱਤੇ ਸ਼ੇਰ ਦੀ ਪੂਛ ਨਹੀਂ ਹੱਥ ਲਾ ਲਿਆ। ਅੱਛਾ ਜੀ, ਹਾਂਜੀ, ਅਤੇ ਪਹਿਲੀ ਤਾਂ ਗੱਲ 9 ਵਜੇ ਬੈਂਕ ਦਾ ਟਾਈਮ ਆ, ਹਾਂਜੀ, 10-11 ਵਜੇ ਬਾਬੂ ਜੀ ਆਉਂਦੇ ਨੇ, ਹਾਂਜੀ, 2-3 ਵਾਰੀ ਉਹਨਾਂ ਨੇ ਚਾਹ ਪੀਣੀ ਆ ਪਹਿਲਾਂ ਕੰਮ ਸਟਾਰਟ ਹੋਣ ਤੋਂ ਪਹਿਲਾਂ। ਅੱਛਾ ਜੀ, ਉਸ ਤੋਂ ਬਾਅਦ ਤੁਸੀਂ ਜਾ ਕੇ ਕਾਊਂਟਰ 'ਤੇ ਖੜ੍ਹ ਗਏ ਹੋ, ਹਾਂਜੀ,
चाहे पैसे देने चाहे लेने हाँ। फिर तो वह पहले 5-7 का वह की कहने वेरीफिकेशन सिग्नेचर हाँ। पहला ये होंगे फिर वो को होंगे फिर वो को होंगे मान लो ये प्रोसैस बहुत लेंथी है भाई जी थोड़ी पेशेंस वो चीज़ा नहीं आदि नहीं थोड़ा मैं चलो जी थोड़ी इसे गलत ही आ जाता बैंकों हम जो 20 साल बाहर कट जाने उत्थे वाले बंद का चल खजल होंगे गाला कड़ता तुरे फिरते हो तो उन्होंने गल नहीं करते जी मैं गल बंद नहीं करूँ जो इतों मुड़ के जा रहे जी हूँ मैंने लगता जो आप 20 साल बाहर कट लें आप स्मार्ट इनफ हो जाने इंटरनेट बैंकिंग वगैरह अज के टाइम पूरी बार अंगूठे चलती है सही है ना मैं आपका पॉइंट वैलिड रखने लिए गल नहीं कर रहा पर मैं बैंक च 3 गेड़े मारे इंडिया जो मैं गया पहली बार अकाउंट खुला के सारा कुछ सैटअप ला ICICI च है ना ते वेरी गुड सर्विस आप नहीं कहता मैं हाँ। पूरी वधिया फ्रेंडली वधिया सर्विस जिनी होती है प्राइवेट बैंक च सरकारी च खजलखुआरी हैगी होंदियां रहिंदियां है ना चल गल पर मैं जी गल थोड़े पॉइंट नाल गल यही कर रहा वा भी जे थोनों है ना पता इनफॉर्मेशन नॉलेज हैगी एवं इन्ना खजल होने की लड़ नहीं हैगी पैसे विदड्रॉ वगैरह लिए ईवन तुम अपनियां FDs वगैरह भी बिच ऐप के थ्रू की जगह ऑनलाइन कर सकते हो पर गल जी हैगी मैं थोड़े तो पुछना चाहना वा जी चीज़ थोड़ा मुड़ के जाने रोकती है बैंक जाना एक दिन होंगे कम बंद महीने से 2 दिन हो जूगा हाँ। हर रोज बैंक थोड़ी जाना वा भाई जी बैंक तो तुम रोज जाने हो किस तरह बैंक तो रोज जाने हो दिन च 10 बार जाने हो जिंदगी तो थोड़ी फाइनैंस के उत्ते ही खड़ी है ना नहीं नहीं वो चीज़ा तो है वा आप घूम घुमा के जिमें मर्जी इन्हों चलो तुम डिफेंड कर लियो मैं डिफेंड नहीं कर रहा मैं गल कर बैंक जाना एक बार मैंने थोड़े होर वैलिड पॉइंट चाहिए जो थोड़ा रोक वैलिड पॉइंट पर आप एक वैलिड पॉइंट से खड़े हैं जी पॉइंट होर बहुत आने ने जी तुम दसो ये चीज का होर बहुत आने जी हाँ जी दसो भाई जी जेडे जो एडमिनिस्ट्रेशन है ना जो सिस्टम है जिन्ना मर्जी मैं आप किसी पोलिटिकल पार्टी सपोर्ट ना किया ना कर दें ना करा चाहिए कॉमन सिटीजन असि आम आदमी बंदे हाँ आम आदमी पार्टी नहीं है आम आदमी बंदे हाँ असि आम आदमी जी बैंकों की गल की भाजी तुम पढ़े लिखे बंदे हो ठीक है तुम बाहरों भी गए हाँ इंटलैक्चुअली बहुत इंटैलीजेंट हो गए हो हूँ तुम चीज़ों हैंडल कर लें थानू कोई अगो कोई अफसर कुछ कहना या तुम उस चीज़ को डिफेंड कर लें भाजी जो आम सिटीजन उत्थे रह रहा है तुम उन्हों वाल देख के भी आता वो बुढ़े बजुर्गों के जेडे पेंशन दियां कापियां लैके बैंक जा रहे हैं उन्होंने गेड़े मरवाए जा रहे हैं हाँ जी कोई तो जवाबदेही किसी की तो हो मैं एक चीज़ थोड़ी गल पेंशन वाली कापियां तो ला ला हाँ चल ये चीज़ इदा वा कई बार बंद जोड़े भी पेंशन आँदी है 1 तरीक न पेंशन आँदी है तो 1 तरीक नॉर्मल बंदा उसे जाके काम नहीं करा सकता पेंशन वाले इन्ने जने आ जाते लोगों से थोड़ा सबर भी घट आ भी पता 1 तरीक न पेंशन आनी है 1 तरीक न पेंशन वाले खड़े होने ये चीज़ थोड़ा तुम हम उठ योर शूज हुंदे आ कहना हुंदा ना भाई आपदे पैरां च पा लो सही है सही है भी उहनां दे शू पा के देखो जिहड़ा बंदा काउंटर दे दूजे पासे बैठा वा ना वर्कलोड देखो ते वर्कलोड देखो भी एक बंदे नूं ते दूजी चीज आ जिहड़ी अपने कल्चर दे विच जिहड़ी चीज आपां नूं बैड इंपैक्ट दे रही आ भी अपने च पेशेंस नहीं हैगी ना आपां लाइन अप करदे आ जाके क्यू किसी बंदे ने बनाउणी नहीं मैं तुहानूं इक एग्जाम्पल दे देना मेरा मित्र आ इक उह ना पोस्ट ऑफिस च कम करदा है ना मैं उहदे नाल इक वारी फोन ते गल करदा सी ते फोन करदा करदा कहिंदा इक मिंट होल्ड कर जो होल्ड से फोन पे अपन आवाज तो सुनती है वो किसी ना इन्ना रूडली गल कर लग गया है बी डील करता करता तो जो मैं जो फोन बैक टू नॉर्मल आया मैं भीरे भी की चक्कर पै गया भी तुम बड़ा भज के पैन हो है इंडिया भी थोड़ी चढ़ाई है ना सही बी तुम इदा कदों करते हो कहना यार मैं उन्हें मैनू जिम्मे समझाया कहना यार की करा कहना लोग 10 जने लैन च खड़े आ 11 महीने उपर द आ के कर देना पेज आ मेरा काम करी कहना मैं ये नहीं है एक बार होंगे हर रोज़ सेम चीज़ रिपीट चलती है ये प्रॉब्लम की आ कि लोगों को एक बिहेवियर ऑफिस वर्क वाला समझना पैना वा भी चाहे वह छोटे लैवल का ऑफिस आ चाहे पुलिस स्टेशन आ कुछ भी आ भी जो एक जना गल करता एक वो मगर खड़ जो जिम्मे भी लाइन का जिदा का बिहेवियर आ ये चीज़ों लिए आप अवेयर होना पैना वा क्योंकि जेडे हम आप कह दिए पुरानी जनरेशन आप थोड़ी आ हूँ गाँवी जनरेशन भी आप मैं भी डैडी के नाल जाना वा कई बार डैडी मैं भी टोकदा वा जी डैडी आह गल भी डैडी आए नहीं आए होंगे वो चीज़ा समझाया जे जवाक पढ़ रहे हैं तो उन्होंने आपके माँ प्यो नूं भी कहते होंगे भी तुम जे आप नहीं पढ़े लिखे तो जवाकों को पढ़ा लो तुम आप पढ़ जाओगे है ना भी आप जवाकों ने भी कुछ चीज़ा अपने माँ प्यो नूं सिखाउणियां वा भी आप किवें जाके ऑफिस दे विच डील करनी है जिहड़ा परिवार च एजुकेशन आ गई है परिवार च एजुकेशन आ गई है वह जी एजुकेशन का जिहड़ा बूटा लग्या छोटा वह जी स्मैल आ सारे परिवार च आ रही है मतलब फ्रेगरेंस तो आ ही रही है वह चीज़ वह तो सही चीज़ है सिस्टम भाई जी आप सिस्टम आप इस हिसाब न आर्गूमेंट या डिफेंड या नॉन डिफेंड तो नहीं आप गल कर रहे आप गल कर रहे हैं
ਬਈ ਆਪਾਂ ਕਹਿੰਦੇ ਆ ਵੀ ਲੋਕਾਂ 'ਚ ਪੇਸ਼ੈਂਸ ਹੈ ਨਹੀਂ, ਭਾਜੀ ਅਸੀਂ ਹੀ ਲੋਕ ਹਾਂ, ਇੱਥੇ ਵੀ ਅਸੀਂ ਪਬਲਿਕ ਹਾਂ, ਇੰਡੀਆ ਦੇ ਵਿੱਚ ਵੀ ਅਸੀਂ ਪਬਲਿਕ ਹਾਂ, ਹੈ ਨਾ, ਅਸੀਂ ਪਬਲਿਕ ਹਾਂ, ਜਿਹੜਾ ਸਾਡਾ ਐਡਮਿਨਿਸਟ੍ਰੇਸ਼ਨ ਆ, ਜਿਹੜਾ ਸਾਡਾ ਸਿਸਟਮ ਆ, ਜਿਹੜੀਆਂ ਸਰਕਾਰਾਂ ਨੇ, ਜਾਂ ਜਿਹੜਾ ਪੰਚਾਇਤੀ ਲੈਵਲ ਤੋਂ ਲੈ ਕੇ ਭਾਵੇਂ ਆਪਾਂ ਲੋਕ ਸਭਾ ਤੱਕ ਦੇ ਲੋਕਾਂ ਦੀ ਗੱਲ ਕਰੀਏ, ਹੈ ਨਾ, ਸਾਡੇ ਚੁਣੇ ਹੋਏ ਲੋਕ, ਸਾਡੇ ਚੁਣੇ ਹੋਏ ਲੋਕ ਜਾਂ ਸਾਡੀ ਚੋਣ 'ਚ ਫਰਕ, ਹਾਂਜੀ, ਜੇ ਪੋਲੀਟੀਕਲੀ ਵੀ ਸੋਚਦੇ ਹਾਂ ਵੀ ਜਾਂ ਫਿਰ ਸਾਨੂੰ ਕੋਈ ਚੂਜ਼ ਕਰ ਸਾਡੀ ਬਾਜੀ, ਪ੍ਰੋਬਲਮ ਤਾਂ ਸਾਡੇ ਬਿਹੇਵੀਅਰ ਦੇ ਨਾ, ਸੋਸ਼ਲ ਬਿਹੇਵੀਅਰ ਜਿਹੜਾ ਆ, ਸੋਸ਼ਲ ਬਿਹੇਵੀਅਰ, ਇੱਥੇ ਜਦੋਂ ਆਪਾਂ ਆਸਟ੍ਰੇਲੀਆ ਆਏ ਸੀ, ਹਾਂਜੀ, ਤੁਹਾਨੂੰ ਕਿਸੇ ਨੇ ਆ ਕੇ ਦੱਸਿਆ ਵੀ ਤੁਸੀਂ ਲਾਈਨ 'ਚ ਲੱਗੋ, ਨਹੀਂ ਹੁਣ ਆਪਾਂ ਜਾ ਕੇ ਜਦੋਂ ਜਾ ਕੇ ਲੱਗ ਜਾਂਦੇ ਹੋ, ਕਿਉਂ ਇਹਦਾ ਸਿੰਪਲ ਉਹਨਾਂ ਦਾ ਜਾ ਕੇ ਲੱਗ ਜਾਂਦੇ ਹੋ, ਹਾਂਜੀ ਭਾਜੀ, ਉੱਥੇ ਵੀ ਤਿੰਨ ਬੰਦਿਆਂ ਦੇ ਸਿਸਟਮ ਤਾਂ ਬਣਾਓ, ਹਾਂਜੀ ਸਿਸਟਮ ਬਣਾਓ ਨਾ ਭਾਜੀ, ਬਣਾਉਣਾ ਲਾਈਨ, ਆਪਾਂ ਲਾਈਨ ਲੱਗੀਏ ਤਾਂ ਸਾਰੇ ਲੱਗੀਏ, ਪਤਾ ਗੱਲ ਕੀ ਹੈ ਵੀਰੇ, ਹੁਣ ਇਹ ਚੀਜ਼ ਨੂੰ ਆਪਾਂ ਜੇ ਡਿਫੈਂਡ ਕਰਕੇ ਆਪਾਂ ਮੁੜ ਕੇ ਨਾ ਜਾਈਏ ਵੀ ਜਿੰਨਾ ਚਿਰ ਲੈਣਾ ਨਹੀਂ ਬਣਨ ਲੱਗਦੀਆਂ ਉੱਥੇ ਵੀ ਮੈਂ ਉਹਨਾਂ ਚਿਰ ਇੰਡੀਆ ਨਹੀਂ ਮੁੜ ਕੇ ਜਾਣਾ, ਇਹ ਵੀ ਕੋਈ ਸਿਆਣੀ ਗੱਲ, ਪਰ ਜਦੋਂ ਤੁਸੀਂ ਚਲੇ ਜਾਓਗੇ ਤੁਸੀਂ ਜਾ ਕੇ ਖੜ ਜਾਓਗੇ ਲਾਈਨ 'ਚ, ਇੱਕ ਦੋ ਬੰਦਿਆਂ ਨੂੰ ਸਮਝਾ ਦੋਗੇ, ਚੱਲ ਜਿਹਦੇ ਨਾਲ ਕੰਮ ਨਹੀਂ ਹੈਗਾ, ਕਈ ਬੰਦੇ ਨਹੀਂ ਵੀ ਸਮਝਦੇ, ਵੀ ਇਹ ਚੀਜ਼ਾਂ ਵਰਕ ਬਿਹੇਵੀਅਰ ਹੌਲੀ ਹੌਲੀ ਆਊਗਾ, ਇਹ ਚੀਜ਼ ਜਿਹੜੇ ਹਿਸਾਬ ਨਾਲ ਤਰੱਕੀ ਹੋਈ ਆ, ਐਡਵਾਂਸਮੈਂਟ ਹੋਈ ਆ, ਸਾਰੇ ਬੰਦੇ ਉਹ ਸਿਸਟਮ ਦੇ ਵਿੱਚ ਨਹੀਂ ਫਿੱਟ ਨਹੀਂ ਹੁੰਦੇ, ਬਈ ਆਪਾਂ ਚਲੋ ਪ੍ਰੋਜ਼ ਐਂਡ ਕੌਨਸ ਹਰੇਕ ਚੀਜ਼ ਦੇ ਹੁੰਦੇ ਆ, ਹੈ ਨਾ, ਅਤੇ ਆਫਿਸ ਵਰਕ ਦੇ ਵਿੱਚ ਇੱਕ ਤਾਂ ਚਲ ਬੈਂਕਿੰਗ ਤਾਂ ਚਲ ਉਹਨਾਂ 'ਚ ਨਹੀਂ ਹੁੰਦਾ, ਪ੍ਰਾਈਵੇਟ ਵੀ ਹੈਗੀ ਆ, ਉਹਨਾਂ ਦੀ ਸਰਵਿਸ ਮੈਟਰ ਕਰਦੀ ਰਹਿੰਦੀ ਆ, ਈਵਨ ਹੁਣ ਐੱਸ ਬੀ ਆਈ ਦੇ ਉੱਤੇ ਵੀ ਉਹਨਾਂ ਉੱਤੇ ਵੀ ਪ੍ਰੈਸ਼ਰ ਆ, ਉਹ ਵੀ ਥੋੜ੍ਹਾ ਜਿਹਾ ਇਹ ਚੀਜ਼ ਨੂੰ ਬਿਹੇਵੀਅਰ ਫਰਕ ਪੈ ਰਿਹਾ ਵਾ, ਹੈ ਨਾ, ਨੋ ਡਾਊਟ ਟਾਈਮ ਪੈ ਕੇ ਹੋ ਜੂਗਾ, ਪਰ ਜਿਹੜਾ ਹੁਣ ਪੁਲਿਸ ਨਾਲ ਰਿਲੇਟਡ ਆ ਜਾਂ ਕੁਛ ਹੋਰ ਆ, ਉਹਨਾਂ ਦੇ ਵਰਕਲੋਡ ਕਰਕੇ ਉਹਨਾਂ ਦਾ ਇੱਦਾਂ ਦਾ ਐਟੀਟਿਊਡ ਜਿਹਾ ਬਣ ਜਾਂਦਾ ਵਾ ਕਿ ਆਮ ਲੋਕਾਂ ਨੂੰ ਕਈ ਵਾਰੀ ਨੌਲੇਜ ਵੀ ਨਹੀਂ ਹੁੰਦੀ ਮੈਂ ਕਿਹੜੇ ਕੰਮ ਚੱਲਿਆ ਵਾ, ਹੈ ਨਾ, ਉਹ ਚੀਜ਼ਾਂ ਥੋੜ੍ਹੀਆਂ ਪਬਲਿਕ ਅਵੇਅਰਨੈਸ ਉਹ ਪਰਸਨਲ ਤੌਰ 'ਤੇ ਚਾਹੀਦੀ ਹੈ ਬੰਦਿਆਂ ਨੂੰ ਲੈ ਕੇ ਆਉਣੀ ਚਾਹੀਦੀ ਹੈ, ਪਰ ਜਿਹੜੀ ਆਪਾਂ ਅੱਜ ਮੁੱਦੇ 'ਤੇ ਗੱਲ ਕਰ ਰਹੇ ਹਾਂ ਵੀ ਉਹ ਆਏ ਆ ਵੀ ਤੁਸੀਂ ਹੁਣ ਕਿਹੜੀ ਚੀਜ਼ ਨੂੰ ਕਹਿੰਦੇ ਹੋ ਵੀ ਜਿਹੜੀ ਚੀਜ਼ ਤੁਹਾਨੂੰ ਲੱਗਦੀ ਆ, ਚਲੋ ਐਡਮਿਨਿਸਟ੍ਰੇਸ਼ਨ ਇੱਕ ਚੀਜ਼ ਹੋ ਗਈ, ਹਾਂ ਭਾਈ, ਇਹ ਤਾਂ 2-4-5 ਚੀਜ਼ਾਂ ਨੇ ਜਿਹੜੀਆਂ ਆਪਾਂ ਡਿਸਕਸ ਕਰਦੇ ਹਾਂ, ਚੀਜ਼ਾਂ ਦਾ ਜਦੋਂ ਆਪਾਂ ਕਹਿੰਦੇ ਹੁੰਦੇ ਨੜਾ ਦੇੜਨ ਲੱਗ ਜਾਈਏ, ਹਾਂਜੀ, ਉਹ ਤਾਂ ਜਿੰਨਾ ਮਰਜ਼ੀ ਖਿੱਚੀ ਚੱਲ ਅਤੇ ਉਹ ਤਾਂ ਉਧੜੂਗਾ ਜੇ ਹੋਰ, ਬਾਈ ਜੀ ਦੇਖੋ ਫਰੀਡਮ ਆਫ ਸਪੀਚ, ਚਾਹੇ ਬਾਈ ਜੀ ਇੱਥੇ ਕੋਈ ਬੰਦਾ ਆਪਣੀ ਗੱਲ ਨੂੰ ਇਸ ਤਰੀਕੇ ਨਾਲ ਵੀ ਲਵੇ ਵੀ ਚਾਹੇ ਆਪਾਂ ਪੋਲੀਟੀਕਲੀ ਵੀ ਵਿਊ ਨਹੀਂ ਦੇ ਰਹੇ ਗੇ, ਆਪਾਂ ਰਿਲੀਜੀਅਸ ਵਿਊ ਵੀ ਨਹੀਂ ਦੇ ਰਹੇ ਗੇ, ਹੈ ਨਾ, ਆਪਾਂ ਖਾਲਿਸਤਾਨ ਦੇ ਹੱਕ 'ਚ ਵੀ ਨਹੀਂ ਗੇ ਅਤੇ ਆਪਾਂ ਉਹਦੇ ਅੰਗੇਜ਼ਡ ਵੀ ਹੈ ਨਹੀਂ ਗੇ, ਠੀਕ ਆ, ਕਿਉਂਕਿ ਦੇਖੋ ਖਾਲਿਸਤਾਨ ਜੇ ਮੰਨ ਲਓ ਅੰਮ੍ਰਿਤਪਾਲ ਖਾਲਿਸਤਾਨ ਮੰਗਦਾ ਅਤੇ ਮੈਂ ਨਹੀਂ ਮੰਗਦਾ, ਇਹਦਾ ਵਿਊ ਆ, ਇਹ ਜੇ ਮੰਗਦਾ ਇਹਨੂੰ ਆਪਣਾ ਅਧਿਕਾਰ ਜਿਹੜਾ ਆ ਆਪਣੀ ਸਪੀਚ ਰੱਖਣ ਦਾ ਹੱਕ ਤਾਂ ਬਣਦਾ ਆ ਨਾ, ਉਹ ਤਾਂ ਸਿਸਟਮ ਨੇ ਅਲਾਓ ਕਰਨਾ ਆ, ਅਤੇ ਤੁਸੀਂ ਦੇਖ ਲਓ ਕਿੰਨੇ ਬੰਦੇ ਨੇ, ਜਿਹੜਾ ਬੰਦਾ ਆਵਾਜ਼ ਚੱਕਦਾ ਆ ਉਹ ਤਰਸੇਮ ਜੱਸੜ ਦੇ ਗਾਣੇ ਵਾਂਗੂ ਵੀ ਜਿਹੜਾ ਆਵਾਜ਼ ਚੱਕਦਾ ਫਿਰ ਗੈਪ ਕਿੱਥੇ ਹੋ ਜਾਂਦੇ ਨੇ, ਉਹ ਚੀਜ਼ ਇਹ ਚੀਜ਼ਾਂ ਜ਼ਰੂਰ ਸ਼ੁਰੂ ਤੋਂ ਚੱਲਦੀਆਂ ਆਈਆਂ, ਜਿਹੜੀ ਇੰਡੀਆ ਦੀ ਪੋਲੀਟਿਕਸ ਵਾਲਾ ਜਿਹੜਾ ਹੈ ਨਾ ਸਿਸਟਮ ਆ ਉਹ ਡਿਕਟੇਟਰਸ਼ਿਪ 'ਚ ਆ ਗਿਆ, ਪਰ ਆਪਾਂ ਹੁਣ ਜੇ ਆਪਾਂ ਐਜ਼ ਏ ਨੋਰਮਲ ਸਿਟੀਜਨ ਚੱਲਦੇ ਹਾਂ ਇਹ ਚੀਜ਼ਾਂ ਨੂੰ ਆਪਾਂ ਨੂੰ ਦੇਖਣਾ ਪੈਣਾ ਵਾ ਵੀ ਸਾਰੇ ਬੰਦੇ ਇਸ ਪੱਖ 'ਤੇ ਨਹੀਂ ਹੁੰਦੇ ਮੁੜ ਕੇ ਜਾਣ ਵਾਲੇ, ਜਿਵੇਂ ਜਿਹੜੀ ਤੁਹਾਡੀ ਪੁਆਇੰਟ ਆਫ ਵਿਊ ਆ, ਜਿਵੇਂ ਕਈ ਬੰਦੇ ਜਿਵੇਂ ਪੋਲੀਟੀਕਲ ਉਹਦੇ ਵਾਲੇ ਨਹੀਂ ਹੁੰਦੇ ਸੋਚ ਵਾਲੇ, ਕਈ ਬੰਦੇ ਲਈ ਇਹ ਚੀਜ਼ਾਂ ਅਫੈਕਟ ਹੀ ਨਹੀਂ ਕਰਦੀਆਂ, ਸਮਝੋ, ਜਦੋਂ ਮੁੜ ਕੇ ਜਾਣ ਲਈ ਕਿਸੇ ਦੇ ਦਿਮਾਗ 'ਚ ਸੈਕਟਰ ਆਉਂਦਾ ਨਹੀਂ, ਜਿਹੜੇ ਬੰਦਿਆਂ ਦੇ ਇਹ ਸੈਕਟਰ ਆਉਂਦਾ ਵਾ ਉਹਨਾਂ ਨੂੰ ਲੱਗਦਾ ਵੀ ਉੱਥੇ ਫਰੀਡਮ ਆਫ ਸਪੀਚ ਨੋ ਡਾਊਟ ਇਹ ਚੀਜ਼ ਪ੍ਰੋਬਲਮ ਹੈਗੀਆਂ ਵਾ, ਪਰ ਇੱਥੇ ਹੁਣ ਜੇ ਤੁਸੀਂ ਦੇਖਿਆ ਹੋਵੇ ਪਿੱਛੇ ਜੇ ਕਲਾਈਮੇਟ ਚੇਂਜ ਵਾਲਾ ਬੁੜੀ ਨਾ ਦੋ ਜਣੇ ਨੇ ਪ੍ਰੋਟੈਸਟ ਕਰਾਈ ਜੀ, ਇਨਵੈਸਟੀਗੇਟ ਬੰਦ ਕਰਕੇ, ਉਹ ਕਿੱਥੇ ਆ, ਉਹ ਜੇਲ੍ਹ 'ਚ ਆ ਹੁਣ, ਹੈ ਨਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵਾਂ, ਹਾਂਜੀ, ਬਈ ਜਿਹੜੀ ਪੋਲੀਟਿਕਸ ਆ ਜਿੰਨੀ ਵੀ ਆ ਜਿੱਥੇ ਵੀ ਆ ਉਹ ਫੇਅਰ ਕਦੇ ਨਹੀਂ ਹੁੰਦੀ, ਉਹ ਮਿਨੋਰਟੀ ਮੈਜੋਰਟੀ ਉਹ ਪਲੇ ਕਰਦੀ ਹੀ ਰਹਿੰਦੀ ਆ, ਹੈ ਨਾ, ਇੱਥੇ ਹੁਣ ਤੁਸੀਂ ਆਸਟ੍ਰੇਲੀਆ ਦੇ ਵਿੱਚ ਤੁਸੀਂ ਬੈਠੇ ਹੋ, ਤੁਹਾਨੂੰ ਪਤਾ ਵਾ ਵੀ ਜਿਹੜੇ ਇੱਥੋਂ ਦੇ ਓਰਿਜਨਲ ਆ ਜੀ, ਉਹ ਵੀ ਆਪਣੇ ਵਾਂਗੂ ਉਹੀ ਟ੍ਰੀਟਮੈਂਟ ਉਹਨਾਂ ਦਾ ਹੋ ਰਿਹਾ ਜਿਹੜੇ ਆਪਾਂ ਫੀਲ ਕਰਦੇ ਹਾਂ ਉੱਥੇ, ਇਹ ਚੀਜ਼ਾਂ ਤੁਸੀਂ ਕਿਤੇ ਵੀ ਚਲੇ ਜਾਓ ਜਦੋਂ ਤੁਸੀਂ ਨੇਟਿਵ ਬਾਰੇ ਦੇਖੋਗੇ, ਕੈਨੇਡਾ ਵਾਲੇ ਰੈਡ ਇੰਡੀਅਨਸ ਆ ਰਹੇ ਆ ਜਾਂ ਹੋਰ, ਉਹ ਉਹਨਾਂ ਨੂੰ ਹੈ ਨਾ ਫੋਰਸ ਕਰਨਾ ਹੀ ਕਰਨਾ ਵਾ, ਪਰ ਜੇ ਤੁਸੀਂ ਇਹੋ ਜਿਹੇ ਇੱਦਾਂ ਦੀਆਂ ਚੀਜ਼ਾਂ ਦੇ ਡਰ ਤੋਂ ਲੈ ਕੇ ਆਪਦੀ ਲੈਂਡ ਨੂੰ ਛੱਡ ਦਿਓ, ਆਪਦੀ ਹੈ ਨਾ ਜਿੱਥੇ ਤੁਸੀਂ ਬਿਲੋਂਗ ਕਰਦੇ ਹੋ ਉਹ ਚੀਜ਼ ਨੂੰ ਆਪਾਂ ਛੱਡ ਕੇ ਭੱਜੀਏ, ਉਹ ਵੀ ਕੋਈ ਵਧੀਆ ਗੱਲ ਨਹੀਂ ਮੈਨੂੰ ਲੱਗਦਾ, ਨਹੀਂ ਨਹੀਂ ਲੈਂਡ ਛੱਡ ਦਿਓ ਅਤੇ ਰਿਵਰਸ ਮਾਈਗ੍ਰੇਸ਼ਨ, ਦੋਨੋਂ ਚੀਜ਼ਾਂ ਡਿਫਰੈਂਟ ਨੇ, ਹਾਂਜੀ ਉਹ ਕਿਵੇਂ ਜੀ, ਉਹ ਦੋਨੋਂ ਚੀਜ਼ਾਂ ਡਿਫਰੈਂਟ ਨੇ, ਆਪਾਂ ਰਿਵਰਸ ਮਾਈਗ੍ਰੇਸ਼ਨ ਉਹਨਾਂ ਬੰਦਿਆਂ ਦੀ ਕਰ ਰਹੇ ਹਾਂ ਜਿਹੜੇ ਬੰਦੇ ਇੱਥੇ ਆਲਰੇਡੀ 10 ਸਾਲ 15 ਸਾਲ 20 ਸਾਲ 35 ਸਾਲ 40 ਸਾਲ ਤੋਂ ਬੈਠੇ ਨੇ, ਹਾਂਜੀ ਉਹਨਾਂ ਦੀ ਗੱਲ ਕਰ ਰਹੇ ਹਾਂ, ਠੀਕ ਆ, ਲੈਂਡ ਛੱਡ ਰਹੇ ਜਿਹੜੇ ਅੱਜ ਹੁਣ ਇੰਨੀਆਂ ਫੈਸਿਲਿਟੀਜ਼ ਹੋਣ ਦੇ ਬਾਵਜੂਦ ਵੀ ਮਾਈਗ੍ਰੇਟ ਹੋ ਰਹੇ ਨੇ, ਹਾਂਜੀ, ਤਾਂ ਇਸ ਕਰਕੇ ਲੈਂਡ ਛੱਡ ਦਿਓ ਅਤੇ ਰਿਵਰਸ ਮਾਈਗ੍ਰੇਸ਼ਨ ਦੋਨੇ ਅਲੱਗ ਅਲੱਗ ਚੀਜ਼ਾਂ ਨੇ, ਨਹੀਂ ਨਹੀਂ ਪਤਾ ਤੁਸੀਂ ਇੱਕ ਤਾਂ ਹੋਰ ਤਰ੍ਹਾਂ ਤੁਸੀਂ ਸੋਚਦੇ ਹੋ, ਜਿਵੇਂ ਇੱਥੇ ਆਉਣਾ ਜਿਵੇਂ ਕਹਿ ਦਈਏ ਕੋਈ ਬੰਦਾ ਇੱਥੇ ਫੈਸਿਲਿਟੀਜ਼ ਨਹੀਂ ਲਈ ਆਇਆ, ਕੰਮ ਲਈ ਆਇਆ, ਸਾਰੇ ਪੈਸੇ ਲਈ ਆਇਆ, ਪਰ ਜਦੋਂ ਤੁਹਾਨੂੰ ਲੱਗਦਾ ਵੀ ਨਾ ਪੈਸਾ ਹੈਗਾ ਵਾ ਅਤੇ ਆਪਣੀ ਸੋਸ਼ਲ ਲਾਈਫ ਆਪਾਂ ਦੇਖਦੇ ਹਾਂ ਬੈਲੈਂਸ ਕਰਕੇ ਵੀ ਆਪਾਂ ਨੂੰ
ਮੈਂ ਆਪਣੇ ਮਾਈਗ੍ਰੇਸ਼ਨ ਐਕਸਪੀਰੀਅੰਸ ਜੋੜ ਕੇ ਦੱਸਦਾ 20 ਸਾਲ ਪੁਰਾਣਾ ਅਸੀਂ ਅਨਪੜ੍ਹ ਸੀਗੇ ਅਨਪੜ੍ਹ ਹੀ ਨਾ ਵੇ ਕੀ ਮਤਲਬ ਜਿੰਨੀ ਅੱਜ ਇੰਟੈਲੀਜੈਂਸੀ ਆ ਗਈ ਸੋਸ਼ਲ ਮੀਡੀਆ ਅਵੇਅਰਨੈਸ ਆ ਗਈ ਉਸ ਮੁਕਾਬਲੇ ਤਾਂ ਅਸੀਂ ਅਨਪੜ੍ਹ ਹੀ ਸੀ ਪੜ੍ਹੇ ਜਿੰਨੇ ਮਰਜ਼ੀ ਹੋਈਏ ਸਾਡਾ ਇੰਗਲਿਸ਼ ਦਾ ਲੈਵਲ ਵੀ ਕੋਈ ਇੰਨਾ ਜ਼ਬਰਦਸਤ ਨਹੀਂ ਸੀਗਾ ਅੱਜ ਤਾਂ ਬੱਚੇ 8-8, 9-9 ਬੈਂਡ ਲੈ ਕੇ ਆ ਰਹੇ ਨੇ ਆਪਾਂ ਸਾਰੇ ਪੱਖ ਲੈ ਰਹੇ ਹਾਂ ਜੀ ਉੱਥੇ ਟੈਕਨੋਲੋਜੀ ਵਧੀਆ ਆ ਜੀ ਉੱਥੇ ਇਮੋਸ਼ਨ ਬੜੇ ਵਧੀਆ ਨੇ ਜੀ ਉੱਥੇ ਸਿਸਟਰ ਉੱਥੇ ਫੈਮਲੀ ਸਟਰਕਚਰ ਰਹਿਣਾ ਸਹਿਣਾ ਸਭ ਵਧੀਆ ਇੱਥੋਂ ਇਹ ਤੁਹਾਡਾ ਪੱਖ ਆ ਪਰ ਬਾਈ ਜੀ ਜਦੋਂ ਅਸੀਂ ਆਏ ਸੀ ਇੱਕ ਸਮੈਸਟਰ ਦੀ ਫੀਸ ਦੇ ਕੇ ਆਰਾਮ ਨਾਲ ਆ ਗਏ ਸੀਗੇ ਮਤਲਬ 2-2.5 ਲੱਖ ਰੁਪਈਆ ਜਿਹੜਾ ਲੱਗਿਆ ਬਾਈ ਜੀ ਅੱਜ 40-35 ਲੱਖ ਰੁਪਈਆ ਦੇ ਕੇ ਵੀ ਬੱਚੇ ਪੈਕੇਜ ਸਿਸਟਮ ਵਿੱਚ ਕੈਨੇਡਾ ਜਾ ਰਹੇ ਨੇ ਔਰ ਉਹਨਾਂ ਦੀ ਬਹੁਤਾਤ ਸਾਡੇ 2-2.5 ਲੱਖ ਵਾਲਿਆਂ ਤੋਂ ਕਈ ਦਰਜੇ ਜ਼ਿਆਦਾ ਆ ਮੈਂ ਤੁਹਾਡੇ ਇਹੀ ਗੱਲ ਉਹਨਾਂ ਨੂੰ ਕੀ ਸਮੱਸਿਆ ਉਹ ਸਮੱਸਿਆ ਇਹ ਆ ਵੀਰੇ ਬ੍ਰੇਨ ਵਾਸ਼ ਜਿਹੜਾ ਹੋਇਆ ਹੁੰਦਾ ਨਾ ਜਿਵੇਂ ਪਹਿਲਾਂ ਕਲਚਰ ਚੱਲਦਾ ਵਾ ਬਾਹਰ ਆਉਣ ਵਾਲਾ ਸੀ ਪਹਿਲੇ ਪੋਡਕਾਸਟਾਂ 'ਚ ਵੀ ਗੱਲ ਕਰੀ ਆ ਜਿਹੜੇ ਬੰਦੇ ਨੇ ਹੁਣ ਇੱਥੋਂ ਦੇਖਿਆ ਨਹੀਂ ਹੁਣ ਤੁਸੀਂ ਦੋਵੇਂ ਸਿੱਕੇ ਦੇ ਦੋਨੇ ਪਾਸੇ ਦੇਖ ਲਿਆ ਉੱਧਰਲਾ ਵੀ ਇੱਧਰਲਾ ਵੀ ਠੀਕ ਹੈ ਆਪਾਂ ਉਹਨਾਂ ਨੂੰ ਰਿਵਰਸ ਮਾਈਗ੍ਰੇਸ਼ਨ ਕਹਿੰਦੇ ਹਾਂ ਜਿਹੜੇ ਇੱਥੋਂ ਨਹੀਂ ਖੁਸ਼ ਹੈਗੇ ਜਿਨ੍ਹਾਂ ਨੇ ਪੈਸਾ ਕਮਾ ਲਿਆ ਆਪਾਂ ਫੇਲ ਬੰਦਿਆਂ ਦੀ ਨਹੀਂ ਗੱਲ ਕਰਦੇ ਜਾਂ ਜਿਨ੍ਹਾਂ ਨੇ ਕੁਛ ਨਹੀਂ ਕਰਿਆ ਜਿਨ੍ਹਾਂ ਨੇ ਪੈਸਾ ਕਮਾ ਲਿਆ ਪਰ ਉਹ ਆਪਦੇ ਮਾਂ ਪਿਓ ਨਾਲ ਜਾਂ ਆਪਦਾ ਜਿਨ੍ਹਾਂ ਨੂੰ ਜਿਹੜੀ ਆਪਣੇ ਪਿੱਛੇ ਘਰ ਨਾਲ ਕਲਚਰ ਨਾਲ ਜਿਹੜਾ ਹੈ ਨਾ ਹੈਗਾ ਤਿਓ ਪਿਆਰ ਉਹ ਮੁੜ ਕੇ ਜਾਣਾ ਉਹਨਾਂ ਦੀ ਗੱਲ ਕਰਦਾ ਜਿਹੜੇ ਆ ਰਹੇ ਉਹਨਾਂ ਨੂੰ ਤੁਸੀਂ ਰੋਕ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਹਜੇ ਇੱਧਰ ਦੇਖਿਆ ਨਹੀਂ ਅਤੇ ਮੈਂ ਕਹਿੰਦਾ ਉਹਨਾਂ ਨੂੰ ਰੋਕਣਾ ਵੀ ਨਹੀਂ ਚਾਹੀਦਾ ਜੇ ਹੁਣ ਮੈਂ ਨਾ ਆਉਂਦਾ ਤਾਂ ਮੇਰਾ ਪੂਰਾ ਜ਼ੋਰ ਹੋਣਾ ਸੀ ਵੀ ਮੇਰਾ ਜਵਾਕ ਬਾਹਰ ਜਾਵੇ ਕਿਉਂਕਿ ਮੈਨੂੰ ਪਤਾ ਹੀ ਨਹੀਂ ਬਾਹਰ ਕੀ ਆ ਜਦੋਂ ਕਿਉਂਕਿ ਆਪਾਂ ਜਦੋਂ ਬਾਹਰ ਜਾ ਕੇ ਆਪਾਂ ਐਟੀਟਿਊਡ ਇੱਦਾਂ ਦਾ ਦਿਖਾਉਂਦੇ ਹਾਂ ਆਪਾਂ ਕੱਪੜੇ ਲੀੜੇ ਕਰੀਏ ਹਰ ਇੱਕ ਬੰਦਾ ਇਹ ਚੀਜ਼ ਤੋਂ ਹੈ ਨਾ ਹੁੰਦਾ ਪ੍ਰਭਾਵਿਤ ਵੀ ਬਾਹਰ ਪਤਾ ਨਹੀਂ ਈਜ਼ੀ ਲਾਈਫ ਆ ਪਰ ਜਿਹੜਾ ਸੱਚ ਆ ਇੱਥੋਂ ਦਾ ਜਿਹੜੇ ਮੇਰੇ 5 ਦਿਨ ਕੱਪੜੇ 6 ਦਿਨ ਲਿਬੜੇ ਰਹਿੰਦੇ ਆ ਉਹ ਕਿਸੇ ਨੂੰ ਨਹੀਂ ਪਤਾ ਵੀ ਮੈਂ ਕਿੱਦਾਂ ਰਹਿ ਰਿਹਾ ਸਮਝਦਾ ਇਹ ਚੀਜ਼ ਨੇ ਉਹ ਨੋ ਡਾਊਟ ਕਿ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਇਮੀਗ੍ਰੇਸ਼ਨ ਏਜੰਟ ਦੀ ਵੀ ਹੁਣ ਪੈਕੇਜ ਲੈ ਰਹੇ ਆ ਇਹ ਚੀਜ਼ ਦੀ ਅਵੇਅਰਨੈਸ ਘੱਟ ਆ ਲੋਕਾਂ ਨੂੰ ਪਹਿਲਾਂ ਘੱਟ ਪੈਸੇ ਲੱਗਦੇ ਸੀ ਹੁਣ ਲੋਕ ਵੀਜ਼ਾ ਸ਼ੋਰਟੀ ਲਈ ਕਹਿ ਲਓ ਜਾਂ ਕਿਸੇ ਦਾ ਨਾਂ ਚੱਲ ਗਿਆ ਉਹ ਉਹਨੇ ਇੱਕ ਪੈਸੇ ਸੈੱਟ ਅਮਾਊਂਟ ਰੱਖਤੀ ਵੀ ਮੈਂ ਇੰਨੇ ਪੈਸੇ ਲੈਣੇ ਆ ਚਾਹੇ ਲੱਗਦੇ ਘੱਟ ਆ ਇਹ ਚੀਜ਼ ਬਾਰੇ ਹਾਂ ਆਪਾਂ ਵੀ ਆਪਦੇ ਚੈਨਲ ਤੋਂ ਕਹਿੰਦੇ ਹਾਂ ਵੀ ਜੇ ਕਿਸੇ ਨੇ ਆਉਣਾ ਵਾ ਆਪਦੀ ਪਰਸਨਲ ਸਟੱਡੀ ਕਰੋ ਜੇ ਤੁਸੀਂ 6-7 ਬੈਂਡ ਲੈਣ ਦੀ ਤੱਕ ਦੀ ਨੌਲੇਜ ਜਾਂ ਹਿੰਮਤ ਰੱਖਦੇ ਹੋ ਥੋੜ੍ਹਾ ਜਿਹਾ ਇੱਥੇ ਆਉਣਾ ਕਿਵੇਂ ਆ ਉਹ ਇੰਨਾ ਹਾਰਡ ਵੀ ਨਹੀਂ ਹੈਗਾ ਵੀ ਤੁਸੀਂ ਇੰਨੇ ਓਵਰ ਪੈਸੇ ਨਾ ਪੇ ਕਰੋ ਜਿੰਨੇ ਤੁਸੀਂ ਕਰ ਰਹੇ ਹੋ ਹੈ ਨਾ ਇਹ ਚੀਜ਼ ਤੁਹਾਡਾ ਵੈਲਿਡ ਪੁਆਇੰਟ ਸੀਗਾ ਇਹ ਸਹੀ ਗੱਲ ਹੈ ਜਿਹੜੇ ਬੰਦੇ ਆ ਰਹੇ ਆ ਉਹਨਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ ਪਰ ਅਸੀਂ ਗੱਲ ਕਰ ਰਹੇ ਹਾਂ ਜਿਹਨੇ ਆ ਕੇ ਖੁਸ਼ ਆ ਅਤੇ ਮੁੜ ਕੇ ਜਾਣਾ ਚਾਹੁੰਦੇ ਆ ਉਹਨਾਂ ਬਾਰੇ ਆਓ ਤੁਸੀਂ ਬਾਈ ਆਪਾਂ ਰਿਵਰਸ ਹਾਂ ਆਪਾਂ ਫੋਕਸਡ ਉੱਥੇ ਹੀ ਰਹੀਏ ਹਾਂ ਆਪਾਂ ਰਿਵਰਸ ਮਾਈਗ੍ਰੇਸ਼ਨ ਦੇ 'ਤੇ ਹੀ ਫੋਕਸ ਰਹੀਏ ਕਿਉਂਕਿ ਜਿਹੜੀ ਮਾਈਗ੍ਰੇਸ਼ਨ ਹੋ ਰਹੀ ਆ ਜਿਹੜਾ ਏਅਰ ਕੈਨੇਡਾ ਦੇ ਜਹਾਜ਼ ਭਰਪੜ ਜਾ ਰਹੇ ਨੇ ਅਤੇ ਜਾਂ ਜਿਹੜਾ ਕਹਿ ਲਓ ਏਅਰ ਇੰਡੀਆ ਦਾ ਜਹਾਜ਼ ਮੈਲਬਰਨ ਸਿਡਨੀ ਨੂੰ ਆ ਰਹੇ ਨੇ ਅਜੇ ਵੀ ਆ ਰਹੇ ਨੇ ਕਹਿੰਦੇ ਵੀਜ਼ੇ ਨਹੀਂ ਲੱਗਦੇ ਗੇ ਏਅਰਪੋਰਟ 'ਤੇ ਖੜ੍ਹ ਕੇ ਦੇਖ ਲਓ ਸ਼ਾਮ ਨੂੰ ਹੈ ਨਾ ਮਤਲਬ ਕਾਰਨ ਤਾਂ ਇਹ ਆ ਵੀ ਆਪਾਂ ਆਪਣੇ ਘਰਾਂ ਤੋਂ ਆਪਣੀ ਜ਼ਮੀਨ ਤੋਂ ਇੰਨੇ ਦੂਰ ਹੋ ਕੇ ਬੈਠੇ ਹੈ ਨਾ ਕਿਉਂਕਿ ਜੜ੍ਹਾਂ ਤਾਂ ਆਪਣੀਆਂ ਉੱਥੇ ਰਹਿਣੀਆਂ ਹੀ ਆ ਮਾਂ ਬਾਪ ਆ ਭੈਣ ਭਰਾ ਜਿੱਥੇ ਜਿੰਨੇ ਕੁ ਸਾਡੇ ਨਾਲ ਇਮੋਸ਼ਨਸ ਹੈਗੇ ਨੇ ਜੁੜੇ ਹੋਏ ਆ ਨਾ ਉਹ ਸਾਡੇ ਉੱਥੇ ਹੀ ਰਹਿਣੇ ਨੇ ਠੀਕ ਆ ਉਹ ਅਸੀਂ ਫੋਨ ਚਲੋ ਹੁਣ ਫੋਨ ਆ ਗਿਆ ਤੁਸੀਂ ਚਿੱਠੀਆਂ ਪਾਉਣੀਆਂ ਭੁੱਲ ਗਏ ਉਹਨਾਂ ਟੈਲੀਫੋਨ ਲੱਗਿਆ ਹੈ ਨਾ ਵੀਡੀਓ ਕਾਲ ਆ ਗਈ ਹੈ ਨਾ ਜੀ ਅਤੇ ਸੋਸ਼ਲ ਸਿਕਿਉਰਿਟੀ ਜਿਹੜੀ ਹੈ ਨਾ ਭਾਅ ਜੀ ਹੁਣ ਸਿੱਧੂ ਮੂਸੇਵਾਲਾ ਹੁਣ ਫਿਰ ਉਹੀ ਦੁਬਾਰਾ ਗੱਲ ਆ ਜਾਂਦੀ ਹੈ ਜਦੋਂ ਵੀ ਆਪਾਂ ਕੋਈ ਸਟੇਟਮੈਂਟ ਦਿੰਦੇ ਹੈਗੇ ਹਾਂ ਉਸ ਸਟੇਟਮੈਂਟ ਨੂੰ ਆਪਾਂ ਬੰਦੇ ਦਾ ਨਾਂ ਲੈਂਦੇ ਹਾਂ ਬੰਦੇ ਦੀ ਗੱਲ ਕਰਦੇ ਹਾਂ ਮੈਂ ਉਹਦਾ ਫੈਨ ਸੀਗਾ ਜਾਂ ਨਹੀਂ ਸੀਗਾ ਜਾਂ ਇੱਕ ਉਹ ਤਾਂ ਇੱਕ ਨਾਮਵਰ ਚਿਹਰਾ ਆਪਾਂ ਉਹਦੀ ਗੱਲ ਕਰਦੇ ਹਾਂ ਪਰ ਬਹੁਤ ਸਾਰੇ ਐਸੇ ਬੰਦੇ ਜਿਹੜੇ ਕੋਈ ਕੱਪੜੇ ਵਾਲੇ ਕੋਈ ਬਜਾਜੀ ਦੁਕਾਨ 'ਤੇ ਬੈਠਾ ਆ ਨਕੋਦਰ ਕੇ ਫਗਵਾੜੇ ਦੀ ਖਬਰ ਤੁਸੀਂ ਸੁਣ ਕੇ ਹਟੇ ਹੋਵੋਗੇ ਠੀਕ ਆ ਪਿਛਲੇ ਹਫ਼ਤੇ ਦੀ ਗੱਲ ਆ ਇੱਕ ਗੈਂਗਸਟਰ ਨੇ ਇੱਕ ਮੁੰਡਾ ਪੁਲਿਸ ਵਾਲਾ ਮਰਿਆ ਆ ਪਿੱਛੇ ਜੇ ਠੀਕ ਆ ਪੂਰੀ ਜਾਣਕਾਰੀ ਨਹੀਂ ਹੈਗੀ ਪਰ ਭਾਅ ਜੀ ਇਹ ਤਾਂ ਆਪਾਂ ਆਮ ਲੋਕ ਹਾਂ ਜਿਨ੍ਹਾਂ ਦੀ ਚਰਚਾ ਨਹੀਂ ਹੁੰਦੀ ਠੀਕ ਆ ਸਿੱਧੂ ਮੂਸੇਵਾਲਾ ਨੂੰ ਤਾਂ ਕੋਲ ਤਾਂ ਪੋਲੀਟੀਕਲ ਪ੍ਰੈਸ਼ਰ ਵੀ ਹੈਗਾ ਠੀਕ ਆ ਜੀ ਉਹ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ ਸੀਗਾ ਉਹਦੇ ਪਿੱਛੇ ਪੋਲੀਟੀਕਲ ਬੈਕਅਪ ਵੀ ਸੀਗੀ ਠੀਕ ਆ ਉਹਦਾ ਉਸ ਕਰਕੇ ਉਹ ਹਾਈਲਾਈਟ ਵੀ ਹੋਇਆ ਠੀਕ ਆ ਪਰ ਆਪਾਂ ਉਹ ਕਿਉਂ ਪੋਲੀਟੀਕਲ ਸੀ ਜਾਂ ਕਿਉਂ ਪੋਲੀਟੀਕਲ ਨਹੀਂ ਸੀ ਜਾਂ ਕਿਉਂ ਉਹਦੇ ਕੋਲ ਸਾਰੀਆਂ ਇਹ ਚੀਜ਼ ਵੀ ਅਟਕਾ ਰਹੀ ਹੈ ਕਿਤੇ ਨਾ ਕਿਤੇ ਵੀ ਜਿਹੜਾ ਐਂ ਹੋ ਰਿਹਾ ਵਾ ਜਿਵੇਂ ਉਹਦਾ ਮਰਡਰ ਹੋ ਗਿਆ ਸਿੱਧੂ ਮੂਸੇਵਾਲੇ ਦਾ ਜਾਂ ਕੋਈ ਹੋਰ ਪਰ ਤੁਸੀਂ ਕਦੇ ਇੱਥੇ ਦਾ ਨਿਊਜ਼ ਚੱਕ ਪੇਪਰ ਚੱਕ ਕੇ ਦੇਖਿਆ ਵਾ ਕਿਉਂਕਿ ਰੀਜ਼ਨ ਬੀਂਗ ਇਹ ਆ ਕਿ ਆਪਣੇ ਗੁਆਂਢ 'ਚ ਤੁਹਾਡਾ ਕ੍ਰੈਗੀ ਬਨ ਪਰਸੋਂ ਜੋ ਉੱਥੇ ਇੱਕ ਬੰਦਾ ਸੋਰੀ ਗ੍ਰੀਨ ਵੇਲ ਮਾਰਿਆ ਵਾ ਉਹ ਮਾਫੀਆ ਨਾਲ ਲਿੰਕ ਸੀਗਾ ਉਹਦਾ ਵੀ ਕੁਛ ਇੱਦਾਂ ਦਾ ਕਿਉਂਕਿ ਆਪਾਂ ਇੱਥੇ 100% ਵਿੱਚ ਨਹੀਂ ਹੈਗੇ ਈਵਨ ਕੈਨੇਡਾ 'ਚ ਇਹ ਚੀਜ਼ ਜ਼ਿਆਦਾ ਵਾ ਗੈਂਗਵਾਰਾਂ ਵਾ ਜਿਹੜੀਆਂ ਉਹ ਸਾਰੀਆਂ ਕੰਟਰੀਆਂ ਦੇ ਵਿੱਚ ਹੀ ਹੁੰਦੀਆਂ ਵਾ ਹੈ ਨਾ ਪਰ ਗੱਲ ਪਤਾ ਕੀ ਹੋ ਜਾਂਦੀ ਆ ਜਦੋਂ ਆਪਾਂ ਕਿਸੇ ਚੀਜ਼ ਨੂੰ ਡਿਫੈਂਡ ਕਰਨ ਲੱਗ ਜਾਈਏ ਹੁਣ ਜੇ ਮੈਂ ਕਹੀ ਜਾਵਾਂ ਨੋ ਡਾਊਟ ਪ੍ਰੋਬਲਮ ਹੈਗੀਆਂ ਵਾ ਪਰ ਤੁਸੀਂ ਕਿੰਨੇ ਕੁ ਹਾਈਲਾਈਟ ਹੋ ਤੁਹਾਡੇ ਕਿੱਦਾਂ ਦਾ ਬਿਹੇਵੀਅਰ ਆ ਤੁਹਾਡਾ ਸੋਸਾਇਟੀ 'ਚ ਕਿੱਦਾਂ ਵਿਚਰਨਾ ਇਹ ਚੀਜ਼ ਤੁਹਾਡੇ 'ਤੇ ਮੈਟਰ ਕਰਨੀ ਹੀ ਰਹਿਣੀ ਆ ਚਾਹੇ ਤੁਸੀਂ ਇੱਥੇ ਰਹਿੰਦੇ ਹੋ ਜਿਵੇਂ ਹੁਣ ਇੱਥੇ ਵਾਲਾ ਤੁਹਾਨੂੰ ਮੈਟਰ ਨਹੀਂ ਕਰਦਾ ਸਹੀ ਹੈ ਉੱਥੇ ਸਿੱਧੂ ਮੂਸੇਵਾਲਾ ਮਰਿਆ ਠੀਕ ਹੈ ਇੱਕ ਬਹੁਤ ਵੱਡੀ ਫਿਗਰ ਸੀ
ਪਰ ਉਹ ਹੁਣ ਹਰੇਕ ਬੰਦੇ ਨੂੰ ਨਹੀਂ ਨਾ ਉਹ ਚੀਜ਼ ਪ੍ਰੋਬਲਮ ਨਹੀਂ ਬਾਈ ਜੀ ਇਹ ਗੱਲ ਨਹੀਂ ਫਿਰ ਫਿਰ ਆਪਾਂ ਤੁਸੀਂ ਤਾਂ ਕਹਿੰਦੇ ਹੋ ਬਈ ਐਸਕਾਬਾਰ ਪਾਵਲੋ ਦੀਆਂ ਗੱਲਾਂ ਕਰਦੇ ਹਾਂ ਹਨਾ ਮੈਕਸੀਕਨ ਗੈਂਗਲੈਂਡਾਂ ਦੀ ਗੱਲ ਕਰਦੇ ਹਾਂ ਹਨਾ ਅਮੈਰੀਕਨ ਗੈਂਗਸਟਰ ਦੀ ਗੱਲ ਕਰਦੇ ਹਾਂ ਫਿਰ ਇਹ ਜਿਹੜਾ ਪੰਜਾਬ ਦੇ ਵਿੱਚ ਗੈਂਗਸਟਰ ਜਿਹੜਾ ਕਲਚਰ ਆਇਆ ਜਿਹੜੇ ਗੈਂਗਸਟਰ ਪੈਦਾ ਹੋਏ ਆ ਤੁਸੀਂ ਫਿਰ ਸਿੱਧਾ ਸਿੱਧਾ ਇਹੀ ਕਹਿ ਰਹੇ ਹੋ ਵੀ ਸਿੱਧਾ ਇਹ ਮੀਡੀਆ ਦਾ ਹੀ ਰੋਲ ਆ ਸਾਰੀਆਂ ਫਿਲਮਾਂ ਸਾਰੇ ਗਾਣੇ ਇਹ ਵੀ ਮੀਡੀਆ ਲਈ ਵੀ ਆਪਾਂ ਕਹਿ ਸਕਦੇ ਹਾਂ ਪਰ ਉਦੋਂ ਪਹਿਲਾਂ ਇਹ ਲੈ ਕੇ ਆਇਆ ਪੋਲੀਟਿਕਸ ਲੈ ਕੇ ਆਈ ਆਪਾਂ ਨੂੰ ਜੇ ਹੁਣ ਆਪਾਂ ਬੰਦਾ ਅੱਜ ਪਲੱਸ ਟੂ 'ਚ ਨਿਕਲ ਕੇ ਕਾਲਜ ਆਪਣੇ ਬਾਹਰ ਆਉਣ ਨੂੰ ਤਿਆਰ ਆ ਉਹਨੂੰ ਇੰਨਾ ਹੋ ਜਾਂਦਾ ਆਉਣ ਸਾਰ ਉਹਨੂੰ ਇੱਕ ਦਿਨ ਜੇ ਇੱਕ ਦਿਨ ਸ਼ਿਫਟ ਨਹੀਂ ਮਿਲਦੀ ਤਾਂ ਉਹ ਕਿੰਨਾ ਬੇਚੈਨ ਹੋ ਜਾਂਦਾ ਉਹਨੂੰ ਹੁਣ ਬਾਹਰ ਆ ਕੇ ਜੇ ਇਹ ਚੀਜ਼ ਫੀਲ ਹੁੰਦੀ ਹੈ ਤਾਂ ਉੱਥੇ ਇਹ ਚੀਜ਼ ਆਪਦੇ ਦਿਮਾਗ 'ਚ ਸਮਝ ਨਹੀਂ ਪੈਣੀ ਵੀ ਮੈਂ ਤੁਰ ਕਿੱਧਰ ਨੂੰ ਰਿਹਾ ਵਾਂ ਕਿਹੋ ਜਿਹੇ ਬੰਦੇ ਦਾ ਇਨਫਲੂਐਂਸ ਹੋ ਰਿਹਾ ਵਾਂ ਇਹ ਆਪਦੇ ਟੱਬਰ ਨੂੰ ਵੀ ਪੈਣਾ ਵਾ ਦੇਖਣਾ ਵੀ ਅਸੀਂ ਆਪਦੇ ਜਵਾਕਾਂ ਨੂੰ ਸ਼ੁਰੂ ਤੋਂ ਜ਼ਰੂਰੀ ਨਹੀਂ ਹੈਗਾ ਵੀ ਜਿੰਨਾ ਚਿਰ ਕਾਲਜ ਨਹੀਂ ਜਾਂਦਾ ਉਹਦੇ ਨਾਲ ਆਪਾਂ ਕੋਈ ਗੱਲ ਨਹੀਂ ਕਰਨੀ ਉਹਨੂੰ ਮਾੜੇ ਚੰਗੇ ਬੰਦਿਆਂ ਬਾਰੇ ਜਾਂ ਕਰੀਏ ਵੀ ਹੁਣ ਸਾਡੇ ਮਾਂ ਪਿਓ ਨੂੰ ਇਹ ਚੀਜ਼ ਬਾਰੇ ਧਿਆਨ ਰੱਖਣਾ ਪੈਣਾ ਆਪਦੇ ਜਵਾਕਾਂ ਨੂੰ ਆਪਣਾ ਪੋਲੀਟੀਕਲ ਦੇ ਵਿੱਚ ਇੱਕ ਗੱਲ ਹੋਰ ਵੀ ਆ ਕਈ ਬੰਦੇ ਪੋਲੀਟੀਕਲ ਰਿਲੇਸ਼ਨਸ਼ਿਪ ਜ਼ਿਆਦਾ ਬਣਾ ਲੈਂਦੇ ਆ ਬਈ ਪਤਾ ਨਹੀਂ ਸਾਨੂੰ ਕੀ ਲੋੜ ਪੈਣੀ ਆ ਹੈਨਾ ਵੀ ਕਈ ਵਾਰੀ ਬੱਸ ਕੇ ਇੱਕ ਫਿਲ ਗੱਡੀ ਦੇ ਕਾਲੇ ਸ਼ੀਸ਼ੇ ਕਰਾਏ ਆ ਉਹਦੇ ਕਰਕੇ ਹੀ ਪੋਲੀਟੀਕਲ ਪ੍ਰੈਸ਼ਰ ਮੇਨਟੇਨ ਕਰਦੇ ਆ ਵੀ ਸਾਨੂੰ ਲੋੜ ਪੈ ਜੂਗੀ ਜਦਕਿ ਉਹਦੇ ਬਿਨਾਂ ਸਰਦਾ ਜੇ ਗੱਡੀ ਦੇ ਸ਼ੀਸ਼ੇ ਕਾਲੇ ਨਹੀਂ ਹੈਗੇ ਤੈਨੂੰ ਉਹਨੂੰ ਫੋਨ ਕਰਨ ਦੀ ਲੋੜ ਨਹੀਂ ਪੈਣੀ ਵੀ ਤੁਸੀਂ ਕਿਸੇ ਦਾ ਆਸਾਨ ਹੀ ਇੱਦਾਂ ਇਹੋ ਜਿਹੇ ਕੰਮਾਂ ਨੂੰ ਲੈ ਲੈਣੇ ਆ ਜਿਹਨਾਂ ਨਾਲ ਤੁਸੀਂ ਜ਼ਿੰਦਗੀ 'ਚ ਸਕਸੈਸ ਨਹੀਂ ਹੋਣਾ ਵੀ ਉਹ ਚੀਜ਼ ਨੂੰ ਉਭਾਰਨ ਲਈ ਲੱਗੇ ਅੱਗੇ ਅੱਗੇ ਤੁਰੇ ਜਾਂਦੇ ਆ ਬਾਈ ਜੀ ਹੁਣ ਸੋਸ਼ਲ ਸਿਕਿਉਰਿਟੀ 'ਚ ਆਪਾਂ ਗੱਲ ਕਰਦੇ ਹਾਂ ਇਹ ਮੁੱਦਾ ਆਪਣਾ ਚੱਲ ਰਿਹਾ ਹੈ ਨਾ ਤੁਸੀਂ ਖੇਡਣ ਜਾਂਦੇ ਹੋ ਖੇਡ ਗਰਾਊਂਡ ਦੇ ਵਿੱਚ ਵੀ ਤੁਸੀਂ ਸੇਫ ਨਹੀਂ ਹੈਗੇ ਮੈਂ ਗੱਲ ਕਰਨ ਲੱਗਿਆ ਨੰਗਲੰਬੀਆ ਦੀ ਹਾਂ ਠੀਕ ਹੈ ਇੱਕ ਕਬੱਡੀ ਖਿਡਾਰੀ ਹੈ ਜੇ ਆਪਾਂ ਕਹਿੰਦੇ ਬੱਚਿਆਂ ਨੂੰ ਕਹਿੰਦੇ ਖੇਡਾਂ ਨਾਲ ਜੁੜੋ ਹੈ ਨਾ ਹਾਂਜੀ ਨਸ਼ੇ ਛੱਡੋ ਨਸ਼ੇ ਤਿਆਗੋ ਹੈ ਨਾ ਨਸ਼ੇ ਤਿਆਗੋ ਖੇਡਾਂ ਨਾਲ ਜੁੜੋ ਬੱਚੇ ਜਾਣਗੇ ਕਿੱਥੇ ਬੱਚੇ ਜਾਣਗੇ ਕਿੱਥੇ ਬੱਚੇ ਕਿਤੇ ਵੀ ਤਾਂ ਮਹਿਫੂਜ਼ ਨਹੀਂ ਹੈਗੇ ਉਹ ਹਾਂਜੀ ਨਹੀਂ ਜਿਹੜੀ ਤੁਹਾਡੀ ਗੱਲ ਚਲੋ ਮੈਂ ਆਪਾਂ ਜਿੰਨੀ ਬਾਹਲੀ ਨਾ ਜਾਈਏ ਤੁਹਾਡੇ ਪੁਆਇੰਟ ਟੂ ਪੁਆਇੰਟ ਹੀ ਲੈ ਲਈਏ ਥੋੜ੍ਹਾ ਸੌਖਾ ਰਹੂਗਾ ਕਿਉਂਕਿ ਗੱਲ ਵਾਲੇ 'ਚ ਨਾ ਜਾਵੇ ਨੰਗਲੰਬੀਆਂ ਵਾਲੀ ਜਿਹੜੀ ਗੱਲ ਆ ਵੀਰੇ ਹੈ ਨਾ ਹਜੇ ਸੱਚ ਤਾਂ ਚਲੋ ਕੋਈ ਬੰਦਾ ਇਹ ਬਾਰੇ ਗੱਲ ਨਹੀਂ ਕਰਦਾ ਪਰ ਉਹ ਇੱਕ ਉਹਨਾਂ ਦਾ ਆਪਸੀ ਜਿਹੜਾ ਕਿਸੇ ਬੰਦੇ ਨਾਲ ਮਤਭੇਦ ਸੀਗਾ ਜਿਹੜਾ ਜਿਹੜੀਆਂ ਕਿਉਂਕਿ ਕਬੱਡੀ ਦੇ ਵਿੱਚ ਗੈਂਗਵਾਰ ਜ਼ਿਆਦਾ ਆ ਗਈ ਆ ਇਹ ਲੈ ਕੇ ਵੀ ਕਬੱਡੀ ਵਾਲੀ ਆਈ ਆ ਹੈ ਨਾ ਸਾਰਿਆਂ ਨੂੰ ਪਤਾ ਹੀ ਆ ਕਿ ਇਹ 'ਚ ਪੈਸਾ ਇੰਨਾ ਬਣਦਾ ਵਾ ਉਹ ਚੀਜ਼ਾਂ ਕਰਕੇ ਇਹ ਚੀਜ਼ ਦਾ ਉਹਨੂੰ ਵਿਚਾਰੇ ਨੂੰ ਇੱਕ ਬੰਦੇ ਨੂੰ ਪਰਸਨਲੀ ਤੌਰ 'ਤੇ ਫੈਮਿਲੀ ਨੂੰ ਉਹਦਾ ਨੁਕਸਾਨ ਭੁਗਤਣਾ ਪਿਆ ਨਹੀਂ ਸਹੀ ਪਰਿਵਾਰ ਕਿਸੇ ਦੀ ਯੰਗ ਫੈਮਿਲੀ ਅਫੈਕਟਡ ਹੋਈ ਆ ਹਨਾ ਉਹਦਾ ਦੇਖ ਕੇ ਜਦੋਂ ਉਹ ਖਬਰ ਆਉਂਦੀ ਆ ਤਾਂ ਉਹ ਖਬਰ ਮੇਰੇ ਵਰਗੇ ਬੰਦੇ ਤੱਕ ਵੀ ਪਹੁੰਚਦੀ ਆ ਜਿਹੜਾ ਆਮ ਪਰ ਮੈਂ ਤੁਹਾਨੂੰ ਮੈਂ ਇੱਕ ਗੱਲ ਕਰਦਾ ਵੀਰੇ ਚਲੋ ਹਨਾ ਮਾੜੀਆਂ ਚੰਗੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਆਪਾਂ ਜ਼ਿਆਦਾ ਜਦੋਂ ਨਹੀਂ ਮੁੜ ਕੇ ਜਾਣਾ ਹੁੰਦਾ ਕਿਉਂਕਿ ਨਿਊਜ਼ ਜਿਹੜੀ ਆ ਉਹ ਨੈਗੇਟਿਵ ਚੀਜ਼ ਤੋਂ ਹੀ ਨਿਕਲਦੀ ਆ ਪੋਜ਼ੀਟਿਵ ਚੀਜ਼ ਤੋਂ ਕਦੇ ਨਿਊਜ਼ ਨਹੀਂ ਬਣਦੀ ਅਤੇ ਜਿਹੜੀ ਨੈਗੇਟਿਵ ਚੀਜ਼ ਵਾਲੀ ਨਿਊਜ਼ ਆ ਉਹਨੇ ਇੰਪੈਕਟ ਵੀ ਜ਼ਿਆਦਾ ਕਰਨਾ ਹੁੰਦਾ ਆਪਾਂ ਇੱਥੇ ਬੈਠੇ ਹਾਂ ਤੁਸੀਂ ਇੱਕ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹੋ ਅਤੇ ਇੱਕ ਤਹਿਸੀਲ ਨੂੰ ਬਿਲੋਂਗ ਕਰਦੇ ਹੋ ਪਰ ਤੁਹਾਡੇ ਕੋਲ ਖਬਰਾਂ ਸਾਰੇ ਜ਼ਿਲ੍ਹਿਆਂ ਆਉਂਦੀਆਂ ਸਾਰੀਆਂ ਤਹਿਸੀਲਾਂ ਜਿਹੜੀ ਚੀਜ਼ ਤੁਹਾਨੂੰ ਹੋਰ ਵੀ ਜ਼ਿਆਦਾ ਉਨਾ ਮਾੜਾ ਜਾਂ ਕਹਿ ਦਈਏ ਵੀ ਉਨਾ ਡਰ ਹੈ ਨਹੀਂ ਜਿੰਨਾ ਸੋਸ਼ਲ ਮੀਡੀਆ ਦੇ ਉੱਤੇ ਆ ਅਤੇ ਜਿੰਨਾ ਬੰਦਿਆਂ ਦੇ ਦਿਮਾਗ 'ਚ ਪਾਇਆ ਪਿਆ ਜੇ ਆਪਾਂ ਬਾਈ ਬੱਚਿਆਂ ਵਾਲੀ ਗੱਲ 'ਤੇ ਆ ਜਿਵੇਂ ਬਾਈ ਨੇ ਕਿਹਾ ਵੀ ਬੱਚੇ ਉੱਥੇ ਮਹਿਫੂਜ਼ ਨਹੀਂ ਹੈਗੇ ਤਾਂ ਇੱਥੋਂ ਵਾਲੇ ਬੱਚਿਆਂ ਦਾ ਫਿਰ ਦੱਸੋ ਫਿਰ ਇੱਥੇ ਵਾਲੇ ਬੱਚੇ ਤੁਹਾਨੂੰ ਇਹ ਉੱਥੇ ਤਾਂ ਚੱਲ ਆਏ ਗੋਲੀ ਦਾ ਡਰ ਹੋਊਗਾ ਬੰਦੇ ਨੂੰ ਹੈ ਨਾ ਇੱਥੇ ਇਹੋ ਜਿਹੀਆਂ ਚੀਜ਼ਾਂ ਵਾ ਹੁਣ ਕੈਨੇਡਾ ਦੇ ਵਿੱਚ ਤਾਂ ਤੁਹਾਨੂੰ ਪਤਾ ਵੀ ਹਾਈ ਸਕੂਲ ਵਾਲਿਆਂ ਨੇ ਉਹਨਾਂ ਨੇ ਡਰੱਗ ਲੈਣ ਬਾਰੇ ਵੀ ਦੱਸਣ ਲੱਗਿਆ ਵੀ ਸੇਫ ਇੰਜੈਕਟ ਕਿਵੇਂ ਕਰਨਾ ਵੀ ਤੁਸੀਂ ਓਵਰਡੋਜ਼ ਨਾ ਕਰ ਜਿਓ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਵੀ ਡੋਜ਼ ਕਿਹੋ ਜਿਹੀ ਲੈਣੀ ਆ ਉਦੋਂ ਉੱਪਰ ਆ ਜਾਂਦਾ ਹੁਣ ਆਹ ਜਿਹੜੀ ਐਲਜੀਬੀਟੀ ਵਾਲਾ ਕੰਮ ਚੱਲ ਪਿਆ ਨਾ ਉਹ ਤੁਹਾਡੀ ਨਸਲ ਹੀ ਖਤਮ ਕਰਨ ਨੂੰ ਫਿਰਦੇ ਆ ਇਹ ਜਿਹੜੀਆਂ ਸਲੋ ਪੋਇਜ਼ਨ ਆ ਨਾ ਇਹ ਹਰ ਇੱਕ ਬੰਦਾ ਨੂੰ ਲੱਗਦਾ ਵੀ ਮੈਨੂੰ ਵੀ ਮੇਰੇ ਜਵਾਕਾਂ ਨੂੰ ਨਹੀਂ ਇਹ ਹੋਣੀ ਹੋਊਗੀ ਗੋਰਿਆਂ ਦੇ ਨੂੰ ਹੋ ਜੂਗੀ ਪਰ ਜਦੋਂ ਤੁਹਾਡਾ ਜਵਾਕ ਗੋਰਿਆਂ ਦੇ ਜਵਾਕ ਨਾਲ ਪੜ੍ਹਨ ਜਾ ਰਿਹਾ ਵਾ ਅਤੇ ਉਹਦਾ ਫਰੈਂਡ ਉਹ ਬਣ ਰਿਹਾ ਵਾ ਕਿਤੇ ਨਾ ਕਿਤੇ ਉਹ ਵੀ ਉਹ ਤੋਂ ਇਨਫਲੂਐਂਸ ਹੋ ਸਕਦਾ ਵਾ ਠੀਕ ਹੈ ਹੋਰ ਬਹੁਤ ਸਾਰੀਆਂ ਚੀਜ਼ਾਂ ਵਾ ਹੁਣ ਐਲਜੀਬੀਟੀ ਦੀ ਗੱਲ ਲਾ ਲਓ ਸਾਡੇ ਜਿਹੜਾ ਜਿਹੜਾ ਮੀਡੀਆ ਆ ਚਾਹੇ ਸਿਨੇਮਾ ਆ ਫਿਲਮਾਂ ਆ ਚਾਹੇ ਗਾਣੇ ਆ ਸਾਡੇ ਰੋਲ ਮਾਡਲ ਨੇ ਲੋਕ ਕਿਤੇ ਨਾ ਕਿਤੇ ਤਾਂ ਰੋਲ ਮਾਡਲ ਨੇ ਜਿਹੜਾ ਉਹ ਕੰਟੈਂਟ ਲੈ ਕੇ ਆਉਂਦੇ ਹੈਗੇ ਆ ਜੇ ਹੁਣ ਆਮਿਰ ਖਾਨ ਦੀ ਗੱਲ ਕਰਦੇ ਸੀ ਆਪਾਂ ਹਨਾ ਅਤੇ ਹੁਣ ਜਿਹੜੀਆਂ ਉਹ ਮੂਵੀਜ਼ ਲੈ ਕੇ ਆਉਂਦਾ ਆ ਹਰ ਵਾਰ ਜੇ 3 ਇਡੀਅਟ ਲੈ ਕੇ ਆਇਆ ਚਾਹੇ ਪੀ ਕੇ ਮੂਵੀ ਲੈ ਕੇ ਆਇਆ ਹਨਾ ਕਿਤੇ ਨਾ ਕਿਤੇ ਕਿਸੇ ਇਸ਼ੂ ਨੂੰ ਐਡਰੈਸ ਕਰਨ ਲਈ ਲੈ ਕੇ ਆਇਆ ਵੀ ਤਾਂ ਕਿ ਸਮਾਜ 'ਤੇ ਉਹਦਾ ਪ੍ਰਭਾਵ ਰਹੇ ਇੱਕ ਪਾਸੇ ਤਾਂ ਅਸੀਂ ਮਤਲਬ ਕਲਾਕਾਰਾਂ ਨੂੰ ਪਸੰਦ ਕਰਦੇ ਹਾਂ ਕਲਾਕਾਰਾਂ ਦੀਆਂ ਫਿਲਮਾਂ ਵੇਖਦੇ ਹਾਂ ਪਰ ਆ ਜਿਹੜੀ ਤੁਸੀਂ ਐਲਜੀਬੀਟੀਕਿਊ ਦੀ ਗੱਲ ਕੀਤੀ ਇਹ ਤਾਂ ਪੰਜਾਬ 'ਚ ਵੀ ਵੜ ਗਿਆ ਮੈਂ ਉਹੀ ਪੰਜਾਬੀ ਕਲਾਕਾਰ ਜਿਹਨਾਂ ਨੂੰ ਰੋਜ਼ ਦੇਖਦੇ ਹਾਂ ਉਹ ਲੈ ਕੇ ਆ ਰਹੇ ਮੈਂ ਤੁਹਾਡੀ ਇਹੀ ਗੱਲ ਤਾਂ ਤੁਹਾਡਾ ਉਹਨਾਂ ਨੂੰ ਵੀ ਜਵਾਬ ਦੇਣਾ ਚਾਹੁੰਦਾ ਵਾਂ ਮੈਂ ਇਹ ਗੱਲ ਕਰਨੀ ਹੋਈ ਸੀ ਚਲੋ ਤੁਸੀਂ ਵੀ ਕਰੀ ਆ ਪਰ ਜਿਹੜੇ ਬੰਦੇ ਥੋੜ੍ਹੇ ਜਿਹੇ ਪੈਸੇ ਕਮਾਉਣ ਦੀ ਖਾਤਰ ਅਸੀਂ ਪੋਡਕਾਸਟ ਕਰਨ ਲੱਗੇ ਹਾਂ ਚੱਲ ਅਸੀਂ ਵੀ ਚਾਹੁੰਦੇ ਹਾਂ ਵੀ ਸਾਨੂੰ ਲੋਕ ਸੁਣਨ ਪਰ ਜਿਹੜੇ ਬੰਦੇ ਨੂੰ ਜ਼ਿਆਦਾ ਬੰਦੇ ਸੁਣਦੇ ਆ ਜਿਹਨਾਂ ਦਾ
ਬਈ ਜਦੋਂ ਉਹਨਾਂ ਦੇ ਘਰੇ ਆ ਗਈਆਂ ਚੀਜ਼ਾਂ ਜਿਵੇਂ ਉਹਨਾਂ ਨੇ ਜਿਹੜਾ ਗੇ ਕਰੈਕਟਰ ਫਿਲਮ ਦੇ ਵਿੱਚ ਬਾੜਿਆ, ਸਾਰਿਆਂ ਨੂੰ ਪਤਾ ਹੀ ਹੈ ਕਿਹੜੀ ਫਿਲਮ ਦੀ ਆਪਾਂ ਗੱਲ ਕਰ ਰਹੇ ਹਾਂ ਭਾਈ। ਗੇ ਸ਼ਾਇਦ ਗੇ ਸ਼ਬਦ ਸ਼ਾਇਦ ਨਰੋਲ ਰੂਟ ਲੈਵਲ ਤੇ ਪੰਜਾਬੀਆਂ ਤੱਕ ਨਹੀਂ ਪਹੁੰਚਦਾ ਹੋਊਗਾ, ਇਹ ਗੱਲ ਭਾਵੇਂ ਕਿਸੇ ਦੇ ਕੰਨਾਂ 'ਚ ਬਰਦਾਸ਼ਤ ਹੁੰਦੀ ਹੋਵੇ ਚਾਹੇ ਨਾ ਹੁੰਦੀ ਹੋਵੇ, ਠੀਕ ਆ, ਉਹ ਇੱਕ ਵੱਖਰੀ ਗੱਲ ਆ। ਪਰਦੇ ਦੇ ਪਿੱਛੇ ਸਾਡੀ ਭਾਸ਼ਾ ਹੋਰ ਹੁੰਦੀ ਹੈ, ਪਰਦੇ ਦੇ ਸਾਹਮਣੇ ਭਾਸ਼ਾ ਹੋਰ ਹੁੰਦੀ ਆ। ਜਦੋਂ ਤੁਹਾਡੇ ਆਪਣੇ ਜਵਾਕ ਮੁੰਡੇ ਧੀਆਂ ਅੱਗੇ ਫਿਰ ਕੀ ਕਰੋਗੇ, ਉਹੀ ਤਾਂ ਗੱਲ ਆ, ਠੀਕ ਆ। ਨਹੀਂ ਨਹੀਂ ਮੈਂ ਤੁਹਾਡੀ ਉਹੀ ਗੱਲ ਕਰਦਾ ਵਾਂ ਵੀਰੇ, ਇਹ ਚੀਜ਼ਾਂ ਹੁਣ ਲੈ ਕੇ ਜੇ ਆਪਾਂ ਇਹ ਚੀਜ਼ਾਂ ਨੂੰ ਪ੍ਰਮੋਟ ਕਰਾਂਗੇ ਤਾਂ ਇਹ ਚੀਜ਼ਾਂ ਆਉਣਗੀਆਂ। ਇਹ ਬੰਦਿਆਂ ਨੂੰ ਸੋਚਣਾ ਚਾਹੀਦਾ ਵਾ, ਇਹ ਇੱਕ ਪਰਸਨਲ ਮੁੱਦਾ ਵਾ। ਇਹ ਤਾਂ ਐ ਆ ਨਾ ਬਾਈ, ਇਹ ਆਪਣੇ ਕਲਚਰ ਚੋਂ ਨਹੀਂ ਨਾ ਪੈਦਾ ਹੋਈ, ਉਹੀ ਤਾਂ ਚੀਜ਼ ਆਪਾਂ ਕਹਿ ਰਹੇ ਹਾਂ ਆਪਣੇ ਕਲਚਰ ਚੋਂ ਪੈਦਾ ਨਹੀਂ ਹੋਈ ਪਰ ਆਪਣੇ ਕਲਚਰ ਚ ਇੰਟਰੋਡਿਊਸ ਹੋ ਰਹੀ ਆ। ਇੰਟਰੋਡਿਊਸ ਹੋ ਰਹੀ ਆ ਉਹ ਤਾਂ ਹੀ ਤਾਂ ਹੋ ਰਹੀ ਆ ਨਾ, ਆਹੀ ਤਾਂ ਚੀਜ਼ ਆ ਵੀ ਮੰਨ ਲਓ ਵੀ ਆਪਾਂ ਆਪਦੇ ਕਲਚਰ ਨੂੰ ਮੇਨਟੇਨ ਤਾਂ ਹੀ ਹੋਊਗਾ ਵੀ ਜੇ ਆਪਾਂ ਤੁਹਾਡੀ ਗੱਲ ਏਦਾਂ ਵਾ ਨਾ, ਜਿਵੇਂ ਤੁਸੀਂ ਕਹਿੰਦੇ ਸੀ ਵੀ ਉੱਥੇ ਆ ਗਈ, ਇੱਥੇ ਵਾਲਾ ਜਿਹੜਾ ਵੈਲ ਸੈਟਲਡ ਮੁੱਦਾ ਵਾ ਇਹ ਜਿਹੜਾ ਐਲਜੀਬੀਟੀ ਦਾ, ਤੁਸੀਂ ਸੋਚ ਨਹੀਂ ਸਕਦੇ ਵੀ ਕਿੱਡੇ ਵੱਡੇ ਲੈਵਲ ਤੇ ਫੰਡਡ ਹੋਇਆ ਹੋਇਆ ਵੀ ਹਰੇਕ ਜਗ੍ਹਾ ਤੇ ਤੁਸੀਂ ਜਿਹੜਾ ਏਮ ਆ ਟਾਰਗੇਟ ਜਿੱਥੇ ਮਰਜ਼ੀ ਚੱਲ ਜਾਓ ਤੁਹਾਨੂੰ ਉਹਨਾਂ ਦੇ ਕਲਰ ਜਿਹੜੇ ਉਹਨਾਂ ਨੇ ਉਹ ਚੀਜ਼ ਨੂੰ ਪ੍ਰਮੋਟ ਕਰਦੇ ਹੋ ਹਰੇਕ ਜਗ੍ਹਾ ਪਾਏ, ਈਵਨ ਉਹਨਾਂ ਦੇ ਟੈਗ ਟੂ, ਮਤਲਬ ਕਿ ਆਪਣਾ ਮਕਸਦ ਆ ਚਲੋ ਜਦੋਂ ਕੋਈ ਸ਼ੁਰੂ ਹੁੰਦੀ ਆ ਚੀਜ਼ ਫੈਲਦੀ ਤਾਂ ਸਾਰੇ ਕਿਤੇ ਆ, ਕੋਈ ਬੰਦਾ ਬੈਠਾ ਉਹਨੂੰ ਫੈਲਾ ਰਿਹਾ, ਪਰ ਜਦੋਂ ਆਪਾਂ ਪੰਜਾਬ 'ਚ ਜਾ ਕੇ ਇਹ ਚੀਜ਼ ਨੂੰ ਡਿਫੈਂਡ ਕਰ ਸਕਦੇ ਹਾਂ, ਰੌਲਾ ਪਾ ਸਕਦੇ ਹਾਂ ਆਪਦੇ, ਚਲੋ ਹੈ ਨਾ, ਕਿਉਂਕਿ ਆਪਣੇ ਕੋਲ ਤਾਂ ਸੋਸ਼ਲ ਸਟਰਕਚਰ ਹੈਗਾ ਨਾ ਉਹ ਜਿਹੜੀ ਚੀਜ਼, ਮੰਨ ਲਓ ਕਿਉਂਕਿ ਇੱਥੇ ਤੁਹਾਡਾ ਜਵਾਕ ਬਾਈ ਜੀ ਕੋਈ ਤੁਹਾਡੇ ਚਾਚੇ ਤਾਏ ਨੇ ਰੋਕਣਾ ਨਹੀਂ ਵੀ ਉਹ ਚੰਗਾ ਕਰਦਾ ਮਾੜਾ ਕਰਦਾ, ਕਿਸੇ ਨੇ ਉਹਨੂੰ ਆਏ ਨਹੀਂ ਕਹਿਣਾ ਵੀ ਹਾਂ ਵੀ ਨਹੀਂ, ਉੱਥੇ ਆਏ ਸਾਰੇ ਘੂਰ ਨਾਲ। ਇੱਥੇ ਤੁਸੀਂ ਆਪਦੇ ਜਵਾਕ ਜੇ ਸਕੂਲ 'ਚ ਜਾਂਦਾ ਜੇ ਉਹਨੂੰ ਤੁਸੀਂ ਅੱਜ ਘੂਰ ਕੇ ਭੇਜ ਦੋਗੇ, ਕੱਲ੍ਹ ਨੂੰ ਤੁਹਾਡੇ ਘਰੇ ਪੁਲਿਸ ਆ ਜਾਣੀ ਆ ਵੀ ਤੂੰ ਆਪਦੇ ਜਵਾਕ ਨੂੰ ਆਹ ਚੀਜ਼ ਦੇ ਅਗੇਂਸਟ ਕਹਿਣਾ ਵੀ ਤੂੰ ਇਹਨੂੰ ਕਹਿ ਨਹੀਂ ਸਕਦਾ। ਉੱਥੇ ਆਪਾਂ ਥੋੜ੍ਹੇ ਜਿਹੇ ਇਹ ਚੀਜ਼ ਲਈ ਸਿਕਿਓਰ ਆ ਕਿ ਆਪਾਂ ਧੱਕੇ ਨਾਲ ਕਹਿ ਲਓ ਵੀ ਜਿਵੇਂ ਜ਼ੋਰ ਪਾ ਕੇ ਆਪਾਂ ਸਕੂਲ 'ਚ ਜਾ ਕੇ ਵੀ ਕਹਿ ਸਕਦੇ ਹਾਂ ਚੀਜ਼, ਹੈ ਨਾ ਭਾਅ ਜੀ। ਸਿਕਿਓਰ ਤਾਂ ਇਸ ਤਰ੍ਹਾਂ ਆ ਵੀ ਮੈਂ ਪਾਣੀ ਦੇ ਕੰਢੇ 'ਤੇ ਖੜਾ ਕਹਿ ਰਿਹਾ ਹਾਂ ਕਿ ਪਾਣੀ ਡੂੰਘਾ ਨਹੀਂ ਆ। ਦੀਪ ਸਿੱਧੂ ਲਾ ਲਓ ਜਾਂ ਇੱਕ ਇੱਕ ਕਰੈਕਟਰ ਹੈ ਨਾ, ਦੀਪ ਸਿੱਧੂ ਲਾ ਲਓ, ਚਾਹੇ ਤੁਸੀਂ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਲਓ। ਹਾਂਜੀ ਠੀਕ ਆ, ਅੰਮ੍ਰਿਤਪਾਲ ਸਿੰਘ 'ਚ ਅਗੇਨ ਆਪਾਂ ਜਿੰਨੀ ਵਾਰ ਮੈਂ ਗੱਲ ਕਰਦਾ ਹੁੰਦਾ ਇਹ ਗੱਲ ਕਰਦਾ ਹੁੰਦਾ ਇਹ ਮੇਰਾ ਵਿਚਾਰ ਆ, ਅੰਮ੍ਰਿਤਪਾਲ ਸਿੰਘ ਨੇ ਗਲਤ ਕੀ ਕੀਤਾ, ਹਾਂਜੀ ਉਹ ਤਾਂ ਪਤਾ ਹੋਣਾ ਚਾਹੀਦਾ ਵੀ ਉਹਨੇ ਗਲਤ ਕੀ ਕੀਤਾ। ਠੀਕ ਆ ਉਹਦੇ ਨਾਲ ਮੇਰਾ ਵਿਚਾਰ ਨਹੀਂ ਮਿਲਦਾ ਹੋਊ ਕੋਈ, ਪਰ ਉਹਨੇ ਗਲਤ ਕੀ ਕੀਤਾ, ਉਹ ਬੰਦੇ ਕਿੱਥੇ ਗਏ? ਮੈਂ ਤੁਹਾਡੀ ਇਹੀ ਗੱਲ ਆ, ਸਿਸਟਮ ਦੀ ਤਾਂ, ਸਿਸਟਮ ਤੋਂ ਭੱਜੇ ਤਾਂ ਅਸੀਂ ਕਹਿ ਰਹੇ ਨਹੀਂ ਜਾਣਾ। ਨਹੀਂ ਨਹੀਂ ਮੈਂ ਤੁਹਾਨੂੰ ਉਹੀ ਗੱਲ ਕਰਦਾ ਵਾਂ ਬਈ ਇੱਕ ਜੇ ਹੁਣ ਆਪਾਂ ਦੇਖ ਲਈਏ ਇੱਕ ਟਾਈਮ ਸੀ ਸਿੰਘਾਂ ਦੇ ਉੱਤੇ ਜਦੋਂ ਹੁਣ ਚਲੋ ਸਿੰਘਾਂ ਦੀ ਗੱਲ ਕਰੀਏ, ਹਾਂਜੀ ਵੀ ਸਿੰਘ ਕਾਠੀਆਂ 'ਤੇ ਹੀ ਸੌਂਦੇ ਸੀਗੇ, ਇਹੋ ਜਿਹੇ ਮਾੜਾ ਟਾਈਮ ਸੀਗਾ ਬਈ, ਪਤਾ ਨਹੀਂ ਹੁੰਦਾ ਕਦੋਂ ਲੜਾਈ ਪੈ ਜੇ ਵੀ ਜੰਗਲਾਂ 'ਚ ਕੱਟਣ ਵਾਲਾ ਟਾਈਮ ਸੀਗਾ, ਹੈ ਨਾ, ਆਪਾਂ ਪੜ੍ਹਦੇ ਹੀ ਹਾਂ। ਪਰ ਜੇ ਹੁਣ ਆਪਣਾ ਟਾਈਮ ਔਖਾ ਟਾਈਮ ਆ ਤਾਂ ਹੁਣ ਆਪਾਂ ਉੱਥੇ ਰਹਿ ਕੇ, ਜ਼ਰੂਰੀ ਨਹੀਂ ਹੈਗਾ ਹੁਣ ਕਿਰਪਾਨ ਚੱਕ, ਆਪਾਂ ਨੂੰ ਪੈਨ ਪਾਵਰ ਵੀ ਚਾਹੀਦੀ ਆ ਜਿਹੜੀ ਘਟਦੀ ਜਾ ਰਹੀ ਆ ਆਪਣੀ, ਆਪਣੇ ਬੰਦੇ ਵਧੀਆ ਨੌਲੇਜ ਵਾਲੇ ਬੰਦੇ ਐਡਮਿਨਿਸਟ੍ਰੇਸ਼ਨ 'ਚ ਚਾਹੀਦੇ ਆ, ਠੀਕ ਆ। ਅਤੇ ਜੇ ਹੁਣ ਆਪਾਂ ਉੱਥੋਂ ਛੱਡ ਕੇ ਸਾਰਾ ਕੁਝ ਭੱਜੇ ਆਈਏ ਅਤੇ ਬਾਹਰ ਆ ਕੇ ਬੈਠ ਕੇ ਰੌਲਾ ਪਾਈ ਜਾਈਏ, ਆਪਾਂ ਨੂੰ ਉੱਥੇ ਇਹ ਚੀਜ਼ ਦਾ ਫਿਰ ਉਹ ਵੀ ਹੱਲ ਨਹੀਂ ਨਾ ਹੈਗਾ। ਤਾਂ ਬਾਈ ਉਹੀ ਗੱਲ ਜਿਵੇਂ ਤੁਸੀਂ ਗੱਲ ਕੀਤੀ ਭਾਈ ਅੰਮ੍ਰਿਤਪਾਲ ਸਿੰਘ ਦੀ, ਫਿਰ ਉਹ ਤਾਂ ਸਕਣ ਦੀ ਇੱਕ ਜਿਉਂਦੀ ਜਾਗਦੀ ਇਗਜ਼ਾਮਪਲ ਹੋ ਗਏ ਜਿਹੜੇ ਰਿਵਰਸ ਮਾਈਗ੍ਰੇਸ਼ਨ ਕਰਕੇ ਗਏ ਆ, ਕਿਉਂਕਿ ਉਹੀ ਤਾਂ ਚੀਜ਼ਾਂ ਨਾ ਉਹ ਨੈਰੇਟਿਵ ਦੀ ਲੜਾਈ ਲੜ ਰਹੇ ਸੀ ਉੱਥੇ ਆਪਣੇ ਲਈ। ਅਤੇ ਹੁਣ ਉਹ ਜੇ ਆਪਾਂ ਉਹੀ ਗੱਲ ਵੀ ਦੇਖੋ, ਕਿਸੇ ਨਾ ਕਿਸੇ ਨੂੰ ਤਾਂ ਮੂਹਰੇ ਆਉਣਾ ਹੀ ਪੈਂਦਾ ਨਾ, ਕਿਉਂਕਿ ਜਿਹੜੀਆਂ ਆਪਾਂ ਚੀਜ਼ਾਂ ਜੇ ਮੰਨ ਲਓ ਹੁਣ ਤੁਸੀਂ ਜਿਹੜੀਆਂ ਪ੍ਰੋਬਲਮਾਂ ਗਿਣਾ ਰਹੇ ਹੋ, ਆਪਾਂ ਸਾਰੇ ਕਹਿ ਰਹੇ ਹਾਂ ਵੀ ਉੱਥੇ ਜੀ ਆਹ ਜੀ ਆਹ ਜੀ ਆਹ, ਪਰ ਉਹਦੇ ਉਹਦੇ ਨਾਲ ਉਹਦੇ ਉਹਦੇ ਅਗੇਂਸਟ ਵੀ ਖੜਨ ਵਾਲਾ ਕੋਈ ਤਾਂ ਹੋਊਗਾ ਨਾ, ਕੋਈ ਤਾਂ ਚਾਹੀਦਾ ਨਾ। ਸਿਸਟਮ ਕੌਣ ਆ ਵੀਰੇ? ਸਿਸਟਮ ਆਪਾਂ ਤਿਆਰ ਕਰਦਾ ਜਦੋਂ ਪਤਾ ਪ੍ਰੋਬਲਮ ਕੀ ਆ ਜਾਂਦੀ ਆ ਤੁਹਾਡੀਆਂ ਸਾਰੀਆਂ ਗੱਲਾਂ 'ਚੋਂ, ਸ਼ਾਇਦ ਆਹ ਗੱਲ ਸਾਰੀਆਂ ਦਾ ਆਨਸਰ ਹੋ ਜੇ। ਜਦੋਂ ਸ਼ੁਰੂ ਤੋਂ ਆਪਣਾ ਆਹ ਪੋਲੀਟਿਕਸ ਦਾ ਚੱਲਿਆ ਵਾ ਕਲਚਰ ਜਿਹਾ, ਆਪਣੇ ਪ੍ਰਧਾਨਗੀ ਦੀ ਜਿੰਨਾ ਚਿਰ ਲੋਕਾਂ ਨੂੰ ਅਕਲ ਨਹੀਂ ਆਉਂਦੀ ਵੀ ਇਹ ਤੋਂ ਲੈਣਾ ਕੀ ਆ, ਵੀ ਮੈਨੂੰ ਅਕਲ 'ਚ ਚਾਹੀਦਾ ਕੀ ਆ, ਡਿਮਾਂਡ ਨਹੀਂ ਆਉਂਦੀ, ਅਤੇ ਉਦੋਂ ਬਾਅਦ ਅਤੇ ਵਿੱਚ ਆਪਣੇ ਵਧੀਆ ਬੰਦੇ ਜਿਹੜੇ ਪੜ੍ਹਨ ਵਾਲੇ ਆਪਣੇ ਜਵਾਕ ਜਿੰਨਾ ਚਿਰ ਉੱਥੇ ਪੜ੍ਹ ਕੇ ਕਿਸੇ ਕੋਈ ਜੱਜ ਵਕੀਲ ਜਿੰਨਾ ਚਿਰ ਸਿਲੈਕਟ ਨਹੀਂ ਹੁੰਦਾ, ਅਤੇ ਆਪਾਂ ਨੂੰ ਉਨਾ ਚਿਰ ਇਹ ਚੀਜ਼ਾਂ ਦਾ ਐਕਚੁਅਲ ਦੇ ਵਿੱਚ ਨਿਆਂ ਨਹੀਂ ਮਿਲਣਾ। ਕਿਉਂਕਿ ਹੁਣ ਆਪਾਂ ਇਕੱਲਾ ਕਹਿ ਦਈਏ ਵੀ ਆਪਾਂ ਨੂੰ ਇਕੱਲਾ ਕੋਈ ਇੱਦਾਂ ਦਾ ਪੋਲੀਟੀਕਲ ਬੰਦਾ ਆ ਜਾਵੇ ਜਿਹੜਾ ਆਪਣੇ ਸਾਰੇ ਮਸਲੇ ਹੱਲ ਕਰ ਦੇਵੇ, ਇਹ ਕਦੇ ਵੀ ਨਹੀਂ ਹੋਣਾ। ਬਾਈ ਜੀ ਗੱਲ ਤਾਂ ਫਿਰ ਸੋਸ਼ਲ ਮੀਡੀਆ ਦੀ ਆ ਗਈ, ਆਪਾਂ ਵੀ ਬ੍ਰੋਡਕਾਸਟ ਕਰ ਰਹੇ ਹਾਂ, ਹਾਂਜੀ ਆਪਾਂ ਰਿਵਰਸ ਮਾਈਗ੍ਰੇਸ਼ਨ ਦੀ ਕਰ ਰਹੇ ਹਾਂ। ਮੈਂ ਚਾਹੇ ਮੈਂ ਰਿਵਰਸ ਮਾਈਗ੍ਰੇਸ਼ਨ ਦੇ ਅਗੇਂਸਟ ਹੋਇਆ, ਪਰ ਮੈਂ ਫੈਕਟ ਅਤੇ ਰਿਐਲਿਟੀ ਬੇਸਡ ਹੋਇਆ, ਹਾਂਜੀ, ਕਿਉਂਕਿ ਜਿਹੜੇ ਬੰਦੇ ਕਹਿੰਦੇ ਰਿਵਰਸ ਮਾਈਗ੍ਰੇਸ਼ਨ ਕਰਨੇ ਆ ਉਹ ਫੈਕਟ ਅਤੇ ਰਿਐਲਿਟੀ ਦੀ ਗੱਲ ਨਹੀਂ ਕਰ ਰਹੇ ਹੈਗੇ। ਹਾਂਜੀ ਤੁਸੀਂ ਦੱਸੋ, ਮੈਂ ਇਹ ਗੱਲ ਕਿਹਾ ਆਪਾਂ ਦੇਖੋ ਜੀ ਸ਼ੁਰੂ ਹੀ ਤਾਂ ਆਈਏਐਸ ਆਫੀਸਰ ਬਣ ਜਾਵੇ ਸਾਡਾ ਬੱਚਾ, ਹਾਂਜੀ
IPS ऑफिसर बन जाए, साडा बच्चा साडे बच्चे बन जाण, पर साडा क्यों ना बने? क्योंकि सानू जां तां खुद नू ओह गाइडेंस नहीं मिली ते जां असीं उस मिट्टी ते बैठ खड़े नहीं आ, ठीक है। साडे बच्चे तां चल गए कनेडा ते फेसबुक दे उत्ते रोज रौला पिया होया जी, ਲੁਧਿਆਣੇ ਦੇ ਵਿੱਚ SSP ਯਾਦਵ ਲਾਤਾ, ਜੋਸ਼ੀ ਲਾਤਾ, ਭਾਜੀ ਜਿਨ੍ਹਾਂ ਨੇ ਪੜ੍ਹਨਾ ਸਵਾਲ ਹੀ ਤੁਹਾਡੇ ਜਵਾਬ ਆ। ਹੁਣ ਮੈਂ ਰੌਲਾ ਬਾਰ ਬਾਰ ਪਾਉਣ ਦਾ ਇਹੀ ਮਕਸਦ ਆ ਬਈ ਹੁਣ ਜੇ ਆਪਾਂ ਜਾਵਾਂਗੇ ਨਾ ਉੱਥੇ, ਪਹਿਲਾਂ ਸੀਗਾ ਬਈ ਐਂ ਲੱਗਦਾ ਸੀ ਜਿਵੇਂ ਜਹਾਜ਼ ਭਰੇ ਆਉਂਦੇ ਆ, ਬਾਹਲਾ ਟਾਈਮ ਨਹੀਂ ਹੈਗਾ, ਹੁਣ ਇੰਨੇ ਬੰਦੇ ਉੱਥੇ ਵੀ ਹੈਗੇ ਵੀ ਆਪਾਂ ਨੂੰ ਬੈਕ ਵੀ ਲੋੜ ਆ, ਬੈਕਅਪ ਦੀ ਸਾਰੇ ਪਿੰਡਾਂ ਦੇ ਵਿੱਚ ਇੱਕ ਹਜੇ ਤਾਂ IPS ਬਣਿਆ, ਉਦੋਂ ਬਾਅਦ ਸਰਪੰਚ ਵੀ ਨਾ ਬਣ ਜਾਏ ਜਦੋਂ ਕਿਤੇ ਬਣੇ ਹੋਏ ਨੇ। ਮੇਰੀ ਗੱਲ ਸੁਣੋ, ਹੁਣ ਜਿਹੜਾ ਕਹਿਣ ਦਾ ਮਕਸਦ ਆਪਾਂ ਮੁੜ ਕੇ ਜਾਣ ਦਾ ਆਪਣਾ ਹੈਗਾ ਚੱਕਰ ਜਿਹੜਾ ਜਦੋਂ ਪੈਂਦਾ ਵੀ ਆਪਾਂ ਨੂੰ ਜਾ ਕੇ ਆਪਦੇ ਪਹਿਲਾਂ ਪਿੰਡ ਆਪਦਾ ਆਪ ਸਾਹਮਣਾ ਪੈਣਾ, ਉਨੇ ਕੁ ਬੰਦੇ ਹੈ ਨੀ ਗੇ, ਫਿਰ ਆਪਦੇ ਜਿਹੜੀ ਪਨੀਰੀ ਉੱਥੇ ਲਾਉਣੀ ਪੈਣੀ ਆ ਜਿਵੇਂ ਪੱਟ ਕੇ ਇੱਥੋਂ ਜਾ ਕੇ ਵੀ ਜਿਹੜੀ ਜਾ ਕੇ ਇੱਕ ਮਿੰਟ ਰੁਕ, ਪਹਿਲਾਂ ਜਿਹੜਾ ਅੰਮ੍ਰਿਤਪਾਲ ਆ ਮਹਿੰਦਰ ਸਿੰਘ ਢਿੱਲੋਂ ਹੋਣਾ ਦੇ ਖਿਲਾਫ ਹੋਇਆ, ਪਹਿਲਾਂ ਤਾਂ ਸੁਣ ਲਈਏ। ਨਹੀਂ ਉਹਦਾ ਬਾਈ ਪੱਖ ਆ ਨਾ, ਕਿਉਂਕਿ ਮੰਨ ਲਓ ਵੀ ਜਿਹੜੀ ਆਪਣਾ ਉਹ ਸੈਟਲਰ ਨੇ ਬਾਈ ਉੱਥੇ, ਉਹ ਉਹਨਾਂ ਨੇ ਕੁਛ ਖਰਚਣਾ ਨਹੀਂ, ਉਹਨਾਂ ਨੇ ਕੁਛ ਨਹੀਂ ਕਰਨਾ, ਉਹ ਇੱਕ ਪੋਲਿਸੀ ਦੇ ਥਰੂ ਉੱਥੋਂ ਮੰਨ ਲਓ ਉੱਧਰੋਂ ਚੜ੍ਹੇ ਟ੍ਰੇਨ ਪੰਜਾਬ ਆ ਕੇ ਕੰਮ ਮਿਲਦਾ, ਠੀਕ ਆ। ਤੁਸੀਂ ਆ ਕੇ ਦਿਖਾ ਦਿਓ ਕੈਨੇਡਾ, ਚੱਕੋ ਬੈਗ ਤੇ ਆ ਜਾਓ, ਨਹੀਂ ਆਉਣ ਦਿੰਦੇ ਅਗਲੇ ਬਾਈ ਜੀ। ਉਹ ਬਹੁਤ ਵੱਡੀ ਪੋਲਿਸੀ ਇੰਟਰਕੰਟਰੀ ਤੇ, ਹਾਂ ਉਹੀ ਤਾਂ ਗੱਲ ਆ ਨਾ ਵੀ ਆਪਾਂ ਮੰਨ ਲਓ ਇੱਕ ਆਪਾਂ ਉੱਥੋਂ ਜਗ੍ਹਾ ਤੋਂ ਛੱਡ ਕੇ ਆ ਰਹੇ ਹਾਂ, ਆਪਾਂ ਕਿੰਨਾ ਕੁਛ ਇਨਵੈਸਟ ਕਰਕੇ ਆ ਰਹੇ ਹਾਂ, ਉਹ ਇਨਵੈਸਟ ਕਰ ਰਹੇ ਨੇ ਨਹੀਂ ਕਰ ਰਹੇ ਨਾ, ਆਪਾਂ ਇਹ ਨਾ ਰਲਾਈਏ ਵੀ ਆਪਾਂ ਸਾਡੇ ਬੱਚੇ ਦਾ ਚਿੱਟੇ ਕੁੜਤੇ ਕਿਸੇ ਨੇ ਕੰਮ ਤਾਂ ਕਰਨਾ ਹੀ ਆ, ਕੰਮ ਕਰਨਾ ਠੀਕ ਆ, ਕੰਮ ਕਰਨਾ ਸਾਡੇ ਕਰਦੇ ਹੁਣ ਬਾਹਰ ਲਾ ਵੀ ਕਿਉਂ, ਜੇ ਇੱਥੇ ਗੋਰੇ ਕੰਮ ਕਰਦੇ ਹੁੰਦੇ ਅਸੀਂ ਆਉਂਦੇ ਹੀ ਕਿਉਂ, ਆਪਾਂ ਸਾਨੂੰ ਜਦੋਂ ਮਣਾ ਪਾਣਾ ਸੀ ਹੁਣ ਆਪਾਂ ਮੁੜ ਕੇ ਤਾਂ ਹੀ ਜਾਣਾ, ਪੈਸਾ ਵੀ ਆ ਰਿਹਾ ਨਾ, ਫੇਰ ਉਹੀ ਗੱਲ ਤੇ ਉਧਰ ਵੀ ਆਈ ਸੈਂਸ ਨਹੀਂ, ਆਪਾਂ ਨੂੰ ਕੀ ਉਹਨਾਂ ਦਾ ਫਾਇਦਾ ਤੇ ਨੁਕਸਾਨ ਦੱਸੋ, ਜੇ ਨੁਕਸਾਨ ਹੀ ਨੁਕਸਾਨ ਆ ਬਈ, ਹੁਣ ਤੁਸੀਂ ਆਪ ਦੱਸ ਕੇ ਆਉਂਦੇ ਹੋ ਵੀ ਉਹ ਯਾਦ ਹੋਣੀ ਨਾ ਯਾਦ ਹੋਣੀ ਹੁਣ ਨਹੀਂ, ਜੇ ਪਰ ਗੱਲ ਕੀ ਲੇਬਰ ਤਾਂ ਚਾਹੀਦੀ, ਨਹੀਂ ਨਹੀਂ ਲੇਬਰ ਚਾਹੀਦੀ ਆ, ਪਰ ਅਸੀਂ ਵੀ ਲੇਬਰ, ਅਸੀਂ ਇੱਥੇ ਲੇਬਰ, ਜਦੋਂ ਇੱਥੇ ਲੇਬਰ ਆ ਪਰ ਆਪਾਂ ਨੂੰ ਇਹ ਦਾਇਰੇ ਦੀ ਲੇਬਰ ਆ, ਇੱਥੇ ਤੁਸੀਂ ਸਿਰ ਚੱਕ ਕੇ ਦਿਖਾ ਦਿਓ ਤੁਹਾਨੂੰ ਪਤਾ ਲੱਗ ਜੂ ਉਹ ਦਿਨੀ, ਜਿਹੜਾ ਬੰਦਾ ਕਹੀ ਜਾਂਦਾ ਨਾ ਵੀ ਇੱਥੇ ਆ ਕੇ ਸਾਨੂੰ ਐਂ ਮਿਲ ਗਿਆ, ਇੱਥੇ ਜਾ ਕੇ ਤੁਸੀਂ ਵਧੀਆ ਕੰਮ ਸੈੱਟ ਕਰਕੇ ਦਿਖਾ ਦਿਓ, ਇੰਨੀਆਂ ਇੱਥੇ ਕਿੰਨੀਆਂ ਵਧੀਆ ਟਰਾਂਸਪੋਰਟ ਵਾਲੀਆਂ ਕੰਪਨੀਆਂ ਸਾਰਿਆਂ ਨੂੰ ਪਤਾ ਆਪਾਂ ਨਾਂ ਨਹੀਂ ਲੈਂਦੇ, ਪਰ ਜਦੋਂ ਉਹਨਾਂ ਨੇ ਦੇਖਿਆ ਵੀ ਇਹਨਾਂ ਦੀ ਗਰੋਥ ਹੋ ਰਹੀ ਆ ਵੱਧ ਰਹੀ ਆ, ਉਦੋਂ ਹੀ ਉਹਨਾਂ ਦਾ ਉੱਤੇ ਸਿਸਟਮ ਇੰਨਾ ਚਾੜਤਾ ਬਈ ਜਿਵੇਂ ਦੇਖ ਲਓ ਵੀ ਕਿਵੇਂ ਗੋਰੇ ਟ੍ਰੀਟ ਕਰਦੇ ਆ, ਹੁਣ ਆਪਾਂ ਕੀ ਬੜੀਆਂ ਗੱਲਾਂ ਕਰਨੀਆਂ ਉਹਦੀਆਂ, ਪਰ ਜਦੋਂ ਉੱਥੇ ਜਾਂਦੇ ਹਾਂ ਤਾਂ ਆਪਾਂ ਨੂੰ ਆਪ ਜਾ ਕੇ ਹੁਣ ਆਪਣਾ ਆਪਦਾ ਘਰ ਤਾਂ ਸਾਂਭਣਾ ਪੈਣਾ ਨਾ, ਆਪਾਂ ਇੱਧਰ ਜੋਗੇ ਬਣਾ ਰਹੀਏ ਉੱਧਰ ਜੋਗੇ ਬਣਾ ਰਹੀਏ। ਬਾਜੀ ਘਰ ਸਾਂਭਣਾ ਪੈਣਾ ਮੇਰੇ ਹਿਸਾਬ ਨਾਲ ਤਾਂ ਜਦੋਂ ਤੁਹਾਡੇ ਬਾਲ ਬੱਚੇ ਹੋ ਜਾਂਦੇ ਆ ਤੁਹਾਡੇ ਬਰਾਬਰ ਦੇ, ਜਿੱਥੇ ਤੁਸੀਂ ਰਹਿ ਰਹੇ ਹੁੰਦੇ ਹੋ ਸਿਸਟਮ ਤਾਂ ਤੁਹਾਡਾ ਉਹੀ ਆ, ਘਰ ਬਾਰ ਤਾਂ ਤੁਹਾਡਾ ਉਹੀ ਆ, ਨਹੀਂ ਉਹ ਤਾਂ ਵੀਰੇ ਢੀਡ ਜਾ ਫਿਰ ਉਹੀ ਗੱਲ ਪਈ ਜੇ ਫਿਰ ਉਹੀ ਗੱਲ ਢੀਡ ਜਾ, ਇੱਕ ਪਾਸੇ ਤੁਸੀਂ ਕਹੀ ਜਾਂਦੇ ਆਪਣੀ ਉੱਥੇ ਜੜਾਂ ਨੇ, ਫਿਰ ਜੜਾਂ ਰਹਿਣਗੀਆਂ ਕਿਵੇਂ ਜੋ ਤੂੰ ਜੜਾਂ ਪੱਟੀਆਂ ਜਾਣੀਆਂ ਫਿਰ ਜੜਾਂ ਤਾਂ ਬਾਈ ਦੇਖੋ ਉਹੀ ਗੱਲ ਸਾਰੀਆਂ ਰਿਵਰਸ ਮਾਈਗ੍ਰੇਸ਼ਨ ਮਾਈਗ੍ਰੇਸ਼ਨ ਛੱਡ ਦਿਓ ਪਾਸੇ, ਹਾਂ ਸਾਰਿਆਂ ਨੂੰ ਛੱਡ ਦਿਓ, ਸ਼ਾਇਦ ਤੁਸੀਂ ਵਿੱਚ ਸਹਿਮਤ ਕਰੋਗੇ, ਸਾਡੀਆਂ ਜੜਾਂ ਸਾਡੀ ਭਾਸ਼ਾ ਆ, ਨਹੀਂ ਸਾਡੀ ਜੜਾਂ ਸਾਡੀ ਭਾਸ਼ਾ ਆ, ਅਸੀਂ ਘਰਾਂ ਦੇ ਵਿੱਚ ਅੰਗਰੇਜ਼ੀ ਬੋਲਾਂਗੇ ਤਾਂ ਜੜਾਂ ਤਾਂ ਉੱਥੇ ਵੀ ਨਹੀਂ ਰਹਿਣੀਆਂ, ਜੜਾਂ ਇੱਥੇ ਵੀ ਨਹੀਂ ਰਹਿਣੀਆਂ ਗੀਆਂ। ਨਹੀਂ ਨਹੀਂ ਉਹ ਤਾਂ ਚੱਲ ਇੱਕ ਗੱਲ ਆ ਤੁਹਾਡੀ, ਗੱਲ ਮੰਨਦੇ ਭਾਸ਼ਾ ਨੂੰ ਨਹੀਂ ਕਰ ਸਕਦੇ, ਪਰ ਆਪਾਂ ਇੱਥੇ ਆਪਦੀ ਭਾਸ਼ਾ ਜਾ ਕੇ ਦਫ਼ਤਰ 'ਚ ਬਾਹਰ ਬੋਲ ਹੀ ਨਾ ਸਕਦੇ। ਨਹੀਂ ਉਹ ਤਾਂ ਹੁਣ ਭਾਈ ਦਿੱਲੀ ਜਾ ਕੇ ਵੀ ਨਹੀਂ ਬੋਲ ਸਕਦੇ, ਨਹੀਂ ਨਹੀਂ ਉਹ ਤਾਂ ਦਿੱਲੀ ਜਾ ਕੇ ਵੀ ਨਹੀਂ ਬੋਲ ਸਕਦੇ, ਚੱਲ ਆਪਾਂ ਆਪਦੇ ਪੰਜਾਬ 'ਚ ਤਾਂ ਬੋਲ ਸਕਦੇ ਨਾ ਮਹਾਰਾਜ, ਉਹ ਤਾਂ ਤੁਸੀਂ ਇੱਕ ਵਾਰੀ ਟੱਪਣ ਸਹੀ ਸ਼ੰਭੂ ਬਾਰਡਰ ਉਦੋਂ ਗਾਹ ਨਹੀਂ ਸਕਦੇ, ਨਹੀਂ ਨਹੀਂ ਉਹ ਗੱਲ ਆ ਵੀਰੇ, ਚਲੋ ਕੋਈ ਗੱਲ ਆ ਵੀ ਭਾਸ਼ਾ ਨੂੰ ਆਪਾਂ ਨਾ ਰੱਖਣਾ ਪੈਣਾ, ਭਾਸ਼ਾ ਬਿਨਾਂ ਅਸੀਂ ਕੁਛ ਨਹੀਂ, ਪਰ ਉਹ ਚੀਜ਼ ਜ਼ਰੂਰੀ ਆ, ਪਰ ਅੱਜ ਦੀ ਜਿਹੜੀ ਸਾਡਾ ਪੁਆਇੰਟ ਆਫ ਵਿਊ ਆ ਉਹਦੇ ਤੁਹਾਨੂੰ ਮੈਂ ਇੱਕ ਉਵੇਂ ਅੰਗੇਜ਼ ਜਾਣ ਲਈ ਨਹੀਂ ਕਹਿੰਦਾ ਵੀ ਤੁਸੀਂ ਡਿਫੈਂਡ ਹੀ ਕਰੀ ਜਾਓ, ਪਰ ਮਕਸਦ ਇਹ ਆ ਵੀ ਜਿੱਥੋਂ ਚੀਜ਼ਾਂ ਸ਼ੁਰੂ ਹੋਈਆਂ ਅੱਜ ਉੱਥੇ ਵੀ ਉਹਨਾਂ ਨੂੰ ਸਾਂਭਣ ਵਾਲਿਆਂ ਦੀ ਲੋੜ ਆ, ਉਹ ਚੀਜ਼ ਦੀ ਉਹਦੀ ਘਾਟ ਹੋ ਰਹੀ ਆ ਟਾਈਮ ਦੇ ਸਾਰੇ ਬੰਦੇ ਜਿਵੇਂ ਕਹਿ ਦਈਏ ਬਾਹਰ ਬੈਠੇ ਆ, ਜਿਵੇਂ ਆਪਾਂ ਤੁਸੀਂ ਅੱਗੇ ਵੀ ਗੱਲ ਕਰਦੇ ਹੋ ਕਈ ਬੰਦੇ ਜਿਵੇਂ ਖਾਲਿਸਤਾਨ ਵਾਲੇ ਤੁਸੀਂ ਮੁੱਦੇ ਹੋਣੇ, ਉਹਨਾਂ ਦਾ ਇੱਕ ਨੈਰੇਟਿਵ ਪੱਖ ਆ, ਸ਼ੋਰਟ ਸ਼ੋਰਟ ਆ, ਉਹ ਗੱਲ ਕਰ ਰਿਹਾ ਉੱਥੇ ਨਹੀਂ ਰਹਿ ਸਕਦੇ, ਉੱਥੇ ਜਾ ਕੇ ਨਹੀਂ ਬੋਲ ਸਕਦੇ, ਉਹਨਾਂ ਦੀ ਇਮੇਜ ਬਣੀ ਹੋਈ ਆ, ਪਰ ਹੁਣ ਤੁਹਾਨੂੰ ਜੇ ਜਾ ਕੇ ਤੁਸੀਂ ਆਪਦੇ ਕੰਮ ਕਰਕੇ ਉੱਥੇ ਆਪਦੇ ਪਿੰਡ 'ਚ ਇੱਕ ਜਣੇ ਨੂੰ ਪਿੰਡ ਦੇ ਬੰਦੇ ਨੂੰ ਰੁਜ਼ਗਾਰ ਦੇ ਕੇ ਤੇ ਆਪਦਾ ਘਰ ਬਾਰ ਖੋਲ ਸਕਦੇ ਹੋ, ਨਾਲੇ ਆਪਦੇ ਜਵਾਕ ਪੜ੍ਹਾ ਸਕਦੇ ਹੋ, ਤੁਹਾਨੂੰ ਉੱਥੇ ਕੌਣ ਕਹਿੰਦਾ ਇਹ ਚੀਜ਼? ਬਾਈ ਜੀ ਅਸੀਂ ਪੰਜਾਬੀ ਲੋਕ ਜਿਹੜੇ ਹੈਗੇ ਆ ਨਾ, ਅਸੀਂ ਸਟਰੋਂਗ ਵੀ ਉਦੋਂ ਹੀ ਹੋਏ ਹਾਂ ਜਦੋਂ ਅਸੀਂ ਸਾਡੀ ਬਹੁਤ ਸਾਰਾ ਪ੍ਰਵਾਸ ਜਦੋਂ ਹੋਇਆ ਕੈਨੇਡਾ ਅਮੈਰੀਕਾ ਇੰਗਲੈਂਡ 'ਚ ਹੋਇਆ, ਅਸੀਂ ਸਥਾਪਿਤ ਹੋਏ ਹਾਂ, ਸਮੇਂ ਦੇ ਨਾਲ ਸਥਾਪਿਤ ਹੋਏ ਹਾਂ, ਅਸੀਂ ਉਹ ਹਾਂ ਉਸ ਚੀਜ਼ ਤੋਂ ਨਹੀਂ ਕਰਦੇ,
ਰਿਵਰਸ ਮਾਈਗ੍ਰੇਸ਼ਨ ਦੀ ਬਜਾਏ ਰਿਵਰਸ ਜਾਂ ਨਾਨ ਰਿਵਰਸ ਨਹੀਂ ਨਹੀਂ ਰਿਵਰਸ ਨੂੰ ਇੱਕ ਪਾਸੇ ਕਰੋ ਨਹੀਂ ਇਹ ਵੀ ਸਮਝ ਰਿਵਰਸ ਨੂੰ ਪਾਸੇ ਕਰੋ ਤੁਹਾਡੀ ਗੱਲ ਤੁਹਾਡੀ ਗੱਲ ਫਾਰਵਰਡ ਠੀਕ ਹੈ ਪਤਾ ਕੀ ਜਵਾਬ ਆ ਜਦੋਂ ਮਾਈਗ੍ਰੇਸ਼ਨ ਸ਼ੁਰੂ ਹੋਈ ਸੀਗੀ ਪਹਿਲਾਂ ਵਾਲੀ ਮਾਈਗ੍ਰੇਸ਼ਨ ਸ਼ੁਰੂ ਹੋਈ ਸੀਗੀ ਇੱਕ ਜਾਣਾ ਆਉਂਦਾ ਸੀਗਾ ਅਰਬ ਕੰਟਰੀਆਂ 'ਚ ਜਾਂ ਕੈਨੇਡਾ 'ਚ ਕਿਤੇ ਵੀ ਜਾਂਦਾ ਸੀ ਕਿਤੇ ਜਾਂਦਾ ਸੀ ਕੰਮਾਂ ਹੀ ਕਰਦਾ ਸੀ ਪਿੱਛੇ ਪੈਸੇ ਭੇਜਦਾ ਸੀ ਘਰ ਬਾਰ ਸੈਟ ਆਉਂਦਾ ਸੀ ਵੱਡਾ ਪਰਿਵਾਰ ਸੀ ਕੋਈ ਕੰਮ ਤੋਰਦੇ ਸੀ ਜ਼ਮੀਨ ਲੈਂਦੇ ਸੀ ਹੈ ਨਾ ਸਹੀ ਅਤੇ ਫਿਰ ਹੌਲੀ ਹੌਲੀ ਜਦੋਂ ਕੈਨੇਡਾ ਇੱਧਰ ਮੁਲਕ 'ਚ ਵੀ ਆਏ ਆਪਣੇ ਛੱਲਾ ਮੁੜ ਕੇ ਨਹੀਂ ਆ ਸਾਰਿਆਂ ਨੇ ਦੇਖਿਆ ਨਾ ਜਦੋਂ ਛੱਲੇ ਉਹਨਾਂ ਨੇ ਪੈਸੇ ਭੇਜੇ ਫਿਰ ਗੌਰਮੈਂਟਾਂ ਨੇ ਦੇਖਿਆ ਵੀ ਪੈਸੇ ਜਾਂਦੇ ਕਿੱਥੇ ਇੱਥੋਂ ਕਮਾ ਕੇ ਬੈਕ ਉਹਨੇ ਲਈ ਜਾਂਦੇ ਫਿਰ ਉਹਨਾਂ ਨੇ ਟੱਬਰ ਸਾਦਲੇ ਨਾਲ ਛੱਲੇ ਉਹਨਾਂ ਦੇ ਛੱਲੇ ਉਹਨਾਂ ਫਿਰ ਜਦੋਂ ਦੇਖਿਆ ਵੀ ਛੱਲੇ ਉਹਨਾਂ ਦੇ ਟੱਬਰ ਆ ਗਏ ਪੈਸੇ ਹਜੇ ਵੀ ਜਾਈ ਜਾਂਦੇ ਆ ਉਹ ਕਹਿੰਦੇ ਕਿਹਦੇ ਕੋਲ ਜਾਂਦੇ ਆ ਮਾਂ ਪਿਓ ਕੋਲ ਜਾਂਦੇ ਕਹਿੰਦੇ ਇਹਨਾਂ ਨੂੰ ਵੀ ਵੀਜ਼ਾ ਦੇ ਦਿਓ ਉਹਨਾਂ ਨੇ ਸਾਰੇ ਸੱਦ ਕੇ ਉੱਥੇ ਬਿਠਾ ਲਏ ਹੁਣ ਸਹੀ ਆ ਸਮਝਦਾ ਤੇ ਹੁਣ ਛੱਲੇ ਉਹਨਾਂ ਨੇ ਗਾਂ ਇੱਧਰੋਂ ਜ਼ਮੀਨ ਵੇਚ ਕੇ ਉੱਧਰ ਨੂੰ ਲੈ ਕੇ ਜਾ ਰਿਹਾ ਆਪਣਾ ਰੌਲਾ ਪਾ ਰਿਹਾ ਵੀ ਛੱਲਿਆ ਵੀ ਪੈਸੇ ਜਿੰਨਾ ਚਿਰ ਲਿਆਉਂ ਰਿਹਾ ਸੀਗਾ ਉਹਦਾ ਠੀਕ ਆ ਪਰ ਹੁਣ ਜਦੋਂ ਜ਼ਮੀਨ ਵੇਚਣ ਵਾਲਾ ਟਾਈਮ ਆ ਗਿਆ ਇਹ ਚੀਜ਼ ਤੇ ਤਾਂ ਲੋਕਾਂ ਨੂੰ ਆ ਕੇ ਇੱਕ ਟਾਈਮ ਤੇ ਸੋਚ ਲੈਣਾ ਚਾਹੀਦਾ ਨਾ ਪਰ ਤੁਸੀਂ ਇਹ ਗੱਲ ਨਹੀਂ ਸਮਝਦੇ ਕਿ ਆਪਾਂ ਰਿਵਰਸ ਜਾਂ ਫਾਰ ਜਾਂ ਐਂਟੀ ਹੋ ਕੇ ਨਾ ਗੱਲ ਕਰੀਏ ਆਪਾਂ ਇਹ ਗੱਲ ਕਰੀਏ ਵੀ ਸਿਸਟਮ ਨੂੰ ਇਸ ਤਰੀਕੇ ਨਾਲ ਰਨ ਹੋਣਾ ਚਾਹੀਦਾ ਆ ਕਿ ਜਿਹੜਾ ਆਪਾਂ ਇੱਥੇ ਲੋਕ ਬੈਠੇ ਕੀ ਆਪਣੇ ਪਿੰਡਾਂ ਸ਼ਹਿਰਾਂ ਲਈ ਆਪਣੇ ਕਸਬਿਆਂ ਲਈ ਕੀ ਕੰਟਰੀਬਿਊਟ ਕਰ ਸਕਦੇ ਹਾਂ ਕਿੰਨੇ ਕੁ ਉੱਥੋਂ ਦੇ ਸਕੂਲ ਬੈਟਰ ਕਰ ਸਕਦੇ ਹਾਂ ਉੱਥੇ ਵੀ ਤਾਂ ਉੱਥੇ ਵੀ ਨੁਮਾਇੰਦੇ ਨੇ ਸਾਡੇ ਪੰਚਾਇਤਾਂ ਨੇ ਤੁਹਾਡੀਆਂ ਗੱਲ ਦਾ ਤੁਹਾਡਾ ਜਵਾਬ ਆ ਬਈ ਸਹੀ ਹੈ ਤੁਹਾਡਾ ਵੈਲਿਡ ਪੁਆਇੰਟ ਆ ਇਹ ਚੀਜ਼ਾਂ ਆਏ ਨਹੀਂ ਹੋਣੀਆਂ ਵੀ ਕਈ ਬੰਦੇ ਡੀਕੀ ਜਾਣਗੇ ਵੀ ਜਦੋਂ ਹੁਣ ਲੋਕ ਪਹਿਲਾਂ ਬਹੁਤ ਡੀਕਦੇ ਜਦੋਂ ਆਮ ਆਦਮੀ ਪਾਰਟੀ ਆ ਗਈ ਮੈਂ ਮੁੜ ਜਾਣਾ ਇਸ ਵਾਰ ਪਤਾ ਨਹੀਂ ਬਦਲਾਅ ਆ ਜਾਣਾ ਆਪਾਂ ਦੇਖ ਲਿਆ ਬਦਲਾਅ ਇਹ ਕਦੇ ਵੀ ਨਹੀਂ ਹੋਣਾ ਇਹ ਹੋਣਾ ਉਦੋਂ ਆ ਜਦੋਂ ਆਪਾਂ ਜਾ ਕੇ ਉੱਥੇ ਪਹੁੰਚੇ ਆਪਾਂ ਇੱਕ ਲੈਵਲ 'ਤੇ ਬੈਠ ਕੇ ਤੁਸੀਂ ਡਿਮਾਂਡ ਕੀ ਆ ਤੁਹਾਡੀ ਠੀਕ ਆ ਉਹਨਾਂ ਚਿਰ ਮੈਂ ਹੁਣ ਚਲ ਆਪਾਂ ਪੋਲੀਟੀਕਲ ਨੂੰ ਕਿਸੇ ਨੂੰ ਸਪੋਰਟ ਨਹੀਂ ਕਰਦੇ ਮੈਂ ਹਰਸਿਮਰਤ ਬਾਦਲ ਦੀ ਇੱਕ ਵਾਰੀ ਉਹਦੀ ਇੰਟਰਵਿਊ ਸੁਣਾ ਉਹ ਫੂਡ ਮਿਨਿਸਟਰ ਸੀਗੀ ਜਦੋਂ ਹੈ ਨਾ ਸੈਂਟਰ ਦੇ ਵਿੱਚ ਉਹ ਕਹਿੰਦੀ ਵੀ ਉਹਦੇ ਕੋਲ ਇੰਨੀਆਂ ਜ਼ਿਆਦਾ ਉਹ ਸੀਗੀਆਂ ਆਪਣੀਆਂ ਗ੍ਰਾਂਟਾਂ ਜਿਹੜੀ ਦਿੰਦੇ ਉਹਨੂੰ ਕੀ ਕਹਿੰਦੇ ਸਬਸਿਡੀਜ਼ ਦਿੰਦੇ ਸੀ ਨਾ ਉਹਦੇ ਉੱਤੇ ਆਪਣੇ ਫੂਡ ਟਰੱਕਾਂ ਉੱਤੇ ਇੱਦਾਂ ਦੇ ਆਹ ਜਿਵੇਂ ਕੋਲਡ ਸਟੋਰਾਂ ਦੇ ਉੱਤੇ ਉਹ ਕਹਿੰਦੀ ਪੰਜਾਬ ਦਾ ਇੱਕ ਬੰਦਾ ਨਹੀਂ ਮੇਰੇ ਕੋਲ ਲੈਣ ਆਇਆ ਉਹ ਕਹਿੰਦੇ ਇਹ ਪੋਲੀਟੀਕਲ ਬੰਦੇ ਦੇ ਮੂੰਹੋਂ ਕਹਿਣ ਦੀ ਗੱਲ ਹੋ ਸਕਦਾ ਇੰਟਰਵਿਊ ਇੰਟਰਨੈਟ 'ਤੇ ਹੋਵੇ ਉਹ ਕਹਿੰਦੀ ਆਪਣੇ ਵਾਲੇ ਬੰਦੇ ਆਉਂਦੇ ਆ ਜੀ ਆਹ ਕਰਾ ਦਿਓ ਸਾਡਾ ਇਹਦਾ ਫੋਨ ਆ ਸਾਡਾ ਬੰਦਾ ਛਡਾ ਦਿਓ ਫੜਾ ਦਿਓ ਜਿੰਨਾ ਚਿਰ ਆਪਾਂ ਨੂੰ ਪਤਾ ਹੀ ਨਹੀਂ ਆਪਾਂ ਨੂੰ ਚਾਹੀਦਾ ਕੀ ਆ ਬੰਦੇ ਤੋਂ ਗਾਂ ਵਾਲੇ ਪੋਲੀਟੀਕਲ ਬੰਦੇ ਦੇ ਉੱਤੇ ਉਹਨਾਂ ਚਿਰ ਆਪਾਂ ਨੂੰ ਪੋਲੀਟੀਕਲ ਵੀ ਜਿਹੜਾ ਉਹਨਾਂ ਨੇ ਵੀ ਯੂਜ਼ ਹੀ ਕਰਨਾ ਆਪਾਂ ਨੂੰ ਠੀਕ ਹੈ ਜਦੋਂ ਆਪਣੀ ਡਿਮਾਂਡ ਹੀ ਨਹੀਂ ਹੈਗੀ ਉਹਨਾਂ ਕੋਲ ਅੱਗੇ ਅਤੇ ਜਦੋਂ ਆਪਾਂ ਜਾ ਕੇ ਵਾਪਸ ਜਿਵੇਂ ਆਪਣਾ ਬਾਹਰੋਂ ਮੁੜ ਕੇ ਜਾਣ ਦਾ ਮਕਸਦ ਇਹੀ ਆ ਵੀ ਆਪਾਂ ਇੱਕ ਵੈਲ ਰਨਿੰਗ ਸਿਸਟਮ ਦੇਖ ਲਿਆ ਵਾ ਵੀ ਕਿਵੇਂ ਚੀਜ਼ਾਂ ਚੱਲਦੀਆਂ ਇਹ 'ਚੋਂ ਕੀ ਸਿੱਖਿਆ ਆਪਾਂ ਵੀ ਕੰਮ ਕਿਵੇਂ ਕਰਨਾ ਕੰਮ ਦੀ ਕਦਰ ਕੀ ਆ ਸਿੱਖਿਆ ਯਾਰ ਮੇਨ ਚੀਜ਼ ਨਾ ਵੀ ਫਿਰ ਆਪਾਂ ਨੂੰ ਆਈਡੀਆ ਆ ਜਾਂਦੇ ਆ ਵੀ ਹੁਣ ਕਿੰਨੇ ਮੁੰਡੇ ਫੂਡ ਟਰੱਕ ਉਹ ਲਿਆ ਕਿਸੇ ਨੇ ਕੁਝ ਕਰ ਲਿਆ ਹੈ ਨਾ ਅਲੱਗ ਆਪਦੇ ਇੰਟਰਸਟ ਦੇ ਹਿਸਾਬ ਨਾਲ ਇਹ ਚੀਜ਼ਾਂ ਦਾ ਵਾਪਸ ਜਾਣਾ ਜ਼ਰੂਰੀ ਆ ਤਾਂ ਕਿ ਉੱਥੇ ਵਾਲੇ ਬੰਦੇ ਇਹ ਤੋਂ ਦੇਖ ਕੇ ਕੁਝ ਸਿੱਖ ਸਕਣ ਵੀ ਕਿਤੇ ਨਾ ਕਿਤੇ ਉਹ ਚੀਜ਼ ਉਹਨਾਂ ਨੂੰ ਅਡੋਪਟ ਕਰ ਸਕਣ ਵੀ ਬਾਹਰ ਆਉਣ ਤੋਂ ਰੋਕ ਸਕਣ ਨਾਲੇ ਇੱਥੋਂ ਦੇ ਬਾਈ ਡਰੋਬੈਕ ਦੱਸ ਦਿਓ ਨਾ ਤੁਸੀਂ ਡਰੋਬੈਕ ਚਲੋ ਡਰੋਬੈਕ ਤਾਂ ਸਾਰੀ ਦੁਨੀਆ 'ਚ ਹੀ ਨੇ ਡਰੋਬੈਕ ਤਾਂ ਇੱਕ ਜਗ੍ਹਾ ਦਾ ਨਹੀਂ ਹੁਣ ਤੁਸੀਂ ਡਿਫੈਂਡ ਕਰ ਰਹੇ ਆ ਡਰੋਬੈਕ ਮੈਂ ਡਰੋਬੈਕ ਡਿਫੈਂਡ ਇਹੋ ਕਰ ਰਿਹਾ ਆ ਬਈ ਇਹ ਤਾਂ ਇੱਥੇ ਜਦੋਂ ਆਪਾਂ ਰਹਿੰਦੇ ਹਾਂ ਨਾ ਪੰਜ ਸਾਲ ਦਸ ਸਾਲ ਦੋ ਸਾਲ ਤਿੰਨ ਸਾਲ ਜਿੰਨਾ ਵੀ ਸਮਾਂ ਇਸ ਸਿਸਟਮ 'ਚ ਉਸ ਸਿਸਟਮ ਤੋਂ ਇਹ ਸਿਸਟਮ 'ਚ ਰਹਿੰਦੇ ਹਾਂ ਨਾ ਸਾਡੇ 'ਚ ਵਿਅਕਤੀਗਤ ਸੁਧਾਰ ਆਉਂਦੇ ਆ ਉਹ ਜਿਹੜੇ ਵਿਅਕਤੀਗਤ ਸੁਧਾਰ ਨੇ ਸਾਡੇ 'ਚ ਆਏ ਆ ਅਤੇ ਹੁਣ ਦੇਖਿਆ ਜਾਵੇ ਜਦੋਂ ਆਪਾਂ ਪਰਿਵਾਰ ਦੀ ਗੱਲ ਕੀਤੀ ਆ ਵੀ ਪਹਿਲਾਂ ਅਰਬ ਮੁਲਕਾਂ 'ਚ ਪਰਿਵਾਰ ਦਾ ਇੱਕ ਜੀਅ ਜਾਂਦਾ ਸੀਗਾ ਸਾਰੇ ਪਰਿਵਾਰ ਨੂੰ ਪਾਲਦਾ ਸੀ ਆਪਾਂ ਪੰਜਾਬ ਇੱਕ ਪਰਿਵਾਰ ਹਾਂ ਆਪਾਂ ਪੰਜਾਬ ਇੱਕ ਪਰਿਵਾਰ ਆ ਔਰ ਉਹ ਪਰਿਵਾਰ ਦੇ ਵਿੱਚੋਂ ਆਪਾਂ ਉਹ ਬੱਚੇ ਆ ਜਿਹੜੇ ਬਾਹਰ ਆ ਗਏ ਹੋਏ ਆ ਆਪਾਂ ਇੱਥੇ ਜੇ ਆਪਣੀ ਸੋਹਣੀ ਰੋਜ਼ੀ ਰੋਟੀ ਕਮਾਉਂਦੇ ਹਾਂ ਖਾਂਦੇ ਹਾਂ ਸਾਡਾ ਸਾਰਿਆਂ ਦਾ ਨਿੱਜੀ ਤੌਰ 'ਤੇ ਇਹ ਵੀ ਇੱਕ ਹੱਕ ਬਣਦਾ ਆ ਕਿ ਅਸੀਂ ਆਪਣੇ ਪਿੰਡਾਂ ਸ਼ਹਿਰਾਂ ਦੀ ਮਦਦ ਕਰੀਏ ਠੀਕ ਹੈ ਚਾਹੇ ਹੁਣ ਵਰਲਡ ਕੈਂਸਰ ਫਾਊਂਡੇਸ਼ਨ ਨਾਲ ਲਾ ਲਓ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਬੈਠੇ ਤਾਂ ਇੰਗਲੈਂਡ 'ਚ ਨੇ ਪਰ ਉਹਨਾਂ ਦਾ ਸਾਰਾ ਸਿਸਟਮ ਚੱਲ ਰਿਹਾ ਆ ਠੀਕ ਆ ਪੰਜਾਬ ਦੇ ਵਿੱਚ ਕੀ ਉਹ ਰਿਵਰਸ ਮਾਈਗ੍ਰੇਸ਼ਨ 'ਚ ਨਹੀਂ ਪਰ ਆਪਾਂ ਵੀ ਆਪਾਂ ਕਿਉਂ ਨਹੀਂ ਇੱਦਾਂ ਕਰ ਸਕਦੇ ਗੇ ਨਹੀਂ ਚਲੋ ਇਹ ਚੀਜ਼ਾਂ ਕਰ ਵੀ ਰਹੇ ਆ ਹੋਰ ਵੀ ਬਹੁਤ ਆ ਪਰ ਉਹਦਾ ਚਲੋ ਬੈਨੀਫਿਟ ਜਿਹੜੇ ਬੰਦੇ ਲੈ ਰਹੇ ਆ ਜਾਂ ਉਹ ਬਾਹਰ ਬੰਦੇ ਰਨ ਕਰਦੇ ਜਾਂ ਪਿੰਡ ਪੱਧਰ 'ਤੇ ਚਲੋ ਅਵੇਅਰਨੈਸ ਕਿਸੇ ਵੀ ਤਰ੍ਹਾਂ ਦੀ ਜ਼ਰੂਰੀ ਆ ਆਪਾਂ ਪਰਸਨਲ ਨਹੀਂ ਜਾਂਦੇ ਉਹਦੇ ਉੱਤੇ ਅਤੇ ਪਰ ਜਿਹੜਾ ਮਕਸਦ ਆ ਆਪਾਂ ਨੂੰ ਰਿਵਰਸ ਮਾਈਗ੍ਰੇਸ਼ਨ ਜ਼ਰੂਰੀ ਹੈਗੀ ਅੱਜ ਦੇ ਟਾਈਮ ਦੇ ਵਿੱਚ ਮੁੜ ਕੇ ਜਿਹੜਾ ਸਾਡਾ ਕਹਿਣ ਤੋਂ ਭਾਵ ਆ ਕਿ ਹੁਣ ਸਾਰੇ ਬੰਦੇ ਪੈਸੇ ਵਾਲੇ ਪਾਸੇ ਨਹੀਂ ਹੈਗੇ ਪੰਜਾਬ ਨੂੰ ਇਸ ਚੀਜ਼ ਦੀ ਲੋੜ ਪੰਜਾਬ ਨੂੰ ਜਿਹੜੀ ਮੇਨ ਚੀਜ਼ ਦੀ ਲੋੜ ਆ ਕਿਉਂਕਿ ਹੁਣ ਜਦੋਂ ਮਾਂ ਪਿਓ ਬਜ਼ੁਰਗ ਇਕੱਲੇ ਦੇ ਬੈਠੇ ਆ ਹੁਣ ਉਹ ਭਈਆਂ ਦੇ ਆਸਰੇ ਛੱਡੇ ਹੋਏ ਆ ਸਾਂਭਣ ਲਈ ਹੈਨਾ ਅਤੇ ਇਹ ਚੀਜ਼ ਜਦੋਂ ਪਹਿਲਾਂ ਸੀਗਾ ਦੋ ਭਰਾ ਸੀਗੇ ਇੱਕ ਗਿਆ ਬਾਹਰ ਉਹਨਾਂ ਟਾਈਮ ਚੱਲੀ ਜਾਂਦੀ ਸੀਗੀ ਤੁਹਾਨੂੰ ਪਤਾ ਸੀ ਵੀ ਮੇਰਾ ਭਰਾ ਮੇਰੇ ਮਾਂ ਪਿਓ ਨੂੰ ਸਾਂਭ ਰਿਹਾ ਤੁਹਾਨੂੰ ਸ਼ਾਂਤੀ ਸੀਗੀ ਵੀ ਚੱਲ ਉਹਦੇ ਵੀ ਮਾਂ ਪਿਓ ਪਰ ਹੁਣ ਆਪਾਂ ਜਦੋਂ ਹੈਂਡ ਓਵਰ ਮਾਂ ਪਿਓ ਹੀ ਕਰਦੇ ਆਪਦੇ ਉਦੋਂ ਅੱਗੇ ਕੀ ਆ ਫਿਰ ਆਪਣਾ ਹੈਂਡ ਓਵਰ ਕਰਦੇ ਤੁਹਾਡੀ ਗੱਲ ਬਿਲਕੁਲ ਸਹੀ
ਦੇਖਣ ਨਿੱਜੀ ਤੌਰ ਤੇ ਮੈਂ ਆਪ ਕਿੰਨੇ ਕੁ ਸਮਝਦਾ ਹਾਂ ਤੇ ਇਹ ਆਪਾਂ ਸਾਰਿਆਂ ਨੂੰ ਆਪਣੇ ਮਤਲਬ ਅੰਤਰ ਦੇਖਣਾ ਪੈਣਾ ਹਨਾ ਆਪਣੀ ਸੈਲਫ ਸਟੱਡੀ ਆ ਹਨਾ ਵੀ ਜਾਂ ਜੇ ਤੁਹਾਡਾ ਕੋਈ ਭੈਣ ਭਰਾ ਹੈਗਾ ਆ ਵੀ ਉਹ ਕਿੰਨੀ ਕੁ ਨਿਗਰਾਨੀ ਹੁੰਦੀ ਮਾਪਿਆਂ ਦੀ ਨਜ਼ਰ ਚਲੋ ਭੈਣ ਭਰਾ ਵੀ ਹੈਗਾ ਯਾਰ ਭੈਣ ਭਰਾ ਵੀ ਹੈਗਾ ਭੈਣ ਭਰਾ ਆ ਦੋ ਬੱਚੇ ਆ ਮਤਲਬ ਥੋੜੇ ਇੱਕ ਦੇ ਥੋੜੇ ਦੇ ਸਾਰੇ ਉਹਨੇ ਸਾਹਮਣੇ ਆ ਇਹ ਤਾਂ ਹੈ ਹੀ ਨਹੀਂ ਵੀ ਆਪਣੇ ਸਾਹਮਣੇ ਚਲੋ ਇੱਕ ਫਿਜ਼ੀਕਲੀ ਸਾਂਭ ਲਓ ਜਾਂ ਫਾਈਨੈਂਸ਼ੀਅਲੀ ਸਾਂਭ ਲਵੇ ਫਿਰ ਵੀ ਤਾਂ ਜ਼ਿੰਮੇਵਾਰੀ ਵਰਤ ਬਣ ਚਲੋ ਇਹ ਚੀਜ਼ਾਂ ਫਿਰ ਵਿਵਾਦਤ ਆ ਜਾਂਦੀਆਂ ਕਿਸੇ ਪਾਸੇ ਨੂੰ ਹੋ ਜਾਂਦੀਆਂ ਕਈ ਵਾਰੀ ਪਰ ਆਪਣਾ ਜਿਹੜਾ ਪੁਆਇੰਟ ਆਫ ਵਿਊ ਸੀਗਾ ਕਿ ਆਪਾਂ ਨੂੰ ਮੁੜ ਕੇ ਜਾਣਾ ਜਾਣ ਦੀ ਜ਼ਰੂਰਤ ਨਹੀਂ ਹੈਗੀ ਇਹ ਗੱਲ ਤੁਸੀਂ ਮੇਰੀ ਮੰਨ ਲਓ ਮੁੜ ਕੇ ਜਾਣ ਦੀ ਜ਼ਰੂਰਤ ਨਹੀਂ ਹੈਗੀ ਆਪਾਂ ਇੱਥੇ ਹੀ ਉਹ ਸਿਸਟਮ ਨੂੰ ਵਧੀਆ ਤਰੀਕੇ ਨਾਲ ਐਗਜ਼ੀਕਿਊਟ ਕਰ ਸਕਦੇ ਹਾਂ ਬਾਈ ਜੀ ਸਾਡੇ ਮੈਂ ਆਪਣੇ ਪਿੰਡ ਦੀ ਗੱਲ ਕਰਦਾ ਸਾਡੇ ਪਿੰਡ ਵਧੀਆ ਸਾਡਾ ਪਿੰਡ ਆ ਹਾਂਜੀ ਅਤੇ ਪਿੰਡ ਦੇ ਵਿੱਚ ਜਿਵੇਂ ਮੁੰਡਿਆਂ ਨੇ ਕਿਹਾ ਹੈ ਨਾ ਵੀ ਸਾਨੂੰ ਜਿੰਮ ਬਣਾ ਦਿਉ ਹੈ ਨਾ ਵੀ ਨਸ਼ਿਆਂ ਦੇ ਬੱਚੇ ਬਹੁਤ ਲੱਗੇ ਹੋਏ ਨੇ ਅਤੇ ਅਸੀਂ ਜਿੰਮ ਬਣਵਾਈ ਜਿੰਮ ਬਣਵਾਈ ਜਾਂ ਹੋਰ ਵੀ ਸਮੇਂ ਤੋਂ ਸਮੇਂ ਸਾਡੇ ਹੋਰ ਵੀ ਕਈ ਫਰੈਂਡ ਨੇ ਕੋਈ ਅਮੈਰੀਕਾ ਜੀ ਨੇ ਕੈਨੇਡਾ ਜੀ ਨੇ ਸਾਡੇ ਵਟਸਐਪ ਗਰੁੱਪ ਬਣਿਆ ਹੋਇਆ ਆ ਸਾਡਾ ਉਹਦੇ ਵਿੱਚ ਕੋਈ ਜਿੰਨੇ ਕਿਸੇ ਸ਼ਰਧਾ ਆ ਕੋਈ ਉਹਦੀ ਮਤਲਬ ਮਾਲੀ ਮਦਦ ਕਰਦਾ ਆ ਅਤੇ ਜੇ ਤੁਸੀਂ ਸਾਡੇ ਪਿੰਡ ਜਾਵੋ ਤੁਸੀਂ ਦੇਖਾਂ ਜੀ ਪਿੰਡ ਤੋਂ ਤੁਸੀਂ ਨਹਿਰ ਤੋਂ ਉੱਤਰ ਕੇ ਪਿੰਡ ਜਾਂਦੇ ਹਾਂ ਤਾਂ ਇੰਨੇ ਗ੍ਰੀਨਰੀ ਬੂਟੇ ਲਾਏ ਹੈਗੇ ਆ ਅਤੇ ਸਾਰੇ ਸਾਡੇ ਜਿਹੜੇ NRI ਭਰਾ ਨੇ ਉਹਨਾਂ ਨੇ ਆਪਣਾ ਦਸਵੰਧ ਕੱਢ ਕੇ ਹਿੱਸਾ ਪੱਤੀ ਕਰਕੇ ਲਵਾਏ ਆ ਕੀਤਾ ਆ ਕਹਿਣ ਤੋਂ ਬਾਅਦ ਜੇ ਉਹ ਨਾ ਕਰਦੇ ਤਾਂ ਫਿਰ ਪਿੰਡਾਂ ਦਾ ਪੱਧਰ ਕਿਵੇਂ ਚੜ੍ਹਦਾ ਪੰਜਾਬ ਦਾ ਬਾਈ ਫਿਰ ਫਾਈਨੈਂਸ਼ ਜਿੰਨੇ ਵੀ ਤੁਸੀਂ NRI ਬੈਠੇ ਹੋ ਤੁਹਾਡੇ ਚੋਂ ਕੋਈ ਵਾਪਸ ਜਾ ਨਹੀਂ ਰਿਹਾ ਜਿਹੜੀ ਉੱਥੇ ਏਜਡ ਤੁਹਾਡੀ ਆਪਣੀ ਰਹਿ ਗਈ ਕਮਿਊਨਿਟੀ ਉਹ ਮਰਨਾ ਸ਼ੁਰੂ ਹੋ ਜਾਣਗੇ ਫਿਰ ਆਪਾਂ ਉਹ ਕਾਹਦੇ ਲਈ ਕਰ ਰਹੇ ਹਾਂ ਬਾਈ ਜੀ ਫਿਰ ਸਾਡੇ ਅਸੀਂ ਤਾਂ ਆਪ ਏਜਡ ਹੋ ਜਾਣਾ ਹੈ ਜਿਹੜੀ ਗੱਲ ਤੁਸੀਂ ਪਹਿਲਾਂ ਗੱਲ ਕਰ ਜੰਮੇ ਪਰ ਗੁਆਂਢੀਆਂ ਦੇ ਅਸੀਂ ਤਾਂ ਆਪ ਕਰਨ ਦੀ ਗੱਲ ਕਰ ਰਹੇ ਹਾਂ ਫਿਰ ਆਪਾਂ ਇਹ ਦੁਬਾਰਾ ਜਿਹੜਾ ਪੋਡਕਾਸਟ ਆ ਵੀ ਜਦੋਂ ਮੈਂ ਆਸਟ੍ਰੇਲੀਆ ਤੋਂ ਜਾਂ ਕਿਤੋਂ ਬਾਹਰ ਗਿਆ ਹੋਇਆ ਤੁਹਾਨੂੰ ਮਿਲਣ ਤੇ ਤੁਸੀਂ ਮਾਈਗ੍ਰੇਟ ਕਰ ਗਏ ਹੋਏ ਆਪਾਂ ਉਦੋਂ ਮੰਜੇ ਤੇ ਬਹਿ ਕੇ ਕਰੀਏ ਅਸੀਂ ਤੁਹਾਡਾ ਉਦੋਂ ਵੀ ਵੈਲਕਮ ਕਰਾਂਗੇ ਜੀ ਕਰਾਂ ਅਸੀਂ ਮੈਂ ਖੁਦ ਜਾਊਂਗਾ ਮੈਂ ਕਹਿੰਦਾ ਤੁਹਾਨੂੰ ਮਿਲਣ ਆਊਂਗਾ ਵਧੀਆ ਤੁਸੀਂ ਫਿਰ ਵੀ ਮਿਲਣ ਨਹੀਂ ਆਉਣਾ ਤੁਸੀਂ ਸਾਡੇ ਨਾਲ ਜਾਣਾ ਤਾਂ ਨਹੀਂ ਪਰ ਅਸੀਂ ਜੋੜ ਰਹੇ ਹਾਂ ਬੰਦੇ ਜਿਹੜੇ ਸਾਡੇ ਨਾਲ ਬਾਈ ਜੀ ਸੱਚਾਈ ਆ ਜਿਹੜੀ ਗੱਲ ਮੈਂ ਕਰ ਨਹੀਂ ਸਕਦਾ ਜਿਹੜੀ ਚੀਜ਼ ਮੈਂ ਕਰ ਨਹੀਂ ਸਕਦਾ ਉਹ ਗੱਲ ਕਰਨ ਦਾ ਫਾਇਦਾ ਕੀ ਫਿਰ ਤੁਹਾਡੇ ਗੱਲਾਂ ਦਾ ਮਤਲਬ ਇਹੀ ਹੋਇਆ ਵੀ ਮੈਂ ਜਾਣਾ ਨਹੀਂ ਪਰ ਮੇਰੇ ਕੋਲ ਇਦਾਂ ਦੇ ਇਸ਼ੂ ਹੈਗੇ ਆ ਵੀ ਜਿੰਨਾ ਕਰਕੇ ਮੈਂ ਕਿਸੇ ਨੇ ਨਹੀਂ ਜਾਣਾ ਗਾ ਠੀਕ ਹੈ ਕਿਸੇ ਨੇ ਨਹੀਂ ਜਾਣਾ ਗਾ ਜਰਮਨ ਦੇ ਪਾਸਪੋਰਟ ਅਮੈਰੀਕਨ ਪਾਸਪੋਰਟ ਇੰਗਲੈਂਡ ਪਾਸਪੋਰਟ ਕੈਨੇਡੀਅਨ ਪਾਸਪੋਰਟ ਆਸਟ੍ਰੇਲੀਅਨ ਨਿਊਜ਼ੀਲੈਂਡ ਪਾਸਪੋਰਟ ਬਾਈ ਨਾ ਕਿਸੇ ਨੇ ਛੱਡਣੇ ਨਾ ਉਹਨਾਂ ਦੇ ਬੱਚਿਆਂ ਨੇ ਛੱਡਣਾ ਕਿਉਂਕਿ ਪਾਸਪੋਰਟ ਛੱਡ ਦੇਣਗੇ ਪਰ ਉਹ ਆਪਣੇ ਬੱਚੇ ਨਹੀਂ ਛੱਡ ਸਕਦੇ ਗੇ ਕਿਉਂਕਿ ਬੱਚਿਆਂ ਦਾ ਬੱਚੇ ਜਿਹੜੇ ਨੇ ਉਹ ਆਪਾਂ ਫਿਰ ਉਹੀ ਗੱਲ ਆਈ ਦੁਬਾਰਾ ਬੱਚੇ ਹੁਣ ਮਾਂ ਬਾਪ ਤੇ ਹਾਵੀ ਨੇ ਠੀਕ ਹੈ ਬੱਚੇ ਮਾਂ ਬਾਪ ਦੇ ਹਾਵੀ ਨੇ ਉਹ ਬੱਚਿਆਂ ਨੂੰ ਨਹੀਂ ਛੱਡ ਸਕਦੇ ਗੇ ਤਾਂ ਇਸ ਕਰਕੇ ਹੁਣ ਉਹਨਾਂ ਨੂੰ ਇੰਨਾ ਮਜ਼ਬੂਤ ਮੈਂਟਲੀ ਤੌਰ ਤੇ ਕਈ ਵਾਰੀ ਤੁਸੀਂ ਇਦਾਂ ਦੇ ਦਾਰੇ 'ਚ ਬੈਠੇ ਹੁੰਦੇ ਹੋ ਤੁਹਾਨੂੰ ਐਂ ਲੱਗਦਾ ਪਤਾ ਨਹੀਂ ਆਈ ਹੋਈ ਜਾਂਦਾ ਵਾ ਤੁਸੀਂ ਤੁਹਾਨੂੰ ਕਿੱਦਾਂ ਫੈਮਿਲੀਆਂ ਮਿਲ ਗਈਆਂ ਜਿਹੜੀਆਂ ਮੁੜ ਕੇ ਚਲੀਆਂ ਗਈਆਂ ਜਿਹੜੇ ਪ੍ਰੋਸੈਸ ਦੇ ਵਿੱਚ ਆ ਕਿਉਂਕਿ ਜਿੰਨਾ ਚਿਰ ਤੁਸੀਂ ਉਹ ਚੀਜ਼ ਨੂੰ ਸੋਚਦੇ ਹੀ ਨਹੀਂ ਤੁਹਾਨੂੰ ਐਂ ਲੱਗਦਾ ਵੀ ਕੋਈ ਜਾ ਹੀ ਨਹੀਂ ਰਿਹਾ ਹੈ ਨਾ ਤੁਸੀਂ ਪੈਸੇ ਪਿੰਡ ਲੈ ਜਿਹੜੇ ਜਾ ਰਹੇ ਆ ਬਿਲਕੁਲ ਜਾ ਰਹੇ ਆ ਫਿਰ ਅਗੇਨ ਨਿੱਜੀ ਫੈਸਲਾ ਉਹ ਤਾਂ ਕਈ ਬੰਦਿਆਂ ਨੇ ਜਿਹੜੇ ਫੈਸਲਾ ਉਹਨੇ ਨਿੱਜੀ ਫੈਸਲਾ ਇੱਕ ਬਾਈ ਦਾ ਮੇਰਾ ਨਿੱਜੀ ਫੈਸਲਾ ਨਹੀਂ ਹੈਗਾ ਥੋੜੀ ਮੈਂ ਤੁਹਾਡੀ ਗੱਲ ਨਹੀਂ ਇੰਟਰਪਟ ਕਰਦਾ ਹੋ ਸਕਦਾ ਕੱਲ ਨੂੰ ਹੋਵੇ ਮੈਂ ਵੀ ਨਹੀਂ ਕਹਿੰਦਾ ਪਰ ਅੱਜ ਦੀ ਡੇਟ 'ਚ ਦੇਖ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਨਹੀਂ ਹੈਗਾ ਚਲ ਥੋੜੀ ਇਹੀ ਗੱਲ ਆ ਵੀ ਆਪਣਾ ਆਲਵੇਜ਼ ਮਕਸਦ ਹੁੰਦਾ ਜਿਹੜੇ ਲੋੜ ਵੀ ਲੋੜ ਆ ਇਹ ਜਾਣ ਦੀ ਵੀ ਆਪਾਂ ਕਿਸੇ ਨੂੰ ਰੋਕੀਏ ਨਾ ਜੇ ਕੋਈ ਜਾ ਰਿਹਾ ਵਾ ਵੀ ਇਹ ਚੀਜ਼ ਆਪਾਂ ਸਾਡੇ ਪੰਜਾਬ ਦੀ ਡਿਵੈਲਪਮੈਂਟ ਲਈ ਪੰਜਾਬ ਦੀ ਪ੍ਰਗਤੀ ਲਈ ਸਾਡੇ ਕੰਟਰੀਬਿਊਸ਼ਨ 'ਚ ਘਾਟ ਨਹੀਂ ਹੋਣੀ ਚਾਹੀਦੀ ਜੀ ਚਾਹੇ ਅਸੀਂ ਉੱਥੇ ਹੋਈਏ ਚਾਹੇ ਉੱਥੇ ਨਾ ਹੋਈਏ ਪੰਜਾਬ ਪ੍ਰਤੀ ਸਾਡੀ ਸੰਜੀਦਗੀ ਜਿਹੜੀ ਹੈਗੀ ਉਹ ਨਹੀਂ ਘਟ ਸਕਦੀ ਗੀ ਮੈਂ ਤੁਹਾਡੀ ਗੱਲ ਉਹੀ ਕਹਿਣਾ ਵਾ ਵੀ ਆਪਾਂ ਕੰਟਰੀਬਿਊਸ਼ਨ ਕਰ ਕਰਕੇ ਬਾਈ ਉਹ ਤਾਂ ਫਿਰ ਦੇਖੋ ਜਿਹੜੇ ਜਿਹੜੇ ਸਰਕਾਰੀ ਸਕੂਲ 'ਚ ਮੈਂ ਪੜ੍ਹਿਆ ਆ ਠੀਕ ਹੈ ਪਿੰਡ ਵਾਲੇ 'ਚ ਉਹਦੀਆਂ ਇੱਟਾਂ ਨਾਲ ਮੇਰਾ ਹੀ ਪਿਆਰ ਆ ਨਾ ਮੇਰੇ ਬੱਚਿਆਂ ਦਾ ਪਿਆਰ ਤਾਂ ਨਹੀਂ ਆ ਨਾ ਤਾਂ ਮੈਂ ਉਸ ਪਿਆਰ ਪ੍ਰਤੀ ਮੈਂ ਤਾਂ ਵਫਾਦਾਰ ਆ ਨਾ ਤੇ ਮੈਂ ਜਦੋਂ ਆਪਣੀ ਮੈਂ ਲੈਂਟਰ ਪਾਦਾ ਜੋ ਮਰਜ਼ੀ ਕਰਦਾ ਪਰ ਗੱਲ ਆ
ਉਹ ਜਿਹੜੀ ਵਫਾਦਾਰੀ ਆ ਉਹ ਮੈਂ ਆਪਣੀ ਦੇ ਰਿਹਾ ਨਹੀਂ ਉਹ ਵੀਰੇ ਇਹ ਚੀਜ਼ ਬੜਾ ਟਾਈਮ ਮੇਨਟੇਨ ਨਹੀਂ ਹੁੰਦੀ ਚੱਕਰ ਪਤਾ ਕੀ ਹੈ ਜਦੋਂ ਤੁਸੀਂ ਜਾਓ ਨਾ ਜਾਂ ਤੁਸੀਂ ਉਹ ਚੀਜ਼ ਨਾਲੋਂ ਡਿਸਕਨੈਕਟ ਬਾਈ ਜੀ ਆਪਾਂ ਕੰਟਰੀਬਿਊਟ ਕਰ ਕਰਕੇ ਕਿੰਨੇ ਜਿਹੜੇ ਆਪਣਾ ਸੋਸ਼ਲ ਵਰਕਰ ਅਮੀਰ ਕਰਤੇ ਤੁਹਾਨੂੰ ਪਤਾ ਜਿਹੜੇ ਘਰ ਦਾ ਵੱਡਾ ਪਰਾਹੁਣਾ ਘਰ ਦਾ ਵੱਡਾ ਪਰਾਹੁਣਾ ਸਮੇਂ ਦੇ ਨਾਲ ਵੱਡਾ ਫੁੱਫੜ ਬਣ ਜਾਂਦਾ ਉਦੋਂ ਬਾਅਦ ਛੋਟੇ ਪਰਾਹੁਣੇ ਆ ਜਾਂਦੇ ਆ ਇਹ ਤਾਂ ਚੇਂਜ ਆ ਇਹ ਤਾਂ ਰਹਿਣੀ ਰਹਿਣੀ ਆ ਰਿਸ਼ਤਿਆਂ 'ਚ ਵੀ ਰਹਿਣੀ ਆ ਪਰਿਵਾਰ 'ਚ ਵੀ ਰਹਿਣੀ ਆ ਚੇਂਜ ਰਹਿਣੀ ਆ ਪਰ ਸਾਡਾ ਰੌਲਾ ਨਵੇਂ ਪਰਾਹੁਣੇ ਨੂੰ ਨਹੀਂ ਹੈਗਾ ਫੁੱਫੜ ਨੂੰ ਮੁੜ ਕੇ ਜਾਣ ਲਈ ਅਸੀਂ ਤਾਂ ਕਹਿੰਦੇ ਆ ਨਵਾਂ ਪਰਾਹੁਣਾ ਆਇਆ ਵਿਚਾਰਾ ਦਾ ਬਾਹਰ ਮੰਜਾ ਡਾਇਆ ਹੁੰਦਾ ਐਸ ਕੀ ਚਾਦਰ ਵੀ ਵਿਛਾਈ ਹੁੰਦੀ ਉਹ ਨਹੀਂ ਨਹੀਂ ਉਹ ਤਾਂ ਚੱਲ ਤੁਸੀਂ ਹੁਣ ਤਰਕਾਂ 'ਚ ਆ ਗਏ ਪਰ ਤਰਕਾਂ 'ਚ ਫੇਰ ਹੋਈ ਗੱਲ ਤਰਕ ਗਲਤ ਤਰਕ ਤੇ ਮੁੱਕੀ ਗੱਲ ਗੱਲ ਦਾ ਜਵਾਬ ਦੇ ਦਾ ਮੈਨੂੰ ਗੱਲ ਤੋਂ ਗੱਲ ਜਿੱਤਿਆ ਗਈ ਤੁਸੀਂ ਕਹਿੰਦਾ ਵੀ ਕੋਈ ਜਾਂਦਾ ਨਹੀਂ ਜਾਏ ਕਈ ਇੱਕ ਵਾਰੀ ਦਾ ਵੀਰੇ ਦਾ ਕਮੈਂਟ ਵੀ ਆਇਆ ਹੋਇਆ ਸੀਗਾ ਵੀ ਕੋਈ ਫੈਮਲੀ ਸੀ ਉਹ ਗਈ ਉਹ ਮੁੜ ਕੇ ਆ ਗਈ ਹੈ ਨਾ ਪਰ ਜਦੋਂ ਤੁਸੀਂ ਕੱਚੇ ਪੈਰੀਂ ਜਾਣਾ ਨਾ ਵੀ ਮਨ ਬਣ ਗਿਆ ਵੀ ਚੱਲੀਏ ਇੱਕ ਵਾਰੀ ਸਾਰੇ ਇਮੋਸ਼ਨਲ ਜਿਹੇ ਹੋਏ ਨੇ ਕਹਿੰਦਾ ਵੀ ਚਲੋ ਚੱਲੀਏ ਤੇ ਉੱਥੇ ਜਾ ਕੇ ਤੁਹਾਨੂੰ ਲੱਗੇ ਵੀ ਯਾਰ ਆਪਾਂ ਤਾਂ ਫਿੱਟ ਨਹੀਂ ਬਹਿੰਦੇ ਤੁਸੀਂ ਮਹੀਨੇ ਦੋ ਮਹੀਨੇ ਸ਼ਰਮ ਨੂੰ ਰਹਿ ਗਏ ਫਿਰ ਹੈ ਨਾ ਫਿਰ ਹੌਲੀ ਹੌਲੀ ਕਰਕੇ ਆਏ ਜੀ ਫਿਰ ਜਵਾਕ ਦਾ ਸਕੂਲ ਜਾਨੀ ਲੋਟ ਆਉਂਦਾ ਐਂ ਜੀ ਕਰਕੇ ਨਾ ਬਹਾਨੇ ਜੇ ਬਣਾ ਕੇ ਉਹ ਉਹੋ ਜਿਹੇ ਬੰਦੇ ਜਾਂਦੇ ਆ ਤੇ ਮੁੜਦੇ ਵੀ ਆ ਪਰ ਜਿਹੜਾ ਮੁੜ ਕੇ ਜਾਣਾ ਵਾ ਤੁਹਾਨੂੰ ਪ੍ਰੋਪਰ ਪਲੈਨਿੰਗ ਚਾਹੀਦੀ ਆ ਤੁਹਾਨੂੰ ਸਭ ਤੋਂ ਬੰਦੇ ਤੋਂ ਵੱਧ ਜਨਾਨੀ ਦਾ ਉੱਥੇ ਜੀ ਲੱਗਣਾ ਚਾਹੀਦਾ ਫਿਰ ਬੰਦਾ ਰਹਿ ਸਕਦਾ ਉੱਥੇ ਇਕੱਲਾ ਬੰਦਾ ਨਹੀਂ ਉੱਥੇ ਰਹਿ ਸਕਦਾ ਚਲੋ ਫਿਰ ਇਹ ਤਾਂ ਫਿਰ ਨਾ ਹੀ ਸਮਝ ਗਏ ਨਹੀਂ ਆਏਗਾ ਮੈਂ ਨਾ ਸਮਝ ਇਹਦਾ ਫਿਰ ਨਾ ਹੀ ਸਮਝ ਗਏ ਨਾ ਸਾਰਾ ਕੁਝ ਪੋਸੀਬਲ ਆ ਪਰ ਬਿਨਾਂ ਗੱਲੋਂ ਗਿਵ ਅਪ ਨਾ ਕਰੋ ਕਈ ਬੰਦੇ ਨੇ ਮੈਂਟਲੀ ਇਹ ਚੀਜ਼ ਨੂੰ ਪ੍ਰਪੇਅਰ ਹੋ ਗਏ ਵੀ ਇਹ ਚੀਜ਼ ਪੋਸੀਬਲ ਨਹੀਂ ਇਹ ਤਾਂ ਸਿੱਧਾ ਹੀ ਕਹੀ ਜਾਂਦੇ ਸਾਰੇ ਬੰਦੇ ਸ਼ੇਰ ਦੀ ਮੁੱਛੜਾ ਵਾਲ ਪੜਦੇ ਨਾ ਸਿੱਧਾ ਹੀ ਕਹੀ ਜਾਂਦੇ ਸ਼ੇਰ ਦੀ ਮੁੱਛ ਤੋਂ ਵਾਲ ਪੜਦੇ ਸ਼ੇਰ ਤਾਂ ਬੇਚਾਰਾ ਜੰਗਲ ਉਹਦੇ ਵਿੱਚ ਸ਼ੇਰ ਤਾਂ ਰਿਹਾ ਹੀ ਨਹੀਂ ਹੁਣ ਸ਼ੇਰ ਤਾਂ ਰਿਹਾ ਹੀ ਨਹੀਂ ਹੁਣ ਤਾਂ ਇਸ ਕਰਕੇ ਬਾਈ ਜੀ ਉਹੀ ਗੱਲ ਆਪਾਂ ਕਰਦੇ ਹਾਂ ਵੀ ਮੁੜ ਕੇ ਜਾਣਾ ਰਿਵਰਸ ਮਾਈਗ੍ਰੇਸ਼ਨ ਜਾਂ ਨਾ ਹੋਣੀ ਇਹ ਜਿਹੜੀ ਸਾਡੀ ਚੇਂਜ ਆ ਨਾ ਸਟਰਕਚਰਲ ਇਹ ਉਸ ਚੇਂਜ ਦਾ ਹਿੱਸਾ ਆ ਉਸ ਚੇਂਜ ਦੇ ਉੱਤੇ ਜੇ ਹੁਣ ਆਪਾਂ ਕਹਿ ਦਈਏ ਵੀ ਮੈਂ ਹੁਣ ਰੋਜ਼ ਫੇਸਬੁੱਕ ਤੇ ਪੋਸਟ ਪਾ ਦਿਆ ਕਰਾਂ ਚਲੋ ਵੀ ਰਿਵਰਸ ਮਾਈਗ੍ਰੇਸ਼ਨ ਤੇ ਪੋਸਟ ਪਾ ਪਰ ਮੈਂ ਖੁਦ ਨਹੀਂ ਜਾਣਾ ਉਹੀ ਗੱਲ ਭਗਤ ਜੰਮੇ ਗਵਾਂਢੀਆਂ ਨੇ ਪਰ ਮੈਂ ਇਹੀ ਗੱਲ ਕਹਿਣਾ ਵੀ ਇੱਕ ਗੱਲ ਆ ਹੁਣ ਇੱਥੇ ਆਉਣ ਨੂੰ ਜਾਂ ਕਿਸੇ ਹੋਰ ਨੂੰ ਕਰ ਲਓ ਜਿਹੜੀ ਚੀਜ਼ ਮੈਂ ਨਹੀਂ ਕਰਨੀ ਮੈਂ ਉਹਨੂੰ ਫੇਵਰ ਨਹੀਂ ਕਰੂੰਗਾ ਪ੍ਰਮੋਟ ਨਹੀਂ ਕਰਦਾ ਅਸੀਂ ਕਰਦੇ ਹਾਂ ਅਸੀਂ ਜਾਣਾ ਵਾ ਅਸੀਂ ਕਹਿੰਦੇ ਹਾਂ ਪ੍ਰਮੋਟ ਉਹ ਬੰਦਾ ਉਹਨੂੰ ਦੂਜੇ ਲੋਟ ਬਣਾਉਂਦਾ ਖੇ ਠੀਕ ਆ ਜੇ ਤੁਸੀਂ ਨਹੀਂ ਜਾਣਾ ਤੁਸੀਂ ਲੱਗੇ ਹੋਏ ਆਪਾਂ ਕਦੇ ਨਹੀਂ ਰੌਲਾ ਪਾਇਆ ਵੀ ਇੱਥੇ ਆਏ ਨਹੀਂ ਜਿਹੜੇ ਹਰ ਇੱਕ ਬੰਦੇ ਲਈ ਬਾਹਰ ਨਹੀਂ ਹੈਗਾ ਹਰ ਇੱਕ ਬੰਦੇ ਲਈ ਉੱਥੇ ਆਉਣਾ ਨਹੀਂ ਕੰਮ ਸੈਟ ਹੋਊਗਾ ਤੁਸੀਂ ਅਸੀਂ ਨੌਰਥ 'ਚ ਰਹਿੰਦੇ ਹਾਂ ਤੁਸੀਂ ਸਾਊਥ ਈਸਟ 'ਚ ਰਹਿੰਦੇ ਹੋ ਹਾਂਜੀ ਅਤੇ ਤਕਰੀਬਨ ਸਾਡੇ ਪਿੰਡ ਲੁਧਿਆਣਾ ਨਾਲੋਂ ਵੱਧ ਵੱਡ ਰਹਿੰਦੇ ਹਾਂ ਹਾਂਜੀ ਅਤੇ ਹੁਣ ਜੇ ਗੱਲ ਦੇਖੀ ਜਾਵੇ ਬਾਈ ਸਗੋਂ ਮੈਂ ਕਿਹਾ ਜੇ ਤੁਸੀਂ ਪੰਜਾਬ ਜਾਓਗੇ ਅਤੇ ਹੁਣ ਦੇਖੋ ਮੇਰੇ ਸਾਰੇ ਯਾਰ ਦੋਸਤ ਆਲਰੇਡੀ ਬਾਹਰ ਹੀ ਨੇ ਕੋਈ ਕੈਨੇਡਾ ਜਾਂ ਕੋਈ ਅਮੈਰੀਕਾ 'ਚ ਆ ਹੈ ਨਾ ਮੇਰਾ ਕੋਈ ਮਤਲਬ ਜਿਵੇਂ ਪਰਸਨਲ ਕਨੈਕਟੀਵਿਟੀ ਮੇਰੀ ਪੰਜਾਬ ਦੇ ਵਿੱਚ ਇਸ ਟਾਈਮ ਮੇਰੇ ਯਾਰਾਂ ਦੋਸਤਾਂ 'ਚ ਨਹੀਂ ਹੈਗੀ ਸਿਰਫ ਮੇਰੇ ਮਾਂ ਬਾਪ ਨੇ ਜਾਂ ਮੇਰਾ ਇੱਕ ਭਰਾ ਆ ਠੀਕ ਆ ਬਸ ਮੇਰਾ ਇੰਨਾ ਕੁ ਪਰਿਵਾਰ ਆ ਬਾਕੀ ਆਪਾਂ ਰਿਸ਼ਤਿਆਂ ਦੇ ਰੌਲੇ ਰੱਪੇ 'ਚ ਨਾ ਪਈਏ ਤਾਂ ਉਹ ਵੱਖਰੀ ਗੱਲ ਹੈ ਕਿਉਂਕਿ ਹੁਣ ਸਮਾਂ ਬਦਲ ਗਿਆ ਹਰ ਬੰਦੇ ਦੀ ਉਹ ਵੀਰੇ ਪਤਾ ਕੀ ਗੱਲ ਆ ਸਿਚੁਏਸ਼ਨਲ ਚੇਂਜ ਆ ਹੈ ਨਾ ਉਹ ਪਰ ਸਾਰੇ ਰਿਸ਼ਤੇਦਾਰ ਇੱਥੇ ਵੀ ਕੋਲੇ ਹੈ ਨਹੀਂ ਗੇ ਨਾ ਉਹ ਵੀ ਕਿਤੇ ਫੇਰ ਵੀ ਆਏ ਉਹ ਚੀਜ਼ ਹੋਈ ਉਹ ਬਾਈ ਕਿੰਨੀ ਕੁ ਘਿਓ ਚ ਖੰਡ ਪਾ ਕੇ ਦਿੰਦੇ ਆ ਤੁਹਾਨੂੰ ਪਤਾ ਹੀ ਆ ਠੀਕ ਉਹ ਚੀਜ਼ਾਂ ਦਾ ਆਈ ਰਹਿਣੀ ਆ ਵੀ ਆਪਾਂ ਬਾਈ ਰਿਸ਼ਤੇਦਾਰਾਂ ਦੇ ਚੱਕਰਾਂ 'ਚ ਨਾ ਪਾਓ ਮੈਂ ਨਹੀਂ ਨਹੀਂ ਇਹ ਚੀਜ਼ਾਂ ਪੋਡਕਾਸਟ ਕਰਾਂਗੇ ਆ ਰਿਸ਼ਤੇਦਾਰਾਂ ਵਾਲੀ ਗੇਮ ਫਿਰ ਨਿਕਲਾਂਗੇ ਬਾਹਰ ਠੀਕ ਆ ਮੈਂ ਚੌਂਕਾ ਪੱਟਿਆ ਪਿੰਡੋ ਲਿਆਂਦਾ ਆਸਟ੍ਰੇਲੀਆ 'ਚ ਚੌਂਕਾ ਪੱਟਿਆ ਲੈ ਗਿਆ ਕੈਨੇਡਾ ਠੀਕ ਆ ਤਾਂ ਰਿਸ਼ਤੇਦਾਰਾਂ ਵਾਲੀ ਕਿਤਾਬ ਤਾਂ ਤੁਸੀਂ ਬੰਦ ਹੀ ਰਹਿਣਾ ਨਹੀਂ ਇਹ ਤੇ ਆਪਾਂ ਉੱਤੇ ਕਰਾਂਗੇ ਪੋਡਕਾਸਟ ਪਰ ਮੇਰਾ ਕਹਿਣ ਦਾ ਮਤਲਬ ਇਹ ਚੀਜ਼ਾਂ ਦੇ ਉੱਤੇ ਹੀ ਆਪਾਂ ਰਹਿ ਕੇ ਆਪਾਂ ਉਹੀ ਡਿਫੈਂਡ ਮੈਂ ਕਿਸੇ ਲਈ ਕਿੰਨਾ ਕੁ ਚੰਗਾ ਰਿਸ਼ਤੇਦਾਰ ਆ ਇਹ ਉਹ ਦੱਸ ਸਕਦੇ ਨੇ ਇਹ ਤੁਹਾਡਾ ਮੇਰੇ ਲਈ ਕੋਈ ਕਿੰਨਾ ਕੁ ਚੰਗਾ ਆ ਉਹ ਵੱਖਰੀ ਗੱਲ ਆ ਰਿਸ਼ਤੇਦਾਰ ਵੱਖਰੀ ਗੱਲ ਆ ਇਹ ਰਾਮ ਰੋਲੇ 'ਚ ਨਿਕਲ ਗਏ ਆਪਾਂ ਤੁਹਾਡੀ ਫੈਮਿਲੀ ਤੁਹਾਡੇ ਮਾਂ ਬਾਪ ਤੁਹਾਡੀ ਭੈਣ ਜਾਂ ਭਰਾ ਜਾਂ ਫੈਮਿਲੀ ਜਾਂ ਬੱਚੇ ਆਹੀ ਤੁਹਾਡੀ ਫੈਮਿਲੀ ਆ ਇਹੀ ਫੈਮਿਲੀ ਆ ਹੁਣ ਦੇਖੋ ਮੇਰਾ ਚਾਚਾ ਹੀ ਮੇਰੀ ਫੈਮਿਲੀ ਆ ਤਾਏ ਫੈਮਿਲੀ ਆ ਪਿਆਰ ਆ ਤੁਸੀਂ ਹੋਰ ਪਾਸੇ ਨੂੰ ਸੀਡੀ ਫੜ ਲਈ ਪਿਆਰ ਇੱਧਰ ਨੂੰ ਮੇਰਾ ਸੀਡੀ ਗਲਤ ਫੜ ਲਈ ਹੁਣ ਸੀਡੀ ਕਿਹਨੇ ਗਲਤ ਫੜ ਲਈ ਸੀਡੀ ਭਾਜੀ ਪੰਜਾਬ ਆਪਾਂ ਜਾਣਦੇ ਇਸ ਕਰਕੇ ਆ ਨਾ ਨਹੀਂ ਜਾਣਾ ਤਾਂ ਆਪਾਂ ਤਾਣੇ ਵਾਲੇ ਜੀ ਜਾਣਾ ਸਿੰਪਲ ਗੱਲ ਆ ਮੇਰਾ ਕਹਿ ਪਹਿਲਾ ਸਭ ਤੋਂ ਕਲੀਅਰ ਪੁਆਇੰਟ ਆ ਪੰਜਾਬ ਤੁਸੀਂ ਜਾਣਾ ਆਪਦੇ ਘਰੇ ਜਾਣਾ ਵਾ ਠੀਕ ਆ ਉਦੋਂ ਬਾਅਦ ਤੁਹਾਡਾ ਜਿਹੜਾ ਵੀ ਕੋਈ ਬਿਜ਼ਨਸ ਆ ਮਾਂ ਪਿਓ ਆ ਉਹ ਤੁਹਾਨੂੰ ਮੇਨ ਸਭ ਤੋਂ ਜਿਹੜੀ ਚੀਜ਼ ਇੰਪੈਕਟ ਕਰਦੀ ਆ ਫਿਰ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤੁਹਾਡੀ ਸੋਸ਼ਲ ਬੋਲਬਾਲੀ ਥੋੜ੍ਹਾ ਆਂਢ ਗੁਆਂਢ ਉਹ ਬਾਅਦ 'ਚ ਪਿੰਡ ਪਿਆਰ ਤੁਹਾਡਾ ਬਾਅਦ ਸ਼ੁਰੂ ਹੁੰਦਾ ਵਾ ਇਹ ਚੀਜ਼ਾਂ ਲਈ ਜਾਣਾ ਵਾ ਬਾਈ ਜੀ ਬੂਟਾ ਲੱਗਦਾ ਆ ਨਾ ਉਹਨੂੰ ਸਾਲਾਂ ਦੇ ਸਾਲ ਲੱਗਦੇ ਆ ਠੀਕ ਆ ਅਸੀਂ ਜੇ ਜਿਹੜਾ 2-4-5 ਸਾਲ ਜਿਹੜੇ ਬੰਦਿਆਂ ਨੂੰ ਆਏ ਹੋਣਗੇ ਉਹ ਸ਼ਾਇਦ ਇਹ ਗੱਲ ਜ਼ਿਆਦਾ ਵੈਲਿਡ ਤਰੀਕੇ ਨਾਲ ਕਹਿ ਸਕਦੇ ਆ ਕਿ ਰਿਵਰਸ ਮਾਈਗ੍ਰੇਸ਼ਨ ਕਰੀਏ ਜਿਹੜੀ ਨੇ ਜਿਹੜੇ 20-20 ਸਾਲ ਹੋ ਗਏ 15-15 ਸਾਲ ਹੋ ਗਏ ਜਿਨ੍ਹਾਂ ਨੇ ਆਪਣੇ ਉੱਤੋਂ ਕਈ ਮੌਸਮ ਕਈ ਰੁੱਤਾਂ ਲੰਘਾ ਲਈਆਂ ਹੈ ਨਾ ਉਹਨਾਂ ਲਈ ਉਸ ਆਬੋ ਹਵਾ ਦੇ ਵਿੱਚ ਫਿਰ ਪੋਸੀਬਲ ਨਹੀਂ ਹੈਗਾ ਹੁਣ ਨਹੀਂ ਪੋਸੀਬਲ ਹੀ ਨਹੀਂ ਹੈਗਾ ਉਹਦੇ ਪੱਤੇ ਮੁਰਝਾ ਜਾਣਗੇ ਔਰ ਪੱਤੇ ਮੁਰਝਾ ਕੇ ਨਜ਼ਰ ਆਉਣਗੇ ਇਹ ਚੀਜ਼ ਨੂੰ ਅਸੀਂ
ਪੰਜਾਬ ਭੇਜੇ ਆਪਦਾ ਘਰ ਬਾਰ ਜ਼ਮੀਨ ਜਾਇਦਾਦ ਬਣਾਇਆ ਉਹਦਾ ਮਾਇੰਡ ਦੇ ਵਿੱਚ ਆ ਮੈਂ ਉੜ ਕੇ ਜਾਣਾ ਵਾ ਇੱਕ ਬੰਦਾ ਨੇ ਇੱਕ ਰੁਪਈਆ ਉੱਥੇ ਨਹੀਂ ਭੇਜਿਆ ਸਾਰਾ ਕੁਛ ਇੱਥੇ ਹੀ ਲਾਇਆ ਇੱਥੇ ਹੀ ਤਿਉਹ ਪਾਇਆ ਹਰੇਕ ਚੀਜ਼ ਦਾ ਹੁਣ ਦੋਵੇਂ ਬੰਦੇ ਅਲੱਗ ਅਲੱਗ ਹੈ ਨਾ ਇੱਕ ਬੰਦੇ ਨੂੰ ਇੱਥੇ ਰਹਿਣਾ ਵਧੀਆ ਲੱਗਣਾ ਵਾ ਦੂਜੇ ਬੰਦੇ ਨੇ ਜਦੋਂ ਸਾਰਾ ਕੁਛ ਹੀ ਉੱਥੇ ਲਈ ਕੀਤਾ ਵਾ ਉਹਨੂੰ ਉੱਥੇ ਹੀ ਵਧੀਆ ਲੱਗਣਾ ਵਾਰ ਵਾਰ ਆਪਾਂ ਕਹਿੰਦੇ ਹਾਂ ਵੀ ਹਰ ਇੱਕ ਬੰਦੇ ਲਈ ਜਿਵੇਂ ਕਹਿ ਦਈਏ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਬਿਲਕੁਲ ਨਹੀਂ ਉਹੀ ਹਿਸਾਬ ਕਿਤਾਬ ਆ ਜੇ ਹਾਂ ਜਿਹੜਾ ਬੰਦਾ ਪਲਾਣ ਆਇਆ ਹੋਇਆ ਵੇਚ ਕੇ ਜਾਣ ਦੀ ਆਪਸ਼ਨ ਉਹਦੇ ਕੋਲ ਹੈਗੀ ਆ ਪਰ ਉਹ ਕਿੰਨਾ ਕੁ ਜੁੜਿਆ ਵਾ ਜਾਂ ਉਹਨੂੰ ਕਿੰਨੀ ਕੁ ਲੋੜ ਆ ਜਾਂ ਆਪਾਂ ਫੇਸਬੁੱਕ ਵਾਲੀ ਆਪਾਂ ਉਹ ਚਿੰਤਕ ਰਹੀਏ ਉਹ ਆਪਣਾ ਪਰਸਨਲ ਰਹਿੰਦਾ ਵਾ ਪਰ ਜੇ ਤੁਸੀਂ ਗਰਾਊਂਡ ਤੇ ਆ ਕੇ ਕੋਈ ਕਰ ਰਿਹਾ ਵਾ ਜਾਣਾ ਚਾਹੁੰਦਾ ਉਹਨੂੰ ਨਾ ਐਵੇਂ ਕਰੀਏ ਹਾਂ ਹਾਂ ਡਰਾਮੇ ਕਰਦੇ ਕਿਸੇ ਨੇ ਜਾਣਾ ਬਈ ਉਹ ਬੰਦੇ ਜਾਣਗੇ ਜਾਂਦੇ ਵੀ ਆ ਸਾਰੇ ਬੰਦੇ ਸੋਸ਼ਲ ਮੀਡੀਆ ਤੇ ਨੀ ਆਉਂਦੇ ਤੇ ਲੋੜ ਅੱਜ ਦੇ ਟਾਈਮ ਦੀ ਪੰਜਾਬ ਨੂੰ ਜੇ ਆਪਾਂ ਕਹਿ ਦਈਏ ਵੀ ਮੈਂ ਕਹਿੰਦਾ ਵੀ ਮੈਂ ਪੈਸੇ ਭੇਜਦੇ ਹਾਂ ਪਰ ਅਸੀਂ ਚਿੰਤਕ ਆ ਉਹ ਕੱਲਾ ਉੱਥੇ ਤੱਕ ਨਹੀਂ ਇਹ ਚੀਜ਼ ਸੀਮਤ ਹੋ ਗਈ ਹੁਣ ਗਾਂਹ ਜਾ ਕੇ ਇੱਥੇ ਵਾਲੇ ਦਿਮਾਗ ਆਪਾਂ ਨੂੰ ਉੱਥੇ ਵੀ ਚਾਹੀਦੇ ਆਪਾਂ ਨੂੰ ਉਹ ਜਿਹੇ ਜ਼ਰੂਰੀ ਹੈ ਨਾ ਟਾਈਮ ਅੱਜ ਦੇ ਟਾਈਮ ਦੀ ਲੋੜ ਆ ਇਹ ਉੱਥੇ ਮੇਰਾ ਨਾ ਜੀ ਇੱਕ ਇੱਥੇ ਮੈਨੂੰ ਇੱਕ ਮਿੱਤਰ ਮਿਲਿਆ ਹਾਂਜੀ ਮਿੱਤਰ ਵੀ ਮਤਲਬ ਕਹਿ ਲਓ ਵੀ ਮਿੱਤਰ ਮਿਲਿਆ ਹੁਣ ਮਿੱਤਰ ਹੀ ਕਹਾਂਗੇ ਬੜਾ ਪੜ੍ਹਿਆ ਲਿਖਿਆ ਮੁੰਡਾ ਹੈ ਨਾ ਬਠਿੰਡੇ ਤੋਂ ਹੀ ਠੀਕ ਆ ਅਤੇ ਮੈਨੂੰ ਬੜਾ ਪੜ੍ਹਿਆ ਲਿਖਿਆ ਘਰੋਂ ਉਹਦੀ ਮਾਲੀ ਹਾਲਤ ਕੋਈ ਬਾਹਲੀ ਵਧੀਆ ਨਹੀਂ ਸੀ ਹੈ ਨਾ ਮੈਨੂੰ ਕਹਿੰਦਾ ਯਾਰ ਵੀਰੇ ਮੇਰਾ ਵੀ ਜੀ ਕਰਦਾ ਜਿਹੜਾ ਕੰਮ ਤੁਸੀਂ ਇੱਥੇ ਆਸਟ੍ਰੇਲੀਆ ਕਰਦੇ ਹੈ ਨਾ ਮੈਂ ਪੰਜਾਬ ਕਰਾਂ ਮੈਂ ਕਿਹਾ ਤੂੰ ਕਰ ਪੰਜਾਬ ਹੈ ਨਾ ਕੰਮ ਤੈਨੂੰ ਜਿੰਨੀ ਮਦਦ ਦੀ ਲੋੜ ਹੋਊਗੀ ਹੈ ਨਾ ਟੈਕਨੀਕਲੀ ਹੈ ਨਾ ਕਿਉਂਕਿ ਫਾਈਨੈਂਸ਼ੀਅਲੀ ਤਾਂ ਚੱਲ ਜਾਂਦਾ ਕੰਮ ਟੈਕਨੀਕਲੀ ਹੁੰਦਾ ਵੀ ਮਗਰ ਕੋਈ ਤੁਹਾਨੂੰ ਮਤਲਬ ਤੁਹਾਡੇ ਸਿਸਟਮ ਨੂੰ ਚਲਾਉਣ ਵਾਲਾ ਬੰਦਾ ਤਾਂ ਹੋਵੇ ਹੈ ਨਾ ਮੈਂ ਕਿਹਾ ਮੈਂ ਤੇਰੀ ਮਦਦ ਕਰਨ ਨੂੰ ਤਿਆਰ ਹਾਂ ਹੈ ਨਾ ਅਤੇ ਉਹ ਵਿਚਾਰਾ ਗਿਆ ਹੁਣ ਉੱਥੇ ਹੈ ਨਾ ਜਾ ਕੇ ਮੈਨੂੰ ਦੋ ਤਿੰਨ ਵਾਰੀ ਉਹਦਾ ਫੋਨ ਵੀ ਆਇਆ ਅਤੇ ਭਾਅ ਜੀ ਤੁਸੀਂ ਆਓ ਹੈ ਨਾ ਗੇੜਾ ਉਹ ਅਗੇਨ ਇੱਕ ਹਿਸਾਬ ਨਾਲ ਦੇਖਿਆ ਜਾਵੇ ਤਾਂ ਮੇਰੀ ਉਹ ਰਿਵਰਸ ਮਾਈਗ੍ਰੇਸ਼ਨ ਹੀ ਆ ਕਿਉਂਕਿ ਮੈਂ ਕਿਸੇ ਬੰਦੇ ਲਈ ਹੈਲਪ ਤਾਂ ਕਰ ਰਿਹਾ ਉਹੀ ਉਹ ਤਾਂ ਗੱਲ ਅਸੀਂ ਕਰ ਰਹੇ ਹਾਂ ਵੀ ਉਹ ਅਸੀਂ ਸਿਸਟਮ ਇੱਥੇ ਬਹਿ ਕੇ ਵੀ ਚਲਾ ਰਹੇ ਹਾਂ ਜ਼ਰੂਰੀ ਨਹੀਂ ਹੈ ਕਿ ਸਾਨੂੰ ਉੱਥੇ ਭੱਜ ਕੇ ਜਾਣ ਦੀ ਹੀ ਲੋੜ ਹੈਗੀ ਆ ਮਤਲਬ ਅਸੀਂ ਦੇਖੋ ਪੰਜਾਬ ਓਕੇ ਆਪਾਂ ਆਸਟ੍ਰੇਲੀਆ ਬੈਠੇ ਹਾਂ ਅਤੇ ਕਿਹੜੇ ਮਰਜ਼ੀ ਮੁਲਕ ਬੈਠੇ ਹਾਂ ਹੁਣ ਆਪਣਾ ਦੋਨਾਂ ਦਾ ਅਤੇ ਅੰਮ੍ਰਿਤਪਾਲ ਦੀ ਲੁੱਕ 'ਚ ਫਰਕ ਆ ਇਹ ਸਰਦਾਰ ਸਾਹਿਬ ਨੇ ਪੱਗ ਬੰਨਦੇ ਨੇ ਹੈ ਨਾ ਇਹਨਾਂ ਦੀ ਦਿੱਖ ਵੱਖਰੀ ਆ ਹੈ ਨਾ ਇਹਨਾਂ ਦੀ ਪਛਾਣ ਵੱਖਰੀ ਆ ਇਹਨਾਂ ਦੀ ਇੱਕ ਤਾਂ ਪਛਾਣ ਇਹ ਆ ਕਿ ਇਹ ਸਿੱਖ ਨੇ ਜਿਹੜੀ ਕਿ ਸਾਡੀ ਪਛਾਣ ਕਨਫਿਊਜ਼ਡ ਆ ਰਾਈਟ ਕਈ ਵਾਰੀ ਤਾਂ ਸਾਨੂੰ ਲੋਕ ਇਹ ਵੀ ਕਹਿੰਦੇ ਤੂੰ ਗਰੀਕਾਂ ਕਿ ਅਰਬਾ ਦੇਖਿਆ ਜਾਵੇ ਤਾਂ ਅਸੀਂ ਅਸੀਂ ਉਸ ਚੀਜ਼ ਤੋਂ ਦੋਸ਼ੀ ਤਾਂ ਅਸੀਂ ਖੁਦ ਹੀ ਹਾਂ ਨਾ ਉਸ ਚੀਜ਼ ਦੇ ਚਲੋ ਆਪਾਂ ਮੁੜ ਕੇ ਉਹਨਾਂ ਗੱਲਾਂ ਨਾਲ ਗੱਲਾਂ ਮੈਂ ਜੋੜਨ ਦੀ ਕੋਸ਼ਿਸ਼ ਕਰ ਰਿਹਾ ਜਿਹੜੀ ਸਾਡੀ ਆਈਡੈਂਟੀ ਆ ਪੰਜਾਬੀ ਅਸੀਂ ਫਿਰ ਜਦੋਂ ਚਾਹੇ ਮਰਦਮਸ਼ੁਮਾਰੀ ਵੀ ਹੁੰਦੀ ਆ ਸੈਂਸਸ ਹੁੰਦਾ ਅਸੀਂ ਭਾਸ਼ਾ ਵੀ ਪੰਜਾਬੀ ਭਰਦੇ ਹਾਂ ਧਰਮ ਜਿਹੜੇ ਜੰਮੇ ਆ ਉਹ ਭਰਦੇ ਹਾਂ ਹੈ ਨਾ ਅਤੇ ਜਿਹੜੀ ਭਾਸ਼ਾ ਆ ਮੈਂ ਬਹੁਤ ਸਾਰੇ ਆਪਣੇ ਹਿੰਦੂ ਪਰਿਵਾਰ ਦੋਸਤਾਂ ਨੂੰ ਮੁਸਲਮਾਨ ਪਰਿਵਾਰ ਦੋਸਤਾਂ ਨੂੰ ਜਿਹੜੇ ਮਲੇਰਕੋਟਲੇ ਦੇ ਏਰੀਏ 'ਚ ਰਹਿੰਦੇ ਆ ਹੈ ਨਾ ਉਹਨਾਂ ਨਾਲ ਇਹ ਗੱਲਬਾਤ ਹੁੰਦੀ ਵੀ ਦੇਖੋ ਜਿਹੜੀ ਭਾਸ਼ਾ ਆ ਭਾਸ਼ਾ ਸਾਡੀ ਖਿੱਤੇ ਦੀ ਆ ਬਹੁਤ ਸਾਰੇ ਸਰਦਾਰ ਲੋਕ ਜਿਹੜੇ ਬੰਗਾਲ 'ਚ ਰਹਿੰਦੇ ਨੇ ਆਪਣੀ ਮਾਤ ਭਾਸ਼ਾ ਬੰਗਾਲੀ ਭਰਦੇ ਨੇ ਠੀਕ ਆ ਤਾਂ ਕਹਿਣ ਤੋਂ ਭਾਵ ਆ ਸਾਡੀ ਆਈਡੈਂਟੀ ਕੀ ਆ ਸਾਡੀ ਭਾਸ਼ਾ ਆ ਨਾ ਮੈਂ ਪੰਜਾਬੀ ਹਾਂ ਨਾ ਮੈਂ ਪੰਜਾਬੀ ਹਾਂ ਇਹੀ ਮੇਰੀ ਆਈਡੈਂਟੀ ਆ ਮੈਂ ਘਰ ਦੇ ਵਿੱਚ ਪੰਜਾਬੀ ਬੋਲਦਾ ਹਾਂ ਮੇਰੀ ਬੇਟੀ ਵਧੀਆ ਪੰਜਾਬੀ ਬੋਲਦੀ ਆ ਨਾ ਮੈਨੂੰ ਇਸ ਚੀਜ਼ ਦਾ ਮਾਣ ਆ ਹੈ ਨਾ ਵੀ ਉਹ ਪੰਜਾਬੀ ਵਧੀਆ ਬੋਲਦੀ ਆ ਅਤੇ ਉਹਨਾਂ ਚੀਜ਼ਾਂ ਕਰਕੇ ਮੈਂ ਲੈ ਕੇ ਆ ਰਿਹਾ ਵੀ ਸਾਡਾ ਅਸੀਂ ਉਹ ਤੋਂ ਵਾਂਝੇ ਨਹੀਂ ਪੰਜਾਬ ਬਿਨਾਂ ਸਾਡੀ ਕੋਈ ਹੋਂਦ ਨਹੀਂ ਗੀ ਹਾਂਜੀ ਹੋਂਦ ਸਾਡੀ ਕੀ ਆ ਅਸੀਂ ਤਾਂ ਕਹਿੰਦਾ ਨਾ ਸਾਡੇ ਇਸ ਧਰਤੀ ਆਈ ਨਾ ਆਈ ਸਾਡੇ ਮਾਂ ਹਨ ਉਹ ਗੱਲਬਾਤ ਹੈ ਨਾ ਉਹ ਚੀਜ਼ਾਂ ਹਨ ਉਹਨੂੰ ਪਰ ਰਿਸਪੋਂਸੀਬਲ ਬਣੀਏ ਦੋਨਾਂ ਨੂੰ ਆਪਾਂ ਆਪਣੇ ਹਿੱਸੇ 'ਚ ਲੈ ਕੇ ਆਈਏ ਮੈਂ ਤੁਹਾਨੂੰ ਉਹੀ ਗੱਲ ਨੂੰ ਲੈ ਕੇ ਆ ਰਿਹਾ ਵਾਂ ਬਈ ਤੁਹਾਨੂੰ ਪਤਾ ਕੀ ਆ ਜਿਵੇਂ ਹੁਣ ਤੁਸੀਂ ਕਹਿ ਤਾ ਵੀ ਤੁਸੀਂ ਮੈਂਟਲੀ ਪ੍ਰਪੇਅਰਡ ਹੋ ਤੁਸੀਂ ਇੱਥੇ ਰਹਿਣਾ ਵਾ ਪਰ ਤੁਸੀਂ ਕੋਸ਼ਿਸ਼ ਕਰ ਰਹੇ ਹੋ ਕਿ ਜਵਾਕ ਪੰਜਾਬੀ ਬੋਲਦੇ ਆ ਜਿਹੜੇ ਪਰ ਤੁਹਾਨੂੰ ਆਪਾਂ ਜਿਹੜਾ ਤੁਹਾਡੇ ਵਾਲੇ ਲੈਵਲ 'ਤੇ ਆ ਨਹੀਂ ਮੁੜ ਕੇ ਜਾ ਸਕਦਾ ਉਹਦੇ ਲਈ ਇਹੀ ਹੈ ਗੁਜ਼ਾਰਿਸ਼ ਆ ਵੀ ਆਪਦਾ ਟਾਈਮ ਟੂ ਟਾਈਮ ਜਾਂਦੇ ਰਹੋ ਹੈ ਨਾ ਲਿੰਕਡ ਰਹੋ ਆਪਦੀ ਆਪਦੇ ਲਈ ਟਰਾਈ ਕਰੋ ਪਰ ਜਿਹੜਾ ਬੰਦਾ ਮੈਂਟਲੀ ਪ੍ਰਪੇਅਰਡ ਆ ਕਿ ਮੈਂ ਜਾਣਾ ਵਾਂ ਅਤੇ ਉਹ ਬੰਦੇ ਨੂੰ ਆਏ ਨਾ ਕਹੋ ਇਹ ਆਏ ਗੱਲਾਂ ਕਰਦੇ ਆ ਚਾਹੇ ਉਹਦਾ ਯਾਰ ਜੀ ਲੱਗੇ ਨਾ ਇੱਕ ਵਾਰੀ ਬੰਦਾ ਜਾਂਦਾ ਤਾਂ ਹੈਗਾ ਇੱਕ ਵਾਰੀ ਬੰਦੇ ਨੂੰ ਟੱਬਰ ਨੂੰ ਲੈ ਕੇ ਟਿਕਟਾਂ ਲੈ ਕੇ ਜਾਣ ਨੂੰ $10,000-$20,000 ਦਾ ਖਰਚਾ ਆ ਜਾਂਦਾ ਬੰਦੇ ਦਾ ਪਰ ਜੇ ਬੰਦਾ ਕੋਈ ਸੋਚ ਕੇ 6 ਮਹੀਨੇ ਵੀ ਲਾਉਂਦਾ ਦੇਖ ਲਓ ਆਪਦਾ ਨੁਕਸਾਨ ਉਹ ਚਾਹੇ ਉਹਦੀ ਕਿਸੇ ਨੂੰ ਨਹੀਂ ਦੇਣ ਪਰ ਕਿਤੇ ਨਾ ਕਿਤੇ ਜਾ ਕੇ ਉਹਦੀ ਦੇਣ ਪੰਜਾਬ ਨੂੰ ਬਣਨੀ ਆ ਉਹ ਨਹੀਂ ਕਿਸੇ ਨਾ ਕਿਸੇ ਬਿਲਕੁਲ ਬਣਨੀ ਆ ਮੈਂ ਤਾਂ ਖੁਦ ਕਹਿੰਦਾ ਵੀ ਜਿਹੜਾ ਬੰਦਾ ਜਾਣਾ ਚਾਹੁੰਦਾ ਆ ਮੈਂ ਉਹ ਨਹੀਂ ਤੁਹਾਡੇ ਵਾਲੀ ਗੱਲ ਇੱਥੇ ਆਰਗੂਮੈਂਟ ਦੀ ਗੱਲ ਨਹੀਂ ਹੈਗੀ ਜਿਹੜਾ ਬੰਦਾ ਜਾਣਾ ਚਾਹੁੰਦਾ ਉਹਨੂੰ ਉੱਥੇ ਜਾ ਕੇ ਵਧੀਆ ਲੱਗਦਾ ਅਤੇ ਜੇ ਉਹ ਕੁਛ ਕਰ ਸਕਦਾ ਆ ਕੋਈ ਸਿਸਟਮ ਕੋਈ ਬਿਜ਼ਨਸ ਚਲਾ ਸਕਦਾ ਆ ਜਾਂ ਕੋਈ ਮਤਲਬ ਕੋਈ ਸਿਸਟਮ 'ਚ ਕੰਟਰੀਬਿਊਸ਼ਨ ਕਰ ਸਕਦਾ ਆ ਜਾਂ ਭਾਸ਼ਾ ਦੀ ਮਤਲਬ ਡਿਵੈਲਪਮੈਂਟ ਲਈ ਕੰਮ ਕਰ ਜਾਣਾ ਤਾਂ ਜਾਣਾ ਚਾਹੀਦਾ ਭਾਅ ਜੀ ਉਹਨੂੰ ਜਾਣਾ ਚਾਹੀਦਾ ਆ ਉਹ ਫਿਰ ਅਗੇਨ ਉਹਦਾ ਨਿੱਜੀ ਫੈਸਲਾ ਆ ਆਪਾਂ ਨਿੱਜੀ ਫੈਸਲਿਆਂ ਦੀ ਗੱਲ ਕਰ ਰਹੇ ਹਾਂ ਵੀ ਤੁਸੀਂ ਮੇਰਾ ਨਿੱਜੀ ਪੁੱਛਿਆ ਬਾਕੀ ਜਿਹੜੀਆਂ ਹੁਣ ਗੱਲਾਂ ਨੂੰ ਆਪਾਂ ਉੱਧਰ ਹੀ ਰੈਪ ਅਪ ਕਰਦੇ ਹਾਂ ਵੀ ਜਿਹੜੀਆਂ ਤੁਸੀਂ ਐਡਮਿਨਿਸਟ੍ਰੇਸ਼ਨ ਨਾਲ ਲਾਈਆਂ ਰਿਲੇਟਡ ਜਾਂ ਕੁਛ ਹੋਰ ਬਹੁਤ ਸਾਰੀਆਂ ਚੀਜ਼ਾਂ ਹਜੇ ਉੱਥੇ ਨਹੀਂ ਸੁਧਾਰ ਹੈਗੀਆਂ ਇਹ ਚੀਜ਼ ਨੂੰ ਆਪਾਂ ਨੂੰ ਮੈਂਟਲੀ ਪ੍ਰਪੇਅਰ ਹੋਣਾ ਪੈਣਾ
ਦਸਾਂ ਸਾਲਾਂ ਬਾਅਦ ਇੱਕ ਵਾਰੀ ਹੋਣ ਵਾਲਾ ਕੰਮ ਆ, ਖੱਜਲ ਖੁਆਰੀਆਂ ਨਿੱਕੀਆਂ ਨਿੱਕੀਆਂ ਨੂੰ ਕਰਕੇ ਆਪਾਂ ਘਰ ਤੋਂ ਛੱਡ ਕੇ ਭੱਜਣੋਂ ਰਹੇ ਹਨ, ਵੀ ਜੇ ਇਹੋ ਜਿਹੀਆਂ ਚੀਜ਼ਾਂ ਕਰਕੇ ਪੰਜਾਬ ਛੱਡਣਾ ਯਾਰ ਫਿਰ ਤੁਸੀਂ ਇੱਥੇ ਆ ਕੇ ਕੀ ਕਰ ਲਓਗੇ? ਨਹੀਂ ਮੁੱਖ ਦੀ ਗੱਲ ਤਾਂ ਮੈਂ ਤਾਂ ਇਹੀ ਗੱਲ ਕਹਿੰਦਾ ਆ ਬਈ ਅਸੀਂ ਨਹੀਂ ਕਹਿੰਦੇ ਵੀ ਤੁਸੀਂ ਬਾਹਰ ਨਾ ਜਾਓ, ਅਸੀਂ ਨਹੀਂ ਕਹਿੰਦੇ ਤੁਸੀਂ ਇੱਦਾਂ ਨਾ ਕਰੋ ਜਾਂ ਉੱਦਾਂ ਨਾ ਕਰੋ, ਆਪਾਂ ਵਾਰ ਵਾਰ ਹਰ ਵਾਰੀ ਐਮਫੋਸਿਸ ਇੱਕੋ ਚੀਜ਼ 'ਤੇ ਕਰਦੇ ਹਾਂ, ਪ੍ਰਭਾਵ ਜ਼ੋਰ ਪਾਉਂਦੇ ਹਾਂ ਇੱਕੋ ਚੀਜ਼ ਦੇ ਉੱਤੇ ਕਿ ਤੁਹਾਡੇ ਨਿੱਜੀ ਫੈਸਲੇ ਨੇ, ਪਰ ਇਹ ਨਾ ਹੋਵੇ ਤੁਹਾਡੀ ਭਾਸ਼ਾ ਵੀ ਨਾ ਰਹੇ, ਤੁਹਾਡੀ ਪੂੰਜੀ ਵੀ ਨਾ ਰਹੇ, ਤੁਹਾਡਾ ਖਿੱਤਾ ਵੀ ਨਾ ਰਹੇ, ਹਨਾ? ਤੇ ਜਦੋਂ ਸਾਰੇ ਖਾਲੀ ਹੁਣ ਜਿਵੇਂ ਤੁਸੀਂ ਆਪਦਾ ਪੱਖ ਲਿਆ ਖਿੱਤੇ ਨੂੰ ਬਚਾਉਣ ਲਈ ਤਾਂ ਅਸੀਂ ਹੈਗੇ ਆ, ਪਰ ਪੂੰਜੀ ਵਾਲਾ ਕਹਿੰਦਾ ਹੁਣ ਤੁਸੀਂ ਆਪਦੇ ਸਿਰ ਜਿੰਮਾ ਲੈ ਲਿਆ ਹੋ, ਨਹੀਂ ਫਿਰ ਦੇਖੋ ਉਹ ਤਾਂ ਫਿਰ ਦੇਖੋ ਦਸਵੰਧ ਤਾਂ ਸਾਰੇ ਕੱਢਾਂਗੇ, ਪਹਿਲਾਂ ਵੀ ਕੱਢਦੇ ਹੀ ਆਪਾਂ, ਉਹਨੇ ਜੋ ਕੇ ਕੱਢਦਾ ਚਿੜੀ ਚਿੜੀ ਚੁਣ ਭਰ ਕੇ ਲਿਆਉਂਦੀ ਹੈ ਜਿੰਨਾ ਮਰਜ਼ੀ ਆ, ਆਪਾਂ ਉਹੀ ਗੱਲ ਆ ਜਾਂਦੀ ਆ, ਆਪਾਂ ਛੋਟੀ ਜੀ ਕਮਿਊਨਿਟੀ ਆ ਤੇ ਆਪਾਂ ਆਪਸ ਚ ਨਾ ਡਿਵਾਈਡ ਹੋਈ, ਬਸ ਇਹ ਚੀਜ਼ ਨੂੰ ਆਪਾਂ ਇੱਕ ਦੂਜੇ ਲਈ ਸੁਝਾਅ ਤੇ ਜਵਾਬ ਆਏ ਹੁਣ ਜਿਵੇਂ ਹੈ ਨਾ ਉਹਦੇ ਕਹਿ ਦਈਏ ਦਲੀਲ ਜਿਹੜੇ ਹੋਣ ਵੀ ਆਹ ਚੀਜ਼ ਤੂੰ ਕਰ ਰਿਹਾ ਤੈਨੂੰ ਆਹ ਚੀਜ਼ ਦੀ ਲੋੜ ਆ ਤੂੰ ਆਏ ਕਰ ਲਾ, ਹਨਾ? ਨਾ ਕਿ ਐਂ ਹੋਵੇ ਆਪਾਂ ਆਪਦੇ ਬੰਦਿਆਂ ਨੂੰ ਗੋਰਿਆਂ ਕੋਲ ਘੁੱਗੂ ਮੜ ਕੇ ਖੜ ਜਾਈਏ, ਆਪਦਾ ਬੰਦਾ ਕਰਦਾ ਉਹਨੂੰ ਗਾਲਾਂ ਕੱਢੀ, ਬਈ ਆਪਾਂ ਉਹੀ ਵੀ ਬਿਨਾਂ ਇਹ ਗੱਲਾਂ ਦੇ ਅੱਜ ਦੇ ਟਾਈਮ ਦੀ ਇਹ ਚੀਜ਼ ਲੋੜ ਨਹੀਂ ਹੈਗੀ, ਵੀ ਆਪਦਾ ਜੇ ਕੋਈ ਕਰ ਰਿਹਾ ਲੈਟ ਐਮ ਡੂ ਇਟ, ਹਨਾ? ਬਈ ਕੋਈ ਮੁੜ ਕੇ ਜਾਂਦਾ ਵੀ ਇਹ ਸੌਖਾ ਸਟੈਪ ਨਹੀਂ ਹੈਗਾ, ਵੀ ਇਹ ਉਹਨੂੰ ਬਣਦੀ ਜੜ ਦੀ ਐਪਰੀਸ਼ੀਏਸ਼ਨ ਦਿਓ, ਕੱਲ ਨੂੰ ਤੁਹਾਨੂੰ ਹੋ ਸਕਦਾ ਜਿਵੇਂ ਆਪਾਂ ਇੱਧਰ ਫੋਨ ਕਰਦੇ ਹਾਂ ਨਾ ਵੀ ਉਹ ਫਲਾਨਾ ਮੇਰੇ ਕੋਲ ਹੈਗਾ ਕੰਮ ਦਵਾ ਦੂ, ਕੱਲ ਨੂੰ ਜੇ ਤੁਸੀਂ ਮੁੜ ਕੇ ਜਾਣਾ ਉਹ ਫਲਾਨਾ ਹੀ ਕੰਮ ਹੋਣਾ, ਫਲਾਨਾ ਹੀ ਕੰਮ ਹੋਣਾ ਨਹੀਂ ਨਾਲੇ ਅਮਨ ਗੱਲ ਪਤਾ ਕੀ ਹੈਗੀ ਆ, ਜਿਹੜੀ ਆਪਾਂ ਇੱਕ ਗੱਲ ਕਰਦੇ ਹੈਗੇ ਹਾਂ ਬਈ ਜਿਹੜੀ ਮੇਨ ਸਭ ਤੋਂ ਵੱਡੀ ਮੈਂ ਗੱਲ ਦੇ ਉੱਤੇ ਲੈ ਕੇ ਆ ਰਿਹਾ ਹਾਂ, ਬਈ ਅਸੀਂ ਫਿਜ਼ੀਕਲੀ ਜਿੱਥੇ ਮਰਜ਼ੀ ਹੋਈਏ ਪਰ ਅਸੀਂ ਮੈਂਟਲੀ ਤੌਰ ਦੇ ਉੱਤੇ ਜਿੱਥੇ ਵੀ ਹੋਣਾ ਚਾਹੁੰਦੇ ਹਾਂ ਉੱਥੇ ਹੀ ਹੋਈਏ, ਚਾਹੇ ਅਸੀਂ ਅਮੈਰੀਕਾ 'ਚ ਬੈਠੇ ਹਾਂ ਜਾਂ ਕਿਤੇ ਵੀ ਬੈਠੇ ਜਾਂ ਆਸਟ੍ਰੇਲੀਆ ਬੈਠੇ ਹਾਂ, ਪਰ ਜੇ ਅਸੀਂ ਮਾਨਸਿਕ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਹਾਂ ਤਾਂ ਅਸੀਂ ਪੰਜਾਬ 'ਚ ਹੀ ਹਾਂ, ਪੰਜਾਬ 'ਚ ਹੀ ਹਾਂ, ਕਿਉਂਕਿ ਅਸੀਂ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਦਸਵੰਧ ਕੱਢਦੇ ਹਾਂ ਜਾਂ ਕੋਈ ਵੀ ਚੀਜ਼ ਕਰਦੇ ਹਾਂ ਪੰਜਾਬ ਲਈ ਕਰਦੇ ਹਾਂ, ਪੰਜਾਬ ਨੂੰ ਸੋਚ ਕੇ ਕਰਦੇ ਹਾਂ, ਔਰ ਇਸ ਚੀਜ਼ ਦੀ ਇਹ ਆਪਾਂ ਆਹ ਸਾਰੀ ਚਰਚਾ ਦੇ ਵਿੱਚੋਂ ਜਿਹੜੇ ਪੰਜਾਬ 'ਚ ਬੰਦੇ ਆਹ ਸੁਣਦੇ ਹੋਣ, ਹੈ ਨਾ, ਸਾਡੇ ਯਾਰ ਦੋਸਤ ਮਿੱਤਰ ਜਿਹੜੇ ਪ੍ਰਬੰਧਕੀ ਢਾਂਚਿਆਂ ਦੇ ਵਿੱਚ ਹੈਗੇ ਨੇ ਜਾਂ ਜਿਹੜੇ ਬੰਦੇ ਸਮਾਜ ਸੇਵੀ ਸੰਸਥਾਵਾਂ ਨੇ ਉਹ ਇੰਨਾ ਕੁ ਜ਼ਿਆਦਾ ਇਮਾਨਦਾਰੀ ਨਾਲ ਕਰਨ ਕਿ ਉਹਨਾਂ ਨੂੰ ਕੰਟਰੀਬਿਊਸ਼ਨ ਦੀ ਪ੍ਰੋਬਲਮ ਨਹੀਂ ਹੈਗੀ ਬਾਹਰਲੇ ਮੁਲਕਾਂ ਦੇ ਵਿੱਚੋਂ, ਪਰ ਉਹਨੂੰ ਸਹੀ ਤਰੀਕੇ ਨਾਲ ਸੁਚੱਜੇ ਢੰਗ ਨਾਲ ਲਾਇਆ ਜਾਵੇ ਅਤੇ ਲੋੜਵੰਦ ਤੱਕ ਪਹੁੰਚਾਇਆ ਜਾਵੇ ਤਾਂ ਕਿ ਸਿਸਟਮ ਚੱਲੇ। ਨਹੀਂ ਵਧੀਆ ਗੱਲ ਕੀਤੀ ਤੁਸੀਂ, ਅਸੀਂ ਆਪਦੇ ਮਾਧਿਅਮ ਨਾਲ ਇਹੀ ਕਹਿੰਦੇ ਹਾਂ ਵੀ ਸਮਾਜ ਸੇਵੀ ਨਾਲੋਂ ਆਪਦੇ ਪਿੰਡ ਦਾ ਕੋਈ ਬੰਦਾ ਦਿਖਾ ਉਹਦੇ 'ਤੇ ਫੋਕਸ ਕਰੋ, ਆਪਦਾ ਪਿੰਡ ਬਚਾਓ, ਜਿਹਨੂੰ ਪਰਸਨਲੀ ਜਾਣਦੇ ਹੋ ਲੋੜਵੰਦ ਹੋਊਗਾ, ਕਿਉਂਕਿ ਸਮਾਜ ਸੇਵੀ ਵਾਲਾ ਆਪਾਂ ਨੂੰ ਪਤਾ ਹੀ ਆ ਕੀ ਕਿਸੇ ਦੀਆਂ ਗੱਲਾਂ ਕਰਨੀਆਂ ਨੇ ਬਈ। ਸੇਵਾ ਦੀ ਗੱਲ ਜੇ ਕਰਦੇ ਆ ਸੇਵਾ ਦਾ ਫਿਰ ਘਰ ਤੋਂ ਤੇ ਫਿਰ ਪਿੰਡ ਤੋਂ ਉੱਥੋਂ ਸ਼ੁਰੂ ਹੁੰਦਾ ਆਪਣਾ ਆਲਾ ਦੁਆਲਾ ਸਾਂਭੋ ਬਸ, ਕਿਉਂਕਿ ਇੰਨੇ ਕੁ ਬੰਦੇ ਬਾਹਰ ਹੈਗੇ ਆ ਕਿ ਆਪਦਾ ਆਲਾ ਦੁਆਲਾ ਸਾਂਭ ਲੈਣ ਤਾਂ ਮੈਨੂੰ ਲੱਗਦਾ ਬਹੁਤ ਵਧੀਆ ਹੋ ਸਕਦਾ ਵਾ, ਪਰ ਉਹੀ ਪੱਖ ਹੈ ਨਾ ਵੀ ਉਹਦੇ 'ਚ ਵੀ ਆਏ ਆ ਵੀ ਜੇ ਮੰਨ ਲਓ ਵੀ ਇੱਥੋਂ ਇੱਕ ਬੰਦਾ ਬਾਹਰ ਚਲਾ ਗਿਆ ਤੇ ਉਹ ਜਾ ਕੇ ਮੂਹਰੇ ਵੀ ਮੂਹਰੀ ਬਣੇ ਤੇ ਫਿਰ ਬਾਕੀਆਂ ਨੂੰ ਕਹੇ ਵੀ, ਕਿਉਂਕਿ ਫਿਰ ਉਹਦੀ ਹੱਲਾਸ਼ੇਰੀ ਵੀ ਹੋ ਜਾਂਦੀ ਹੈ, ਕੁਦਰਤ ਦੀ ਗੱਲ ਆਪੇ ਹੀ ਮੋਹਰੀ ਹੋ ਜਾਣਾ, ਜਿਹੜਾ ਬੰਦਾ ਬਾਹਰੋਂ ਚਲਿਆ ਗਿਆ ਨਾ ਉਹ ਬੰਦੇ 'ਚ ਥੋੜਾ ਜਿਹਾ ਇਹ ਚੀਜ਼ ਨੂੰ ਅਵੇਅਰਨੈਸ ਜਾਂ ਸੈਲਫ ਕੌਨਫੀਡੈਂਸ ਹੀ ਆ ਜਾਂਦਾ ਕੁਛ ਕਰਨ ਲਈ, ਜੇ ਚਾਹੇ ਆਪਾਂ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰੀਏ ਜਾਂ ਕੁਛ ਵੀ ਗੱਲ ਕਰੀਏ, ਪੂਰੀ ਜਿਹੜੀ ਆਪਣੀ ਕਹਾਣੀ ਹੈਗੀ ਆ ਜਾਂ ਜਿਹੜੀ ਆ ਚਰਚਾ ਚੱਲ ਰਹੀ ਹੈਗੀ ਆ, ਚਾਹੇ ਆਪਣੇ ਪੋਡਕਾਸਟਾਂ ਰਾਹੀਂ ਚੱਲ ਰਹੀ ਆ ਚਾਹੇ ਇੱਕ ਹੋਰ ਵੀ ਪਾ ਰਿਹਾ ਆ, ਨਰੋਲ ਜਿਹੜਾ ਫੋਕਸ ਹੈਗਾ ਉਹ ਤਾਂ ਪੰਜਾਬ ਹੀ ਆ ਨਾ, ਪੰਜਾਬ ਪੱਖੀ, ਉਹ ਤਾਂ ਪੰਜਾਬ ਪੱਖੀ ਹੋਣਾ ਚਾਹੀਦਾ ਨਾ, ਤਾਂ ਤੁਹਾਡੇ ਨਿੱਜੀ ਫੈਸਲੇ ਆ ਜੇ ਮਰਜ਼ੀ ਹੋਣ ਪਰ ਪੰਜਾਬ ਪੱਖੀ ਭਾਸ਼ਾ ਪੱਖੀ। ਅਸੀਂ ਤੁਹਾਨੂੰ ਜਮਾਂ ਹੀ ਅਕਾਲੀ ਕਾਂਗਰਸ ਵਾਂਗੂ ਨਹੀਂ ਲਿਆ, ਸਾਡਾ ਸਾਨੂੰ ਐਂ ਸੀਗਾ ਵੀ ਚਲੋ ਕਿਉਂਕਿ ਅਸੀਂ ਜਿੱਧਰ ਨੂੰ ਫੋਕਸਡ ਹਾਂ ਅਸੀਂ ਉਧਰ ਨੂੰ ਸੋਚਦੇ ਹਾਂ, ਤੁਸੀਂ ਨਹੀਂ ਜਾਣਾ ਤੁਹਾਨੂੰ ਚੀਜ਼ਾਂ ਪੁਆਇੰਟ ਆਊਟ ਵਧੀਆ ਗੱਲ ਆ, ਸਾਡੇ ਵੀ ਕੁਝ ਦਿਮਾਗ ਚ ਆਊਗਾ, ਫਿਜ਼ੀਕਲੀ ਉਹ ਚੀਜ਼ ਪੋਸੀਬਲ ਨਹੀਂ ਹੈਗੀ ਮੇਰੇ ਲਈ, ਠੀਕ ਆ, ਫਿਜ਼ੀਕਲੀ ਪੋਸੀਬਲ ਨਹੀਂ ਹੈਗੀ, ਪਰ ਹਾਂ ਇਹ ਆ ਵੀ ਮੈਂ ਜੇ ਤੁਸੀਂ ਮੇਰੇ ਪਿੰਡ ਵੀ ਕਦੇ ਫੋਨ ਕਰਕੇ ਦੇਖ ਲਓਗੇ, ਹੈ ਨਾ, ਮੇਰੇ ਯਾਰਾਂ ਮਿੱਤਰਾਂ ਨੂੰ, ਹੈ ਨਾ, ਜਾਂ ਜਿਨ੍ਹਾਂ ਨਾਲ ਮੈਂ ਮਿਲਦਾ ਵਰਤਦਾ ਜਾਂ ਸਾਡੇ ਪੰਚਾਇਤੀ ਬੰਦੇ ਵੀ ਨੇ ਚਾਹੇ ਰਾਜਸੀ ਬੰਦੇ ਵੀ ਨੇ, ਜੇ ਪਿੰਡ ਦੇ ਕਿਸੇ ਕੰਮ ਲਈ ਕੋਈ ਯੋਗਦਾਨ ਦੀ ਲੋੜ ਹੋਵੇ, ਥੋੜ੍ਹਾ ਹੋਵੇ ਬਹੁਤਾ ਹੋਵੇ, ਕਦੇ ਜਵਾਬ ਦਿੱਤਾ ਨਹੀਂ ਤੇ ਦੇਣਾ ਪਰਮਾਤਮਾ ਦਵਾਵੇ ਵੀ ਨਾ, ਹੈ ਨਾ, ਤਾਂ ਕਹਿਣ ਤੋਂ ਬਾਅਦ ਉਹ ਆ ਗਈ ਵੀ ਮੁੜਨ ਨਾਲੋਂ ਜ਼ਿਆਦਾ ਜ਼ਰੂਰੀ ਆ ਕਿ ਮੈਂ ਮੌਕੇ 'ਤੇ ਹਾਜ਼ਰ ਹੋਵਾਂ। ਨਹੀਂ ਨਹੀਂ ਇਹ ਵੀ ਗੱਲ ਆ, ਚਲੋ ਇਹ ਵੀਰੇ ਜਿਹੜੇ ਐਨ ਆਰ ਆਈ ਆ ਪੰਜਾਬ ਲਈ ਇਹ ਤਾਂ ਸਦਾ ਹੀ ਉਹਦੇ ਕੋਲੋਂ ਵਧੀਆ ਮਾਂ ਵਾਲਾ ਇਹਨਾਂ ਨੇ ਕਰਿਆ ਆਪਦਾ, ਹੈ ਨਾ, ਜਿਵੇਂ ਜਿਹੜਾ ਜਨ ਕੰਟਰੀਬਿਊਸ਼ਨ ਦਿੱਤਾ ਆਪਾਂ ਇਹ ਚੀਜ਼ ਨੂੰ ਨਹੀਂ ਡਿਨਾਈ ਕਰ ਸਕਦੇ, ਪਰ ਆਪਣਾ ਜਿਹੜਾ ਫੋਕਸ ਸੀਗਾ, ਚਲੋ ਇਹ ਵੀ ਇੱਕ ਲੋੜ ਆ ਜਿਹੜੀ ਸਮੇਂ ਦੇ ਸਾਰ ਚੱਲਦੀ ਰਹਿਣੀ ਚਾਹੀਦੀ ਆ, ਫਾਈਨੈਂਸ਼ੀਅਲੀ ਵੀ ਲੋੜ ਪੈਂਦੀ ਰਹਿੰਦੀ ਆ, ਪਰ ਹਾਂ ਲੋੜ ਆ ਜਿਹੜੇ ਬੰਦੇ ਜਾਣਾ ਚਾਹੁੰਦੇ ਆ ਐਂਡ ਆਫ ਦਾ ਟਾਈਮ, ਅਸੀਂ ਉਹੀ ਕਹਿਣਾ ਚਾਹੁੰਦੇ ਹਾਂ ਵੀ ਮੈਂਟਲੀ ਪ੍ਰਪੇਅਰ ਹੋ ਕੇ ਵੀ ਆ ਜਿਵੇਂ ਵੀਰੇ ਨੇ ਕਹੀਆਂ ਗੱਲਾਂ, ਕੋਈ ਗੱਲ ਨਹੀਂ ਲੈਣ 'ਚ ਲੱਗਣਾ ਪੈ ਸਕਦਾ, ਥੋੜ੍ਹਾ ਜਿਹਾ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਲਈ ਗਿਵ ਅਪ ਨਾ ਕਰੀਏ, ਇੱਥੇ ਆਪਾਂ ਹੁਣ 12-12 ਘੰਟੇ ਮੀਂਹ 'ਚ ਖੜ ਕੇ ਕੰਮ ਵੀ ਕਰ ਲੈਂਦੇ ਹਾਂ, ਜਦੋਂ 10 ਮਿੰਟ ਲੈਣ 'ਚ ਲੱਗਣਾ ਪੈ ਜੂ ਯਾਰ, ਠੀਕ ਆ,
ਤੇ ਮੈਨੂੰ ਉਹ ਲਾਈਨ ਉੱਡੀ, ਇੱਥੇ 10 ਬੰਦਿਆਂ ਦੀ ਲਾਈਨ ਹੋਊਗੀ, ਉੱਥੇ 1000 ਬੰਦੇ ਦੀ ਲਾਈਨ ਹੋਊਗੀ, ਰੇਸ਼ੋ 'ਚ ਚੱਲਣਾ ਕੰਮ ਨੇ, ਤੇ ਇਹ ਤਾਂ ਮਾਈਂਡ ਸੈਟ ਸਾਨੂੰ ਦੱਸਿਆ ਵੀ 1 ਤਰੀਕ ਨੂੰ ਨਾ ਬੈਂਕ 'ਚ ਜਾਓ, ਫੇਰ ਗੁੱਸੇ ਹੋਊਗੇ ਨਹੀਂ ਸਾਡੇ ਨਾਲ ਕੋਈ ਨਹੀਂ, ਇੱਕ ਦਿਨ ਪੈਨਸ਼ਨ ਵਾਲੇ ਤੱਕ ਪੈਨਸ਼ਨ ਵਾਲੇ ਤੱਕ, ਚਲੋ ਉਦੋਂ ਬਜ਼ੁਰਗਾਂ ਦੇ ਦਰਸ਼ਨ ਹੋ ਜਾਣਗੇ, ਕੋਈ ਨਹੀਂ ਉਹ ਵੀ ਬਾਤ ਹੀ ਆ ਬਈ, ਥੋੜਾ ਜਿਹਾ ਟ੍ਰੈਫਿਕ ਮਕਸਦ ਇਹੀ ਸੀਗਾ ਬਈ ਆਪਾਂ ਇੱਕ ਬਾਈ ਦੇ ਪੁਆਇੰਟ ਆਫ ਵਿਊ ਸਾਡੇ ਅੰਗੇਜ਼ ਸੀਗੇ ਇੱਕ ਦੂਜੇ ਨਾਲ, ਵੀ ਬਾਈ ਨੂੰ ਲੱਗਦਾ ਸੀ ਆਹ ਚੀਜ਼ਾਂ, ਅਸੀਂ ਟਰਾਈ ਕਰੀਆਂ ਉਹਨੂੰ ਕਵਰ ਅਪ ਕਰਨ ਲਈ, ਜੇ ਹੋ ਸਕਦਾ ਕਿਸੇ ਕੋਲ ਹੋਰ ਵੀ ਵੈਲਿਡ ਪੁਆਇੰਟ ਆ ਹਨਾ, ਉਹਨੂੰ ਐਜ਼ ਏ ਹਨਾ ਪੋਜ਼ਿਟਿਵ ਸਾਨੂੰ ਹਨਾ ਪੁਆਇੰਟ ਦੇ ਰੂਪ 'ਚ ਦਿਓ, ਆਪਾਂ ਉਹਨੂੰ ਜ਼ਰੂਰ ਕਰਾਂਗੇ ਉਹਦੇ ਉੱਤੇ ਫੋਕਸ ਕਰਕੇ ਉਹ ਜਿਹੜੇ ਮੁੱਦੇ ਆ ਉਹਨਾਂ ਨੂੰ ਡਿਸਕਸ ਕਰੀਏ, ਕਿਉਂਕਿ ਜੇ ਆਪਾਂ ਇਹ ਗੱਲਾਂ ਨੂੰ ਕਹਿ ਕੇ ਵੀ ਆਹ ਮੁੱਦਾ ਵਾ ਮੈਂ ਵਜਾਉਣਾ ਨਹੀਂ, ਹੱਲ ਨਹੀਂ ਹੈਗਾ, ਜੇ ਕਿਸੇ ਬੰਦੇ ਨੇ ਜਾਣਾ ਹੋ ਸਕਦਾ ਤੁਹਾਡਾ ਮੁੱਦਾ ਉਹਨੂੰ ਕੋਈ ਸਲਿਊਸ਼ਨ ਲੈ ਕੇ ਜਾਵੇ, ਰੈਦਰ ਦੈਨ ਉਹ ਪ੍ਰੋਬਲਮ ਨੂੰ ਲੈ ਕੇ ਜਾਵੇ ਉਸਨੂੰ, ਇਹ ਚੀਜ਼ ਉਹਨੂੰ ਹੈਲਪ ਕਰ ਸਕਦੀ ਆ, ਅਤੇ ਜਿਹਦਾ ਹੱਥ ਪੈਂਦਾ ਜਿਹੜਾ ਜਾ ਸਕਦਾ ਉਹ ਜ਼ਰੂਰ ਆ, ਪੈਂਡ ਆਫ ਦਾ ਟਾਈਮ ਅਸੀਂ ਤਾਂ ਆਲਵੇਜ਼ ਇਹੀ ਕਹਿਣਾ ਵੀ ਪਹੁੰਚੇ ਹੈ ਨਾ, ਜਾਵੇ ਆਪਦਾ ਜਾ ਕੇ ਆਪਦਾ ਦੇਖੇ ਰੰਗਲਾ ਪੰਜਾਬ ਬਣਾਵੇ ਆਪ ਜਾ ਕੇ, ਲੀਡਰਾਂ ਤੋਂ ਨਹੀਂ ਇਹ ਬਣਨਾ, ਇਹਦਾ ਬੰਦਿਆਂ ਨੇ ਆਪਾਂ ਨੂੰ ਆਪ ਹੀ ਬਣਾਉਣਾ ਪੈਣਾ, ਜਾਗਰੂਕ ਕਰਨੀ ਪੈਣੀ। ਧੰਨਵਾਦ ਜੀ ਸਾਰਿਆਂ ਦਾ, ਅਤੇ ਜਿਹੜੀ ਵੀ ਤੁਹਾਡੀ ਫੀਡਬੈਕ ਹੋਈ ਸਾਨੂੰ ਜ਼ਰੂਰ ਦੱਸਿਓ, ਅਤੇ ਸਾਰਥਕ ਸ਼ਬਦਾਂ 'ਚ ਦੱਸਿਓ, ਅਤੇ ਅਸੀਂ ਉਸ ਚੀਜ਼ ਨੂੰ ਜ਼ਰੂਰ ਆਪਦੇ ਪੋਡਕਾਸਟ 'ਚ ਵੀ ਆਪਾਂ ਕੀ ਕਹਿੰਦੇ ਡਿਸਕਸ ਕਰਾਂਗੇ ਜਿਹੜੀਆਂ ਵੀ ਗੱਲਾਂ ਤੁਸੀਂ ਸਾਨੂੰ ਫੀਡਬੈਕ ਦਿਓਗੇ। ਧੰਨਵਾਦ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।